शेर पंजाब 600 AM ते निघा हार्दिक स्वागत है। मैं तुहाडा मेजबान हरजीत सिंह गिल, हरजीत सिंह गिल शो लैके तुहाडी सेवा दे विच हाजिर हाँ। 9:16 होए ने ते 26 अक्तूबर का दिन है, वरा 2021 का मंगलवार है। 10 कत्तक नानकशे संमत 553 निघा हार्दिक स्वागत करांगे। पंजाब नूं देश पंजाब दे चरोखे चों सरदार नवकिरण सिंह पत्ती गलबात करनगे। उस तों बाद अज विषय कई ने जिन्हां ते आपां गलबात करनी है। पहला विशा तां कैबिनेट्स दी ओह गल करांगे, जस्टिन ट्रूडो दी ये कैबिनेट दे विच वड्डी रद्दो बदल होई है। सरदार हरजीत सिंह सज्जन उन्हां नूं जिहड़ा डिफेंस मिनिस्टर रखिया मंत्रालय लैके, नहीं तो आनंद उन्होंने दिता है, माण उन्ना ही है, भारतीय मूल दे ही सरार सज्जन ने, भारतीय मूल दी हुई अनीता आनंद है। तो होर बहुत दंद कथावां सी भाईचारे च, फलाना बन जू, फलाना बन जू, फलाना हरे पार्लीमेंटरी सैक्रेटरी बनने ने, तो ओदा हुण ओदे वल नूं झाकदे ने वी शायद वो गल बन जाए। तो जे इहदे विच वेख्या जावे, जे तुसीं कहो वी वध तजर्बे वाले ने, नहीं इह जी नहीं गल है, तजर्बा नहीं। हुण मापदंड की हुंदा है तां प्रधानमंत्री ते उसदे बंदे ही दसदे। नवदीप सिंह बैंस होणी चिंगियाड़े वाली पग बन के अंदर बैठे है। ऊं ओह कहिंदे सी वी टब्बर टीहीर दे कम्मां करके मैनूं सियासत छड्डणी पैणी, कैंपेन दे विच भी अगे, सीटां देण च भी अगे। अज उस बैठक च भी बैठे आ जिथे मंत्री सहुं चक रहे ने, गल पता नहीं की है बिजली ते नाल देश नूं जाण वालियां जिहड़ियां टिकटां वह बहुत महंगीआं। लोग बहुत तरह तरह कर रहे हैं, 22-23 सौ दियाँ इकोनमी दियाँ सीटां डायरैक्ट फ्लाइट दियाँ मिल रही ने, ते इनडायरैक्ट फ्लाइट्स ऑनलाइन 13-13, 14-14 सौ डॉलर शो हो रही ने। पर इत्थे दे जिहड़े ट्रैवल एजेंट ने ओह फ्लाइट्स नूं वेच नहीं रहे, क्योंकि राह दे विच बड़ा औखा काम जां रुक के जाना। तुसीं कोविड दी टैसटिंग जिहड़ी है वह तुहानूं मतलब कमला ही कर दू एक किस्म का। जे इंग्लैंड रुक के जाना, इत्थों टैसट, फिर उत्थे उतर के टैसट, फिर चढ़न वेले टैसट, फिर भारत उतर के टैसट, बड़े चक्कर ने। सो इस दी गलबात होएगी। होर एक दो विषय ने छोटे छोटे तुहाडे सन्मुख होणगे। 604-204-0600-4204-0600 ते 604-7921224 वट्सएप ते टैक्सट दा नंबर है। सिरखां दे वर्गे जिन्हां दे रवैये आवारा, जमीनां दे मौजी गवैये, कमक्कड़ कलंदर कवी काशनी, दिल इशारे ना सदीए, अदा ना बुलाइए, जुल्फां दे छल्ले फकीरां दे जेवर, दबीए तक किथे ते किथे लुकाइए। ये रोइयां दे बेले तारीखां पढ़नगे, जे लश्कर तुरेगा तां तारे चढ़नगे, हरकत चो लथेगी बरकत बेबीबा, तीरां नूं घड़िए निशाने लगाइए, जुल्फां दे छल्ले फकीरां दे जेवर, दबीए तां किथे ते किथे लुकाइए। खेतां दे मंदर ओह सावे सवरने, किलियां चो वहिंदे सी केसां दे झरने, कणकां भी चुप ने ते अणखां भी चुप ने, चढ़ गईआं धुप्पां तों की की छुपाइए छुपाइए, जुल्फां दे छल्ले फकीरां दे जेवर, दबीए तां किथे ते किथे लुकाइए। अग्गां क्यों लावें क्यों पाणी नूं वंडे, मिठत जवाना दी टुट्टी नूं गंढे, गौतम दे नैणा नूं बुद्धां दे बहणा नूं चेते च रखिए ते गीतां च गाइए, जुल्फां दे छल्ले फकीरां दे जेवर, दबीए तां किथे लुकाइए। नवेली है अख भी नवेला है सुरमा, अथण नूं सूरज ने पत्तना ते खुरना, सलामत रहू पातशाही जमीं दी, आ जाए भुलेखे दा धूणा, तो पाइए जुल्फां दे छल्ले फकीरां दे जेवर। ये धूड़ां दे बदल जो टकरे निगाह नूं, ये किस दे ने घोड़े जो पिंजण हवा नूं, है लाजम के गुजरी दा बेटा ही होना, उहदी आशकी दा अंदाजा की लाइए, जुल्फां दे छल्ले फकीरां दे जेवर, दबीए तां किथे ते किथे लुकाइए। हरमनजीत लिखदा सरदार नवकिरण सिंह जी स्वागत, सत श्री अकाल। शुक्रिया किरण साहब जी, सब तो पहला तुहानू असे शेरे पंजाब रेडियो सुन रहे सारे ही स्रोतियां नू प्यार भरी सत श्री अकाल जी। सत श्री अकाल जी। ते 11 महीने हो गए अज दिल्ली दे विच बैठे नू किसानां नू,
ਉਸ ਦੇ ਬਾਰੇ ਜੇ ਕੁਛ ਕਹਿਣਾ ਹੋਵੇ ਤਾਂ ਕੀ ਕਹੋਗੇ ਅੱਜ? ਜੀ ਜੀ ਗਿੱਲ ਸਾਹਿਬ, ਵਾਕਈ 11 ਮਹੀਨੇ ਹੋ ਗਏ, 12ਵਾਂ ਮਹੀਨਾ ਸ਼ੁਰੂ ਹੋ ਗਿਆ ਗਾ, ਲਗਭਗ ਇੱਕ ਸਾਲ ਹੋਣ ਵਾਲਾ ਕਿਸਾਨ ਸੰਘਰਸ਼ ਨੂੰ, ਦਿੱਲੀ ਦੀਆਂ ਸੜਕਾਂ ਦੇ ਉੱਤੇ ਚੱਲਦੇ ਨੂੰ। ਪੰਜਾਬ 'ਚ ਤਾਂ ਉਸ ਤੋਂ ਪਹਿਲਾਂ ਦਾ ਚੱਲ ਰਿਹਾ, ਟੋਲ ਪਲਾਜ਼ੇ ਬੰਦ ਨੇ, ਪੰਜਾਬ ਦੇ ਵਿੱਚ ਬਹੁਤ ਸਾਰੇ ਭਾਜਪਾ ਆਗੂਆਂ ਦੇ ਘਰਾਂ ਮੂਹਰੇ ਧਰਨੇ ਲੱਗੇ ਹੋਏ ਨੇ, ਸਾਲ ਤੋਂ ਵੱਧ ਸਮਾਂ ਹੋ ਗਿਆ। ਔਰ ਜਿਹੜਾ ਦਿੱਲੀ ਦੇ ਵਿੱਚ 11 ਮਹੀਨਿਆਂ ਦਾ ਸਮਾਂ ਗਿਆ ਸਾਹਿਬ, ਗਰਮੀ ਉੱਥੇ ਕੱਟੀ, ਠੰਡ ਉੱਥੇ ਕੱਟੀ, ਮੀਂਹ ਦਾ ਮੌਸਮ, ਹਨੇਰੀਆਂ ਦਾ ਮੌਸਮ ਉੱਥੇ ਕੱਟਿਆ, ਔਰ 11 ਮਹੀਨਿਆਂ ਦੇ ਵਿੱਚ 700 ਦੇ ਲਗਭਗ ਕਿਸਾਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ ਇਸ ਸੰਘਰਸ਼ ਦੇ ਵਿੱਚ, ਔਰ ਕੁਛ ਖੁਦਕੁਸ਼ੀਆਂ ਹੋਈਆਂ ਇਸ ਸੰਘਰਸ਼ ਦੇ ਵਿੱਚ। ਇਹ ਸੰਘਰਸ਼ ਦੇ ਵਿੱਚ ਕਈ ਵਾਰ ਮਸਲੇ, ਖਾਸ ਕਰਕੇ 26 ਜਨਵਰੀ ਨੂੰ ਜਨਹਿੰਗ ਸਿੰਘਾਂ ਨਾਲ ਜੁੜ ਕੇ 11 ਮਹੀਨਿਆਂ ਦੇ ਵਿੱਚ ਜਿਹੜੇ ਉਹ ਵੱਖ ਵੱਖ ਤਰ੍ਹਾਂ ਦੇ ਨਾਲ ਚਰਚਾ ਦਾ ਵਿਸ਼ਾ ਵੀ ਬਣੇ, ਲੇਕਿਨ ਫਿਰ ਵੀ ਇਹ ਸੰਘਰਸ਼ ਇਕਜੁੱਟਤਾ ਦੇ ਨਾਲ ਅੱਗੇ ਵੱਧ ਰਿਹਾ। 11 ਮਹੀਨੇ ਲੰਬਾ ਸੰਘਰਸ਼, ਦੁਨੀਆ ਭਰ 'ਚ ਸੰਘਰਸ਼ ਦੀ ਫੂਕ ਦਿਖਾਈ ਦਿੱਤੀ, ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦਾ, ਸਿੱਖਾਂ ਦਾ ਚਿਹਰਾ ਮੋਹਰਾ ਇਸ ਸੰਘਰਸ਼ ਦੇ ਕਰਕੇ ਜਿਹੜਾ ਉਹ ਲੋਕਾਂ ਦੇ ਵਿੱਚ ਲੋਕਪ੍ਰਿਯ ਬਣਿਆ। ਔਰ ਇਸ ਸੰਘਰਸ਼ ਨੇ ਗਿੱਲ ਸਾਹਿਬ ਆਪਣੇ ਪੰਜਾਬ ਦੀ ਜਵਾਨੀ ਨੂੰ ਇੱਕ ਮੋੜਾ ਦਿੱਤਾ, ਦੁਨੀਆ ਨੂੰ ਇਹ ਦੱਸਿਆ ਕਿ ਜਿਹਨੂੰ ਕਿਹਾ ਜਾਂਦਾ ਸੀ ਉਹ ਤਾਂ ਨਸ਼ਿਆਂ ਨੇ ਖਾਲੇ ਜੀ, ਉਹ ਤਾਂ ਨਸ਼ਿਆਂ 'ਚ ਡੁੱਬ ਗਏ ਜੀ, ਜਿੱਥੇ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਦੀਆਂ ਸੀ, ਜਾਂ ਜਿੱਥੇ ਕਿਹਾ ਜਾਂਦਾ ਸੀ ਫੁਕਰੇ ਗਾਇਕਾਂ ਦੇ ਗੀਤਾਂ ਤੇ ਨੱਚਣ ਜੋਗੀ ਰਹਿ ਗਈ ਪੰਜਾਬ ਦੀ ਜਵਾਨੀ, ਜਾਂ ਜਿੱਥੇ ਕਿਹਾ ਜਾਂਦਾ ਸੀ ਕਿ ਉੱਥੋਂ ਦੇ ਨੌਜਵਾਨ ਨੇ ਜਿਹੜੇ ਉਹ ਤਾਂ ਜੀ ਖਤਮ ਹੋ ਗਏ, ਉੱਥੇ ਤਾਂ ਹੁਣ ਰਹੀ ਨੀ ਕੋਈ ਗੱਲ, ਉਹਨਾਂ ਨੌਜਵਾਨਾਂ ਨੇ ਦਿੱਲੀ ਦੀ ਹਿੱਕ ਤੇ ਚੜ੍ਹ ਕੇ ਨੱਚ ਕੇ ਇਹ ਦੱਸਿਆ ਕਿ ਹੱਕਾਂ ਲਈ ਲੜਨ ਵਾਲੇ ਅੱਜ ਵੀ ਜਿਉਂਦੇ ਨੇ, ਗੁਰੂਆਂ ਦੀ ਉਸ ਧਰਤੀ, ਭਗਤ ਸਰਾਭਿਆਂ ਦੀ ਉਸ ਧਰਤੀ ਦੇ ਉੱਤੇ ਅੱਜ ਵੀ ਨੌਜਵਾਨ ਨੇ ਜਿਹੜੇ ਉਹ ਕੇਂਦਰੀ ਹਕੂਮਤ ਦੇ ਨਾਲ ਅੜ ਸਕਦੇ ਨੇ, ਲੜ ਸਕਦੇ ਨੇ। ਇਹ ਜਿਹੜੀ ਗੱਲ ਸਾਹਿਬ ਗੱਲ ਗਈ ਹੈ ਨਾ 11 ਮਹੀਨਿਆਂ 'ਚ, ਦੇਖੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕੀ ਪ੍ਰਾਪਤੀ ਹੈ ਜੀ, ਕੋਈ ਪ੍ਰਾਪਤੀ ਨਹੀਂ, ਸੜਕਾਂ ਤੇ ਬੈਠੇ ਆ, ਧਰਨੇ ਲਾਈ ਬੈਠੇ ਨੇ, ਲੇਕਿਨ ਇਹ ਛੋਟੀਆਂ ਪ੍ਰਾਪਤੀਆਂ ਨਹੀਂ ਹੈਗੀਆਂ। ਯੂਰਪ ਦੇ ਕਿਸਾਨ ਸੇਧ ਲੈ ਰਹੇ ਨੇ, ਨਿਊਜ਼ੀਲੈਂਡ ਦੇ, ਵੱਖ ਵੱਖ ਮੁਲਕਾਂ ਦੇ ਕਿਸਾਨ ਕੈਪੀਟਲਿਜ਼ਮ ਦੀਆਂ ਉਹ ਨੀਤੀਆਂ, ਕਾਰਪੋਰੇਟ ਜਿਹੜੀ ਖੇਤੀ ਹੈ, ਕੰਟਰੈਕਟ ਫਾਰਮਿੰਗ ਆ, ਉਹਦੇ ਖਿਲਾਫ ਇਕੱਠੇ ਹੋਏ ਨੇ। ਉਹਨਾਂ ਨੂੰ ਲੱਗਿਆ ਗਾ ਵੀ ਇਹ ਜਿਹੜਾ ਮਾਡਲ ਕੈਪੀਟਲਿਸਟ ਮੁਲਕਾਂ ਦੇ ਵਿੱਚ ਹੈਗਾ ਗਾ, ਪੂੰਜੀਵਾਦੀ ਮੁਲਕਾਂ 'ਚ ਹੈਗਾ, ਉਹਨੂੰ ਭਾਰਤ ਦੇ ਕਿਸਾਨ ਐਕਸੈਪਟ ਨਹੀਂ ਕਰ ਰਹੇ, ਅਸੀਂ ਕਿਉਂ ਕਰੀ ਬੈਠੇ ਹਾਂ? ਸੋ ਇਸ ਕਰਕੇ ਗਿੱਲ ਸਾਹਿਬ, ਲੰਗਰ ਕਿਵੇਂ ਚੱਲਦੇ ਨੇ, ਕਿਸ ਤਰੀਕੇ ਦੇ ਨਾਲ ਸਿੱਖ ਨੇ ਜਿਹੜੇ, ਪੰਜਾਬੀ ਨੇ ਜਿਹੜੇ, ਉਹ ਸੇਵਾ ਭਾਵਨਾ ਦੇ ਵਿੱਚ ਇੰਨੇ ਦੁੱਖ ਦੇ ਵਿੱਚ ਵੀ ਲੜ ਰਹੇ ਨੇ। ਔਰ ਇਹ ਕੋਈ ਐਵੇਂ ਨਹੀਂ ਗੱਲ, ਇਹ ਗੱਲ ਬਹੁਤ ਸਾਡੀ ਸਦੀਆਂ ਤੋਂ ਜਿਹੜੀ ਕੁੱਟ ਕੁੱਟ ਕੇ ਸਾਡੇ ਲੋਕਾਂ ਦੇ ਜ਼ਿਹਨ 'ਚ ਭਰੀ ਹੋਈ ਆ, ਉਹ ਜ਼ਾਹਰ ਹੋਈ ਆ। ਤੇ ਅੱਜ 11 ਮਹੀਨਿਆਂ ਬਾਅਦ ਗਿੱਲ ਸਾਹਿਬ ਡਿਸਟ੍ਰਿਕਟ ਲੈਵਲ ਦੇ ਉੱਤੇ SDMਾਂ ਨੂੰ, DCਾਂ ਨੂੰ, ਤਹਿਸੀਲਦਾਰਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ, ਔਰ ਮੰਗ ਕੀਤੀ ਗਈ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਮੁੱਖ ਦੋਸ਼ੀ ਆ ਜਿਹੜਾ ਅਜੇ ਟੈਣੀ ਦਾ ਮੁੰਡਾ ਹੈ, ਪਰ ਜਿਹੜਾ ਅਜੇ ਮਿਸ਼ਰਾ ਟੈਣੀ ਆ ਉਹ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਅਹੁਦੇ ਤੇ ਅਜੇ ਤੱਕ ਬਣਿਆ ਹੋਇਆ, ਉਹਨੂੰ ਬਾਂਹ ਫੜ ਕੇ ਪਾਸੇ ਕਰੋ, 120B ਦੇ ਤਹਿਤ ਉਹਦੇ ਤੇ ਕੇਸ ਦਰਜ ਆ, ਉਹਨੂੰ ਅੰਦਰ ਕਰੋ। ਔਰ ਦੂਜੇ ਪਾਸੇ ਗਿੱਲ ਸਾਹਿਬ, ਮੈਨੂੰ ਇਹ ਪਤਾ ਲੱਗਿਆ ਕਿ ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਕੁਛ ਕਿਸਾਨਾਂ ਨੂੰ ਵੀ ਗ੍ਰਿਫਤਾਰ ਕੀਤਾ। ਹੁਣ ਭਾਜਪਾ ਦਾ ਜਿਹੜਾ ਆਗੂ ਦੀ ਵੀ ਮੌਤ ਹੋਈ ਸੀ ਉੱਥੇ ਉਸ ਮਸਲੇ ਦੇ ਵਿੱਚ, ਸੋ ਇਸ ਕਰਕੇ ਭਾਜਪਾ ਜਿਹੜੀ ਆ ਉਹ ਇਸ ਪਾਸਿਓਂ ਬਾਂਹ ਮਰੋੜ ਰਹੀ ਆ, ਜੇ ਵੀ ਕਿਸਾਨ ਸੰਘਰਸ਼ ਦੀ ਇਹ ਕ੍ਰੋਸ ਕੇਸ ਦੇ ਵਿੱਚ ਵੀ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਸ਼ੁਰੂ ਕਰ ਰਹੀ ਆ। ਦੂਸਰਾ ਇਹ ਆ ਗਿੱਲ ਸਾਹਿਬ ਕਿ ਜਿੱਥੇ ਕੇਂਦਰ ਨਾਲ ਲੜਾਈ ਆ, ਉੱਥੇ ਬਠਿੰਡੇ ਦਾ ਵੀ ਜਿਹੜਾ ਸੈਕਟਰੇਟ ਆ, ਜਿਹੜਾ DC ਦਫ਼ਤਰ ਆ, ਉਹ ਕਿਸਾਨਾਂ ਨੇ ਘੇਰਿਆ ਹੋਇਆ ਗਾ ਕਿ ਗੜੇਮਾਰੀ ਹੋਈ ਹੈ, ਨਰਮੇ ਨੂੰ ਗੁਲਾਬੀ ਸੁੰਡੀ ਜਿਹੜੀ ਉਹ ਚੱਕ ਗਈ, ਇਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਰਾਹਤ ਦੇ ਗਈ ਜੀ। ਅੱਛਾ, ਕੈਪਟਨ ਅਮਰਿੰਦਰ ਸਿੰਘ ਹੋਣੀ ਕੀ ਕਹਿ ਰਹੇ ਨੇ ਹੁਣ, ਬਈ ਕੱਲ੍ਹ ਨੂੰ ਦੱਸਣਗੇ ਵੀ ਮੇਰਾ ਭਵਿੱਖ ਕੀ ਹੈ, ਮਤਲਬ ਹਾਲੇ 80 ਸਾਲ ਦੀ ਉਮਰ ਦੇ ਵਿੱਚ ਭਵਿੱਖ ਦੀ ਰਣਨੀਤੀ ਕੱਲ੍ਹ ਨੂੰ ਤੈਅ ਕਰਨੀ ਹੈ ਜੀ। ਜੀ ਜੀ, ਕੱਲ੍ਹ ਨੂੰ ਕੈਪਟਨ ਅਮਰਿੰਦਰ ਸਿੰਘ ਹੋਰੀ 10-11 ਵਜੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ, ਔਰ ਕੱਲ੍ਹ ਨੂੰ ਉਹ ਆਪਦੀ ਭਵਿੱਖ ਦੀ ਜਿਹੜੀ ਰਣਨੀਤੀ ਆ ਉਹ ਦੱਸਣਗੇ, ਜਿਹਦੇ 'ਚੋਂ ਲੱਗਦਾ ਕਿ ਉਹ ਨਵੀਂ ਪਾਰਟੀ ਦਾ ਅਨਾਊਂਸ ਕਰ ਸਕਦੇ ਨੇ, ਉਹਨਾਂ ਨੂੰ ਲੱਗਦਾ ਗਾ ਕਿ 80 ਸਾਲਾਂ ਦੀ ਉਮਰ 'ਚ ਉਹ ਪਾਰਟੀ ਖੜੀ ਕਰ ਸਕਦੇ ਨੇ। ਪਰ ਗਿੱਲ ਸਾਹਿਬ, ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਹੋਰੀ ਕੰਮ ਕਰ ਰਹੇ ਨੇ, ਮੈਨੂੰ ਲੱਗਦਾ ਉਹਨਾਂ ਦੇ ਸਲਾਹਕਾਰ ਵੀ ਕੋਈ ਬਹੁਤੀ ਉਹਨਾਂ ਨੂੰ ਰਾਏ ਨਹੀਂ ਦੇ ਰਹੇ ਵੀ ਕੈਪਟਨ ਅਮਰਿੰਦਰ ਸਿੰਘ ਹੋਰੀ ਬੇਲਾ ਵਿਹਾਰ ਚੁੱਕੀਆਂ ਗੱਲਾਂ ਨੇ, ਹੁਣ ਆਰਾਮ ਫਰਮਾਉਣ ਦਾ ਟਾਈਮ ਆ। 80 ਸਾਲ ਦੀ ਉਮਰ 'ਚ ਪਾਰਟੀਆਂ ਥੋੜ੍ਹੀ ਖੜੀਆਂ ਹੁੰਦੀਆਂ ਜੇ ਪਾਰਟੀਆਂ ਪੰਜਾਬ 'ਚ ਆਈ ਖੜੀਆਂ ਹੁੰਦੀਆਂ
ਤਾਂ ਬਲਵੰਤ ਸਿੰਘ ਰਾਮੂਵਾਲੀਆ ਤਾਂ ਕਿੱਦਾਂ ਦਾ ਪ੍ਰਧਾਨ ਮੰਤਰੀ ਬਣਿਆ ਹੁੰਦਾ, ਉਹਨੇ ਵੀ ਨਵੀਂ ਪਾਰਟੀ ਖੜੀ ਕੀਤੀ ਸੀ। ਮਨਪ੍ਰੀਤ ਬਾਦਲ ਨੇ ਵੀ ਪੀਪਲਸ ਪਾਰਟੀ ਆਫ ਪੰਜਾਬ ਬਣਾਈ ਸੀ, ਆ ਸੁਰਜੀਤ ਸਿੰਘ ਬਰਨਾਲਾ ਨੇ ਵੀ ਪਾਰਟੀ ਬਣਾਈ ਸੀ, ਸੁਖਪਾਲ ਸਿੰਘ ਖਹਿਰਾ ਨੇ ਵੀ ਪਾਰਟੀ ਬਣਾਈ ਸੀ, ਬੜੇ ਗਿੱਲ ਸਭ ਲੋਕ ਆਏ, ਜਗਮੀਤ ਬਰਾੜ, ਵੀਰ ਦਵਿੰਦਰ, ਇਹ ਕਿਤੇ ਹੁਣ ਦੁਬਾਰੇ ਉਹਨਾਂ ਪਾਰਟੀਆਂ 'ਚ ਐਡਜਸਟ ਹੁੰਦੇ। ਔਰ ਉਹ ਸਾਰਾ ਕੁਛ ਮਤਲਬ ਜਿਹੜਾ ਦੇਖ ਕੇ ਪਿੱਛੇ ਮੁੜੇ ਨੇ, ਪੰਜਾਬ ਦੇ ਲੋਕ ਐਕਸੈਪਟ ਨਹੀਂ ਕਰਦੇ। ਜਿੰਨਾ ਚਿਰ ਹੀਰੋ ਸੀ ਸੀ 2017 ਦੀ ਇਲੈਕਸ਼ਨ 'ਚ ਲੋਕਾਂ ਨੇ ਮੰਨਿਆ, ਯਕੀਨ ਕੀਤਾ, ਲੇਕਿਨ ਅੱਜ ਕੈਪਟਨ ਅਮਰਿੰਦਰ ਸਿੰਘ ਜਦੋਂ ਅਮਿਤ ਸ਼ਾਹ ਨੂੰ ਮਿਲਦਾ ਹੈ, ਨਰਿੰਦਰ ਮੋਦੀ ਨੂੰ ਮਿਲਦਾ, ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੈ, ਲੇਕਿਨ ਹਕੀਕਤ ਇਹ ਹੈ ਕਿ ਹੁਣ ਲੋਕ ਐਕਸੈਪਟ ਨਹੀਂ ਕਰਦੇ। ਦੂਸਰਾ ਇਹ ਕਿ ਜਿਸ ਤਰੀਕੇ ਦੇ ਨਾਲ ਰੂਸਾ ਆਲਮ ਬੋਲ ਰਹੀ ਆ, ਜਿਸ ਤਰੀਕੇ ਨਾਲ ਸੁਖਜਿੰਦਰ ਰੰਧਾਵਾ ਬੋਲ ਰਿਹਾ, ਅੱਜ ਰੂਸਾ ਆਲਮ ਨੇ ਕਿਹਾ, ਉਹ ਕਹਿੰਦੀ ਕਾਂਗਰਸ ਦੇ ਆਗੂ ਨੇ ਨਵਜੋਤ ਕੌਰ ਸਿੱਧੂ, ਨਵਜੋਤ ਸਿੱਧੂ, ਇਸ ਤੋਂ ਇਲਾਵਾ ਸੁਖਜਿੰਦਰ ਰੰਧਾਵਾ, ਉਹਨੇ ਤਾਂ ਲੱਕੜ ਬੱਗੇ ਤੱਕ ਕਹਿਤਾ। ਉਹ ਕਹਿੰਦੀ ਇਹ ਸਾਰੇ ਕੈਪਟਨ ਅਮਰਿੰਦਰ ਨੂੰ ਚੁੰਬੜੇ ਹੋਏ ਨੇ, ਔਰ ਕਹਿੰਦੀ ਇਹ ਠੀਕ ਨਹੀਂ ਹੈ ਗੱਲ। ਤਾਂ ਉਧਰੋਂ ਸੁਖਜਿੰਦਰ ਰੰਧਾਵਾ ਨੇ ਵੀ ਕਿਹਾ, ਉਹ ਕਹਿੰਦਾ ਗੁਰਬਾਣੀ ਦੇ ਵਿੱਚ ਵੀ ਪਰਾਈ ਇਸਤਰੀ ਹੈ ਜਿਹੜੀ, ਉਹ ਇਸ ਤਰੀਕੇ ਦੇ ਨਾਲ ਰੱਖਣੀ ਗਲਤ ਹੈ। ਤੋ ਸਿੱਧੇ ਸਿੱਧੀਆਂ ਗੱਲਾਂ ਹੁਣ ਚੱਲ ਰਹੀਆਂ ਨੇ। ਖੈਰ ਗੱਲ ਸਭ ਮਸਲਾ ਤਾਂ ਇਹ ਹੈ, ਇਹ ਪੰਜਾਬ ਦਾ ਮੁੱਦਾ ਨਹੀਂ ਹੈ ਜੋ ਰੰਧਾਵੇ ਹੋਰੀ ਕਰ ਰਹੇ ਨੇ, ਜੋ ਸਿੱਧੂ ਹੋਰੀ ਕਰ ਰਹੇ ਨੇ। ਪੰਜਾਬ ਦਾ ਮੁੱਦਾ ਤਾਂ ਜਿਹੜਾ ਉਹ ਬੇਰੁਜ਼ਗਾਰੀ ਦਾ, ਉਹ ਨਸ਼ਿਆਂ ਦਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ, ਉਹਦੇ ਤੇ ਕੰਮ ਕਰਨ। ਔਰ ਇਹ ਅਸਲ ਦੇ ਵਿੱਚ ਗੱਲ ਸਾਹਿਬ, ਨਵਜੋਤ ਸਿੰਘ ਸਿੱਧੂ ਨੂੰ ਤਾਂ ਨੇੜੇ ਨਹੀਂ ਲੱਗਣ ਦੇ ਰਹੇ, ਤਿੰਨ ਜਣਿਆਂ ਦੀ ਚੱਲਦੀ ਅੱਜ ਸਰਕਾਰ 'ਚ, ਚੰਨੀ, ਮਨਪ੍ਰੀਤ ਬਾਦਲ ਤੇ ਸੁਖਜਿੰਦਰ ਰੰਧਾਵਾ, ਜਾਂ ਚੌਥਾ ਬੰਦਾ ਜਿਹਦੀ ਚੱਲਤ ਭੁਗਤ ਹੈਗੀ ਉਹ ਪ੍ਰਗਟ ਸਿੰਘ ਹੈ, ਅਦਰਵਾਈਜ਼ ਕਿਸੇ ਨੂੰ ਪੁੱਛਿਆ ਨਹੀਂ ਜਾ ਰਿਹਾ। ਔਰ ਇੱਥੋਂ ਗਿੱਲ ਸਾਹਿਬ, ਹੁਣ ਇਹ ਪੰਜਾਬ ਦੇ ਮੁੱਦਿਆਂ ਤੋਂ ਰੰਧਾਵਾ ਮੇਨ ਕਰਕੇ, ਕਿਉਂਕਿ ਗ੍ਰਹਿ ਵਿਭਾਗ ਉਹ ਕਹਿੰਦਾ ਸੀ ਬਾਦਲਾਂ ਨੂੰ ਅੰਦਰ ਕਰਾਂਗੇ, ਐਂ ਕਰਾਂਗੇ, ਮੈਨੂੰ ਦਿਓ ਗ੍ਰਹਿ ਵਿਭਾਗ ਦੇ ਤਾ, ਹੁਣ ਕੈਪਟਨ ਚੱਕ ਲਿਆ। ਤਾਂ ਸਵਾਲ ਤਾਂ ਇਹ ਹੈ ਗਿੱਲ ਸਾਹਿਬ ਵੀ ਕਰਦੇ ਕੀ ਹੋ ਤੁਸੀਂ, ਉਹ ਦੱਸੋ ਸਾਨੂੰ। ਕੈਪਟਨ ਅਮਰਿੰਦਰ ਰੂਸਾ ਆਲਮ ਦੇ ਮਸਲੇ ਤੇ ਐਂਟਰਟੇਨਮੈਂਟ ਥੋੜੀ ਨਾ ਕਰਨੀ ਹੈ, ਇੱਥੇ ਤੁਹਾਡਾ ਕੰਮ ਸਰਕਾਰ ਚ ਲਾਉਣਾ, ਐਂਟਰਟੇਨਮੈਂਟ ਕਰਨਾ ਨਹੀਂ ਹੈ। ਤਾਂ ਇਸ ਕਰਕੇ ਇਹ ਵੀ ਮਸਲੇ ਨੂੰ ਤਲਾਂਜਲੀ ਦੇ ਰਹੇ ਨੇ। ਉੱਧਰ ਕੈਪਟਨ ਅਮਰਿੰਦਰ ਸਿੰਘ ਵੀ ਭਾਜਪਾ ਦੇ ਹੱਥਾਂ 'ਚ ਖੇਡ ਕੇ ਨਵੀਂ ਪਾਰਟੀ ਬਣਾਉ, ਐਂ ਕਰੂ, ਉਹ ਵੀ ਅਸਲ ਦੇ ਵਿੱਚ ਭਾਜਪਾ ਦੇ ਹੱਥਾਂ 'ਚ ਹੀ ਅੱਜ ਕੱਲ੍ਹ ਖੇਡ ਰਿਹਾ ਜੀ। ਸਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰ ਰਹੇ ਨੇ ਪੰਜਾਬ ਤੋਂ। ਅੱਛਾ ਨਵਕਿਰਨ ਸਿੰਘ ਜੀ, ਉੱਗੇ ਵਪਾਰੀ ਬਹੁਤ ਚਿਰਾਂ ਦੇ ਰੱਖੜਾ ਪਰਿਵਾਰ ਹੈ, ਤੁਸੀਂ ਜਾਣਦੇ ਹੋ, ਅਤੇ ਮਿਲਵਾਕੀ ਬਿਲਕੁਲ ਸ਼ਿਕਾਗੋ ਦੇ ਨਾਲ ਇੱਕ ਸ਼ਹਿਰ ਹੈ ਛੋਟਾ ਜਿਹਾ, ਉੱਥੇ ਉਹ ਚਿਰਾਂ ਦੇ ਰਹਿ ਰਹੇ ਨੇ, ਅਤੇ ਸਾਰੀ ਕਰੀਮ ਦਿੱਲੀ ਦੀ ਅਤੇ ਪੰਜਾਬ ਦੀ ਉਹਨਾਂ ਕੋਲ ਰੁਕਦੀ ਰਹੀ ਆ ਕੇ, ਕੀ ਅਫਸਰ, ਕੀ ਪੁਲਿਸ ਵਾਲੇ, ਕੀ ਰਾਜਨੀਤਿਕ, ਅਤੇ ਉਹਨਾਂ ਨੂੰ ਦਿੱਲੀਓਂ ਜਦ ਮੋੜਿਆ ਗਿਆ, ਬੜੀਆਂ ਇੱਥੇ ਦੰਦ ਕਥਾਵਾਂ ਚੱਲ ਰਹੀਆਂ ਨੇ, ਕੋਈ ਕਿਸੇ ਨੂੰ ਕਹਿ ਰਿਹਾ, ਕੋਈ ਕਿਸੇ ਨੇ ਕੀਤਾ, ਕੋਈ ਕਹਿੰਦਾ ਕਿਸੇ ਨੇ ਨਹੀਂ ਕੀਤਾ, ਕੋਈ ਕਹਿੰਦਾ ਵੀ ਸਿੰਬੋਲਿਕ ਕੀਤਾ, ਬਈ ਇੱਕ ਨੂੰ ਇਹਨੂੰ ਵੱਡੇ ਨੂੰ ਘੇਰ ਲਈਏ ਫਿਰ ਛੋਟੇ ਡਰ ਜਾਣਗੇ। ਅਤੇ ਪੰਜਾਬ 'ਚ ਕੀ ਖਬਰਾਂ ਨੇ ਸਰ ਦਰਸ਼ਨ ਸਿੰਘ ਨੂੰ ਦਿੱਲੀਓਂ ਮੋੜਨ ਦੀਆਂ? ਜੀ ਜੀ ਗੱਲ ਸਾਹਿਬ, ਦੇਖੋ ਵਾਕਈ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸੁਰਜੀਤ ਸਿੰਘ ਰੱਖੜਾ, ਦਰਸ਼ਨ ਸਿੰਘ ਰੱਖੜਾ, ਚਰਨਜੀਤ ਸਿੰਘ ਧਾਲੀਵਾਲ, ਇਹ ਦੋਨਾਂ ਭਰਾਵਾਂ ਨੂੰ ਧਾਲੀਵਾਲ ਕਿਹਾ ਜਾਂਦਾ, ਚਰਨਜੀਤ ਸਿੰਘ ਧਾਲੀਵਾਲ, ਦਰਸ਼ਨ ਸਿੰਘ ਧਾਲੀਵਾਲ, ਰੱਖੜਾ ਪਿੰਡ। ਔਰ ਇਹ ਬਹੁਤ ਸਰਗਰਮ ਨੇ ਪਿਛਲੇ ਸਮੇਂ ਤੋਂ ਕਿਸਾਨ ਸੰਘਰਸ਼ ਦੇ ਵਿੱਚ। ਇਹ ਵਾਕਈ ਗੱਲ ਸਾਹਿਬ ਠੀਕ ਹੈ ਕਿ ਦਰਸ਼ਨ ਸਿੰਘ ਧਾਲੀਵਾਲ ਹੋਰਾਂ ਨੇ ਲੰਗਰਾਂ ਦੇ ਵਿੱਚ ਉੱਥੇ ਵੱਡਾ ਯੋਗਦਾਨ ਆ ਜਿਹੜਾ ਕਿਸਾਨ ਸੰਘਰਸ਼ ਦੇ ਵਿੱਚ ਪਾਇਆ ਗਾ, ਔਰ ਉਹ ਲਗਾਤਾਰ ਆ ਜਾ ਰਹੇ ਸੀ। ਪਰ ਹੁਣ ਜਿਹੜਾ ਉਹ ਆ ਰਹੇ ਸੀ, ਉਹ ਦੱਸਿਆ ਜਾਂਦਾ ਕਿ ਵਿਆਹ ਆ ਰਹੇ ਸੀ, ਉਹਦੀ ਭਤੀਜੀ ਦਾ ਵਿਆਹ ਰੱਖਿਆ ਹੋਇਆ ਸੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਕਰਕੇ ਉਹ ਆਪਣੀ ਪਤਨੀ ਪਰਿਵਾਰ ਸਮੇਤ ਜਿਹੜਾ ਉਹ ਭਾਰਤ ਆ ਰਹੇ ਸੀਗੇ। ਔਰ ਜਦੋਂ ਦਿੱਲੀ ਪਹੁੰਚੇ ਤਾਂ ਦਿੱਲੀ ਦੇ ਵਿੱਚ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਲਗਭਗ 5 ਘੰਟੇ ਬਿਠਾਇਆ ਗਿਆ, ਪੁੱਛਗਿੱਛ ਕੀਤੀ ਗਈ, ਔਰ ਉਸ ਤੋਂ ਬਾਅਦ ਵਾਪਸ ਸ਼ਿਕਾਗੋ ਦੇ ਲਈ, ਜਿਹੜਾ ਅਮਰੀਕਾ ਦੇ ਲਈ, ਭੇਜ ਦਿੱਤਾ ਗਈ ਫਲਾਈਟ, ਔਰ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਨਹੀਂ ਜਾਣ ਦਿੱਤਾ ਗਿਆ। ਇਹਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ। ਇੱਕ ਚਰਚਾ ਗੱਲ ਸਾਹਿਬ ਇਹ ਚੱਲ ਰਹੀ ਆ ਕਿ ਇਹ ਕੇਂਦਰ ਸਰਕਾਰ ਸੰਕੇਤ ਦੇਣਾ ਚਾਹੁੰਦੀ ਹੈ ਕਿ ਜਿਹੜਾ ਵਿਰੋਧ ਕਰੂਗਾ ਕੇਂਦਰ ਸਰਕਾਰ ਦਾ, ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਸੰਘਰਸ਼ ਦੀ ਹਿਮਾਇਤ ਕਰੂਗਾ, ਉਹਨਾਂ ਨੂੰ ਇੱਕ ਸੰਕੇਤ ਜਿਹੜਾ ਉਹ ਦੇਣਾ ਚਾਹੁੰਦੀ ਹੈ, ਇੱਕ ਚਰਚਾ ਇਹ ਚੱਲ ਰਹੀ ਆ। ਦੂਸਰੀ ਚਰਚਾ ਗੱਲ ਸਾਹਿਬ ਇਹ ਚੱਲ ਰਹੀ ਆ ਕਿ ਇਹ ਇਲੈਕਸ਼ਨ ਦੀ ਤਿਆਰੀ ਕਰ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੀ ਚਰਚਾ ਇੱਕ ਚੱਲ ਰਹੀ ਹੈ। ਪਤਾ ਨਹੀਂ ਗੱਲ ਕਿੰਨੀ ਸੱਚੀ ਹੈ ਕਿ ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇਸ ਪਰਿਵਾਰ ਦੇ ਵਿੱਚੋਂ ਅਹਿਮ ਜਿਹੜੀ ਚੋਣ ਆ ਉਹ ਲੜਨ ਦੀ ਤਿਆਰੀ ਹੋ ਰਹੀ ਆ, ਇਹ ਵੀ ਇੱਕ ਚਰਚਾ ਚੱਲ ਰਹੀ ਆ। ਔਰ ਇਹ ਵੀ ਗੱਲ ਸਾਹਿਬ ਚਰਚਾ ਚੱਲ ਰਹੀ ਆ ਕਿ ਕੋਈ ਟੈਕਨੀਕਲ ਸਮੱਸਿਆ ਜਿਹੜੀ ਉਹ ਰਹੀ ਹੋਊ। ਖੈਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ
नरेंद्र मोदी होरां नूं कहा कि तुसीं इंटरफेयर करो, उन्होंने कहा कि इहनूं विशेष तौर दे उत्ते दुबारे बुलाया जाए ताकि माण सत्कार आ जिहड़ा कीता जाए। अकाल तख्त साहिब दे जथेदार साहब भी बोले ने, श्रोमणी गुरुद्वारा प्रबंधक कमेटी की प्रधान बीबी जगीर कौर भी इस मसले के उत्ते बोली है, लगातार बोले ने। सो गिल साहब देखो, जे तो यह वाकया ही इस करके होया कि किसान संघर्ष करके वापस मुड़िया गया, बहुत माड़ी गल है मोदी सरकार की, फिर यह विरोध पंजाब च भी होना चाहिए, किसान जथेबंदियों भी ये विरोध च नित्तरना चाहिए, और ये विरोध च प्रवासी भारतीयों भी समूहिक तौर के उत्ते जिहड़ा वो नित्तरना चाहिए गा, चाहे वह मंग पत्र आ जिहड़े वो दिते जाण जां होर तरीके जिहड़े बनाए जाण, तां इह फिर बहुत गलत गल है जी। कमाल करती जथेदार अकाल तख्त एस जी पीसी की प्रधान ने, फिर उत्थे फड़े जाण एयरपोर्ट ते मोड़े जाण, ते फिर गरीब सिख दे बारे नहीं गल है, अमीर सिख दे बारे जथेदार भी बोलिया ते बीबी भी बोली, बल्ले बल्ले हो गई। ते अनिल अरोड़ा कौन है लुधियाने का जिन्हें गुरु गोबिंद सिंह गुरु नानक साहब जी के बारे कुछ शब्द जिहड़े ने अपशब्द बोलण की जरूरत की, कौन है बंदा? ਇਹ ਪਹਿਲਾਂ ਭਾਜਪਾ ਚ ਹੁੰਦਾ ਸੀਗਾ ਜੀ, ਹੁਣ ਤਾਂ ਸਾਬਕਾ ਭਾਜਪਾ ਆਗੂ ਹੀ ਕਹਿ ਸਕਦੇ ਹਾਂ। ਔਰ ਇਸ ਨੇ ਸੋਸ਼ਲ ਮੀਡੀਆ ਦੇ ਉੱਤੇ, ਗਿੱਲ ਸਾਹਿਬ ਇੱਕ ਸੋਸ਼ਲ ਮੀਡੀਆ ਦੇ ਉੱਤੇ ਕਲੱਬ ਹਾਊਸ ਚੱਲਦੀ ਹੈ ਐਪ, ਉਹਦੇ ਤੇ ਇਹ ਕੁਛ ਜਾਣੇ ਇਕੱਠੇ ਹੋ ਕੇ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ, ਉਹਨਾਂ ਬਾਰੇ ਕੁਛ ਜਿਹੜੇ ਗਲਤ ਸ਼ਬਦ ਜਿਹੜੇ ਉਹ ਬੋਲ ਰਹੇ ਸੀ, ਉਹ ਰਿਕਾਰਡ ਹੋ ਗਏ, ਉਹ ਚਰਚਾ ਦਾ ਵਿਸ਼ਾ ਬਣ ਗਏ। ਉਸ ਤੋਂ ਬਾਅਦ ਨੂੰ ਜਿਹੜਾ ਉਹ ਪੁਲਿਸ ਦੇ ਉੱਤੇ ਦਬਾਅ ਪਿਆ ਕੇ ਕਾਰਵਾਈ ਕਰੋ, ਸਿੱਖ ਜਥੇਬੰਦੀਆਂ ਨੇ ਕੁਛ ਸੰਸਥਾਵਾਂ ਨੇ ਦਬਾਅ ਪਾਇਆ ਪੁਲਿਸ ਦੇ ਉੱਤੇ, ਜਿਹਤੋਂ ਬਾਅਦ ਇਹਦੇ ਤੇ ਕੇਸ ਦਰਜ ਹੋਇਆ, ਪਰ ਇਹ ਫਰਾਰ ਹੈ, ਇਹਦੇ ਨਾਲ ਦੇ ਕੁਛ ਲੋਕ ਨੇ ਜਿਹੜੇ ਉਹ ਫੜ ਲਏ ਨੇ। ਚੰਗੀ ਗੱਲ ਗਿੱਲ ਸਾਹਿਬ ਇਸ ਮਸਲੇ 'ਚ ਇਹ ਹੈ ਕਿ ਹਿੰਦੂ ਜਥੇਬੰਦੀਆਂ ਵੀ ਨਾਲ ਆਈਆਂ ਨੇ, ਔਰ ਚੰਗੀ ਗੱਲ ਇਹ ਹੈ ਕਿ ਲੁਧਿਆਣਾ ਦੇ ਲੋਕ ਨਾਲ ਨਿਸਤਰੇ ਨੇ ਸਿੱਖ ਜਥੇਬੰਦੀਆਂ ਦੇ, ਕਿ ਭਾਈ ਇਹ ਬੰਦੇ ਨੇ ਗਲਤ ਕੀਤਾ, ਸ਼੍ਰੀ ਗੁਰੂ ਨਾਨਕ ਦੇਵ ਜੀ ਪੂਰੀ ਲੁਕਾਈ ਦੇ ਰਹਿਬਰ ਨੇ, ਪੂਰੀ ਲੁਕਾਈ ਦੇ ਗੁਰੂ ਨੇ, ਇਸ ਕਰਕੇ ਇਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਹੁਣ ਪੁਲਿਸ ਨੇ ਇਹਦੇ ਤੇ 1,00,000 ਰੁਪਏ ਦਾ ਇਨਾਮ ਵੀ ਅਨਾਊਂਸ ਕੀਤਾ ਗਾ ਜੀ, ਔਰ ਇਹਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਹੋ ਰਹੀ ਆ। ਕੁਛ ਸਮਾਂ ਪਹਿਲਾਂ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਉੱਤੇ ਦੋਸ਼ ਹੈ ਕਿ ਇਹਨੂੰ ਪਨਾਹ ਉਹਨਾਂ ਨੇ ਦਿੱਤੀ, ਤਾਂ ਆਪ ਉਮੀਦ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਇਹ ਵਿਅਕਤੀ ਆ ਜਿਹੜਾ ਉਹ ਗ੍ਰਿਫਤਾਰ ਹੋਵੇ ਜੀ। ਅੱਛਾ, ਅਖੀਰਲੀ ਖਬਰ ਮੈਨੂੰ ਸੁਣਾਇਓ ਕਿ ਹਜ਼ੂਰ ਸਾਹਿਬ ਨੂੰ ਜਾਂਦੀਆਂ ਜਿਹੜੀਆਂ ਉਡਾਣਾਂ ਨੇ ਉਹਨਾਂ ਦਾ ਬਹੁਤ ਖਾਸ ਤੌਰ 'ਤੇ ਪ੍ਰਵਾਸੀ ਸਿੱਖ ਬਹੁਤ ਫਾਇਦਾ ਲੈਂਦੇ ਸੀ, ਉਹ ਕਿੱਥੋਂ ਬੰਦ ਹੋ ਰਹੀਆਂ ਨੇ ਜੀ? ਜੀ ਜੀ ਗਿੱਲ ਸਾਹਿਬ, ਇਹ ਨਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਹਵਾਈ ਅੱਡਾ ਗਾ, ਉੱਥੋਂ ਬੰਦ ਹੋਣ ਦਾ ਖਦਸ਼ਾ ਗਾ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਉਂਝ ਚਰਚਾਵਾਂ ਬਹੁਤ ਚੱਲਦੀਆਂ ਨੇ ਕਿ ਪੰਜਾਬ ਤੋਂ ਉਡਾਨਾਂ ਸ਼ੁਰੂ ਹੋਣ, ਕਿਉਂਕਿ ਇਹ ਪ੍ਰਵਾਸੀ ਪੰਜਾਬੀਆਂ ਦੀ ਐਨਆਰਆਈ ਦੀ ਮੰਗ ਵੀ ਰਹੀ ਆ ਕਿ ਸਾਨੂੰ ਦਿੱਲੀ ਕਿਉਂ ਜਾਣਾ ਪਵੇ, ਰਾਜ ਕਿੰਨੇ ਹਾਦਸੇ ਹੁੰਦੇ ਨੇ, ਹਰਿਆਣਾ 'ਚ ਕਈ ਵਾਰ ਐਜੀਟੇਸ਼ਨਾਂ ਹੁੰਦੀਆਂ, ਜਦੋਂ ਜਾਟ ਅੰਦੋਲਨ ਸੀਗਾ ਉਦੋਂ ਬਹੁਤ ਸਮੱਸਿਆਵਾਂ ਜਿਹੜੀਆਂ ਪੰਜਾਬੀਆਂ ਨੂੰ ਉਹ ਆਈਆਂ ਨੇ, ਤਾਂ ਇਸ ਕਰਕੇ ਮੰਗ ਇਹ ਸ਼ੁਰੂ ਤੋਂ ਹੈ ਵੀ ਸਭ ਤੋਂ ਵੱਧ ਪੰਜਾਬ ਵਾਲੇ ਜਾਂਦੇ ਆ, ਫਿਰ ਅਸੀਂ ਕਿਉਂ ਦਿੱਲੀ ਦੇ ਏਅਰਪੋਰਟ ਦੇ ਉੱਤੇ ਦਿੱਲੀ ਸਰਕਾਰ ਨੂੰ ਜਿਹੜਾ ਉਹ ਟੈਕਸ ਵੀ ਪੇ ਕਰਦੇ ਹਾਂ, ਹੋਰ ਵੀ ਬਹੁਤ ਕੁਛ ਉੱਥੋਂ ਖਰੀਦੋ ਫਰੋਖਤ ਕਰਦੇ ਹਾਂ, ਹੋਟਲਾਂ 'ਚ ਵੀ ਰਹਿੰਦੇ ਹਾਂ, ਤਾਂ ਸਾਡੇ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਨੂੰ ਕਿਉਂ ਨਹੀਂ ਚਲਾਇਆ ਜਾਂਦਾ? ਇੱਥੋਂ ਜੇ ਸਿੱਧੀਆਂ ਉਡਾਨਾਂ ਜਾਣ ਵੈਨਕੂਵਰ ਨੂੰ, ਟੋਰਾਂਟੋ ਨੂੰ, ਹੋਰ ਵੱਖ ਵੱਖ ਥਾਵਾਂ ਨੂੰ, ਤਾਂ ਉਹਦਾ ਪੰਜਾਬੀਆਂ ਨੂੰ ਫਾਇਦਾ ਹੋਵੇ। ਲੇਕਿਨ ਇਹਦੇ ਪਿੱਛੇ ਗੱਲ ਸਾਹਿਬ ਬਹੁਤ ਸਾਰੇ ਦੰਦ ਕਥਾਵਾਂ ਚੱਲਦੀਆਂ, ਕੁਛ ਲੋਕ ਕਹਿੰਦੇ ਨੇ ਕਿ ਇੱਕ ਹੋਟਲ ਲੌਬੀ ਆ ਦਿੱਲੀ ਦੀ ਜਿਹੜੀ ਨਹੀਂ ਆਉਣ ਦਿੰਦੀ, ਕੁਛ ਲੋਕ ਕਹਿੰਦੇ ਨੇ ਕਿ ਕੁਛ ਕਾਰਗੋ ਜਿਹੜਾ ਸਮਾਨ ਜਾਣਾ ਹੁੰਦਾ ਉਹਦੇ ਕਰਕੇ ਨਹੀਂ। ਖੈਰ ਫਿਰ ਵੀ ਪਿੱਛੇ ਜੇ ਜਦੋਂ ਵੀ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਸਰਕਾਰਾਂ ਨੇ, ਉਦੋਂ ਅਨਾਊਂਸ ਕੀਤਾ ਜਾਂਦਾ ਕਿ ਚਲੋ ਜੀ ਇੱਥੋਂ ਉਡਾਨਾਂ ਸ਼ੁਰੂ ਕਰ ਰਹੇ ਹਾਂ, ਪਰ ਉਦੋਂ ਬਾਅਦ ਹੁੰਦਾ ਇਹ ਹੈ ਕਿ ਕੁਛ ਸਮਾਂ ਚਲਾ ਕੇ ਉਹ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਔਰ ਹੁਣ ਤਾਂ ਇਹ ਪਤਾ ਲੱਗਿਆ ਕਿ ਫਲਾਈ ਅੰਮ੍ਰਿਤਸਰ ਜਿਹੜੀ ਇਨੀਸ਼ੀਏਟਿਵ ਹੈ, ਉਹਨਾਂ ਨੇ ਏਅਰ ਇੰਡੀਆ ਵੱਲੋਂ ਗੁਰੂ ਰਾਮਦਾਸ ਜਿਹੜਾ ਇੱਕ ਮੰਤਰੀ ਹਵਾਈ ਅੱਡਾ ਅੰਮ੍ਰਿਤਸਰ ਸਾਹਿਬ ਦਾ, ਇੱਥੋਂ ਤੱਕ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੇ ਇਟਲੀ ਦੇ ਸ਼ਹਿਰ ਰੋਮ ਦੇ ਲਈ ਜਿਹੜੀਆਂ ਚੱਲ ਰਹੀਆਂ ਸਿੱਧੀਆਂ ਉਡਾਨਾਂ ਉਹਨਾਂ ਨੂੰ ਬੰਦ ਕਰਨ ਦੀ ਨੀਤੀ ਹੈ ਜਿਹੜੀ ਉਹ ਅਪਣਾਈ ਹੈ, ਔਰ ਇਹਦਾ ਵਿਰੋਧ ਵੀ ਸ਼ੁਰੂ ਹੋਇਆ ਜੀ, ਔਰ ਇਹ ਵੀ ਚਰਚਾ ਚੱਲ ਰਹੀ ਹੈ ਕਿ ਉਡਾਨਾਂ ਨੇ ਜਿਹੜੀਆਂ ਉਹ ਜਾਰੀ ਰੱਖੀਆਂ ਜਾਣ ਜੀ। ਗਿੱਲ ਸਾਹਿਬ ਧੰਨਵਾਦ ਜੀ, ਕੱਲ੍ਹ ਸਵੇਰੇ ਫਿਰ ਗੱਲਬਾਤ ਹੋਏਗੀ 9:20 ਤੇ। ਸ਼ੁਭ ਸ਼ਾਮ। ਸ਼ੁਕਰੀਆ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ। ਸਰ ਨਮਕਿਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। 9:43 ਹੋਏ ਨੇ ਜੀ, ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ।
तेगवीर सहदेव डोमिनियन लैंडिंग तुसी मॉर्गेज लैनी है रेजिडेंशियल कमर्शियल कंस्ट्रक्शन 604-500-500-1996 तेगवीर सहदेव डोमिनियन लैंडिंग 1.29% वेरिएबल रेट तुहाडी फस्ट मॉर्गेज रेंटल प्रॉपर्टी है तां फिर भी बैंक कई बार जवाब दे दिंदा है 604-500-1996 तेगवीर सहदेव नाल गलबात तुसी कर सकदे हो। सुखविंदर सिंह जी लाइन नंबर 1। हाँ जी सत श्री अकाल जी। सत श्री अकाल जी, मेरा एक क्वेश्चन है तुहानू कि भाई ये पूछना चाहता भी शेरे पंजाब किसानां दे थोड़ा बहुत हक च है कि नहीं है। की गल हुई है जी? गल यह हुई है भी कल शाम की न्यूज शरेआम कहा गया कि भी देखो जी धारीवाल नू उथों रोक के उन्हें वापस भेज दिता। कल दा जी मैं सुखविंदर सिंह जी मैनू कुछ नहीं पता, मेरे शो दी मेरे नाल गल करो तुसी, मेरे शो च कोई खबर सुनी है? गिल साहब एक मिनट काइंडली सुनो। सुन रहे हैं जी मैं। भाई अगर तुहाडे शो दे विच सॉरी नो रेडियो ते स्टेशन ते अगर किसानां दे कोई मतलब डेफिनेटली सारे उन्हां नाल होके बोलदे आ, अगर पर्टिकुलर एक जगह कोई अगेंस्ट बोलता या गलत बोलता तो की गल किते भी मतलब नशर नहीं करना चाहिए। ये ओपन ऐप ते सानू पता भी चले। 604-204-0600 नंबर है जी जिथे तुसी फोन कीता है, ते रिसेप्शन ते क्यों भी मैनेजमेंट नाल मेरी गल करायो, मैनेजर नाल गल करायो, उत्थे कंसर्न तुसी दिओ जी। मैं तो आप एक होस्ट हाँ, मैं अपने शो की गल कर सकता। नंबर नोट कर लिया, मैं करवावांगा फोन। नवकिरण जी दी न्यूज़ सुन के बहुत फैंटास्टिक न्यूज़ पता चलती है। थैंक यू वेरी मच। धन्यवाद जी। अच्छा जड़ी गलबात ट्रूडो उन्हां दे नवे मंत्री मंडल दी आपां करनी है तो मैं आपां अगले हिस्से च भी कर लांगे, उधर थोड़ा जिहा समां चाहीदा। पर एक गल जड़ी तुहाडे नाल करनी चाहुंदा मैं ये कि कम्यूनिटी दे विच्चों ये खबर आ रही ने जिन्हां ने हुण बजुर्गां ने जां कोई प्लैन कर रहा है पंजाब नूं भारत नूं जाण लई उहदियां दियां टिकटां जिहड़ियां ने उस दे कंसर्न ने लोकां नूं 2400-2200-2400 दी इकोनमी दी इकोनमी दी इकोनमी फेयर है डायरैक्ट फ्लाइट्स दा। डायरैक्ट फ्लाइट्स कौन है? एक तो एयर इंडिया, इंडिया का नैशनल कैरीयर है, उस तो बाद एयर कनेडा साडा नैशनल कैरीयर है जिन्हों बिलियनज़ ऑफ डॉलर सरकार ने टैक्स पेयर्स दे दिते है कि सरवाइव कर जान। अच्छा तो ये स्पैशल राउट है तो उस तो बाद जब पिछली बार सितंबर अपने ये जब होया कोविड कोविड करके खज्जल खुआरी किन्नी हुई है, जिथे भी कोई बैठा लिया नहीं सकते, लिया सकते हैं इतों नहीं कर सकते। हुण जब माड़ी जी रिस्ट्रिक्शनज जड़ियाँ गईयां तो उस तो बाद जड़ियाँ वो ये महंगाई जड़ी है इहदा की कारण आ मैनू समझ नहीं लग रही। डायरैक्ट फ्लाइट्स ने जड़ियाँ वो क्यों महंगियां ने, इस दे बारे तुसी अपनी राय लैके मेरे नाल शामिल होना। एक पेड सैगमेंट मैं हुण तुहाडे लई तुहाडे सन्मुख कर दवां, रैंडी मान उगे रियल्टर गलबात करनगे ते उस तो बाद अगले हिस्से च 10 बजे तो बाद आपां गलबात करदे आं। गैट रैंडी गैट सोल्ड 604-839-6266 एक रियल्टर्स दी दुनिया दे विच रैंडी मान दा बहुत नौ है। रैंडी मान उन्हें वादा करते हैं कि तुहाडा घर जां कोई भी लिस्टिंग जिहड़ी तुसीं मेरे नाल करनी है 3 महीने दे विच ना मैं बेच सकां, उस तो बाद कोई कमीशन नहीं। रैंडी मान मेरे नाल ने। रैंडी जी स्वागत, सत श्री अकाल। सत श्री अकाल जी, सारिआं नूं हैप्पी दिवाली। वेरी गुड। अच्छा रियल्टर नहीं स्पेसिफिकली काम करदे आ, कमर्शियल वाले कमर्शियल करदे आ, लैंड डिवेलपमेंट वाले लैंड डिवेलपमेंट करदे आ, घर टाउन हाउस कॉन्डो विच नाले रेजिडेंशियल करदे आ, पर तुसीं सारे ही करदे।
ਹਾਂਜੀ ਬਸ ਸਾਡੇ ਇੱਦਾਂ ਆ ਕਿ ਮੈਂ ਆਪ ਖੁਦ ਤਾਂ ਸਾਰਾ ਨਹੀਂ ਕਰਦਾ ਸਾਡੀ ਜਿਹੜੀ ਟੀਮ ਬਣਾਈ ਉਹ ਆ ਨਾ ਉਹਦੇ ਵਿੱਚ ਹਰੇਕ ਇੰਡਸਟਰੀ ਦੇ ਵਿੱਚ ਵੀ ਉੱਥੇ ਸਾਡੇ ਕੋਲ ਹੈਗੇ ਆ ਰਾਈਟ ਸੋ ਹਰੇਕ ਸਰਵਿਸ ਲੈਂਡ ਡਿਵੈਲਪਮੈਂਟ ਹੋ ਗਏ ਪ੍ਰੀ ਸੇਲ ਤੋਂ ਹੋ ਗਏ ਕਮਰਸ਼ਲ ਤੋਂ ਹੋ ਗਏ ਆਪਣੇ ਰੈਜ਼ੀਡੈਂਸ਼ੀਅਲ ਹੋ ਗਏ ਸਾਡੇ ਟੀਮ ਦੇ ਵਿੱਚ ਆਪਾਂ ਆਪਣਾ ਬੰਦਾ ਰੱਖਿਆ ਆ ਸੋ ਹਰੇਕ ਐਕਸਪਰਟ ਸਾਡੇ ਕੋਲ ਹੈਗਾ ਆ ਸੋ ਮਤਲਬ ਕਹਿੰਦਾ ਕਿ ਜਿੰਨਾ ਮਰਜ਼ੀ ਤੁਹਾਡਾ ਆਪਣਾ ਜੋ ਵੀ ਤੁਹਾਡਾ ਕੁਐਸਚਨ ਹੋਵੇ ਜੋ ਵੀ ਤੁਹਾਡਾ ਕੰਸਰਨ ਹੋਵੇ ਜੋ ਵੀ ਤੁਹਾਡਾ ਸਰਵਿਸ ਚਾਹੀਦਾ ਤੁਹਾਨੂੰ ਅਸੀਂ ਉਹ ਪੂਰੇ ਆਪਾਂ ਨੂੰ ਸਰਵਿਸ ਪ੍ਰੋਵਾਈਡ ਕਰ ਸਕਦੇ ਹਾਂ ਜਿਹੜੀ ਮਾਰਕੀਟਿੰਗ ਆ ਮਾਰਕੀਟਿੰਗ ਟੂਲ ਇਹੋ ਜਿਹਾ ਜਿਹਦੇ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ ਲੋਕ ਸੋਸ਼ਲ ਮੀਡੀਆ 'ਤੇ ਦੇਖਦੇ ਨੇ ਤੁਹਾਡੀਆਂ ਐਡਸ ਖਾਸ ਤੌਰ 'ਤੇ ਜਿਹੜੀਆਂ ਵੀਡੀਓਜ਼ ਬਣਨ ਲੱਗੀਆਂ ਨੇ ਹਾਂਜੀ ਮੈਂ ਕੱਲ੍ਹ ਤੁਹਾਡੀ ਇੱਕ ਲਿਸਟਿੰਗ ਦੀ ਵੀਡੀਓ ਦੇਖੀ ਪੈਨੋਰਮਾ ਰਿਜ ਦੀ ਸਟੇਸ਼ਨ ਰੋਡ ਦੇ ਘਰ ਦੀ ਅਮੇਜ਼ਿੰਗ ਸੋ ਇਹ ਸਾਰੇ ਟੂਲਸ ਜਿਹੜੇ ਨੇ ਇਹ ਫਿਰ ਹੁਣ ਮਾਰਕੀਟਿੰਗ ਦੇ ਵਿੱਚ ਹਿੱਸਾ ਪੈਂਦਾ ਇਹਨਾਂ ਦਾ ਸਾਰਿਆਂ ਦਾ ਵੀਰ ਜੀ ਤੁਹਾਨੂੰ ਮੈਂ ਦੱਸਾਂ ਜਦੋਂ ਮੈਂ ਆਪਣੇ ਕੰਮ ਸ਼ੁਰੂ ਕੀਤਾ ਰਿਅਲਟੀ ਦਾ ਕੰਮ ਆਪਣੇ ਤਕਰੀਬਨ ਮੈਨੂੰ ਹੁਣ 10 ਸਾਲ ਹੋ ਗਏ ਆ 2011 ਤੋਂ ਅਸੀਂ ਲਾਇਸੈਂਸ ਲਿਆ ਸੀ ਆਪਣਾ ਉਦੋਂ ਆਪਣਾ ਜਿਹੜਾ ਸੋਸ਼ਲ ਮੀਡੀਆ ਵੀਡੀਓ ਮਾਰਕੀਟਿੰਗ ਉਹ ਆਪਣਾ ਵੈਸੇ ਇੰਨਾ ਆਪਣੇ ਮਸ਼ਹੂਰ ਨਹੀਂ ਸੀਗਾ ਰਿਅਲਟਰਸ ਜਦੋਂ ਆਪਣਾ ਕੀ ਕਰਦੇ ਸੀਗੇ ਕਿ ਆਪਣੇ ਯੂਨੋ ਫੱਟੇ ਲਾ ਦੇਣੇ ਆ ਫਲਾਇਰ ਡੰਮ ਆਪਣੇ ਭੇਜ ਦੇਣੇ ਮੇਲ ਦੇ ਥਰੂ ਇਹ ਹੀ ਚੀਜ਼ਾਂ ਚੱਲਦੀਆਂ ਸੀ ਉਦੋਂ ਮੈਂ ਕੀ ਕੀਤਾ ਕਿ ਉਦੋਂ ਆਪਣਾ ਮੈਂ ਹੁਣ ਸ਼ੁਰੂ ਮਤਲਬ ਵੈਸੇ ਜਿਹੜਾ ਮਾਰਕੀਟਿੰਗ ਵੀਡੀਓ ਮਾਰਕੀਟਿੰਗ ਹੈ ਮੈਂ ਕਹਿ ਸਕਦਾ ਕਿ ਸਭ ਤੋਂ ਪਹਿਲਾਂ ਮੈਂ ਹੀ ਮਸ਼ਹੂਰ ਇਹ ਕੀਤਾ ਕਿਉਂਕਿ ਅਸੀਂ ਉਦੋਂ ਸਾਡਾ ਨਾ ਜਿਹੜਾ ਸੋਚ ਆ ਉਹ ਹੈਗਾ ਜਿਵੇਂ ਕਹਿੰਦੇ ਆ ਨਾ ਆਊਟ ਆਫ ਦਾ ਬੋਕਸ ਥਿੰਕਿੰਗ ਰਾਈਟ ਸੋ ਜਦੋਂ ਮੈਂ ਰੀਅਲ ਸਟੇਟ ਲਾਇਸੈਂਸ ਲਿਆ ਮੈਂ ਸਾਰਾ ਕੁਝ ਦੇਖਿਆ ਮੈਂ ਕਿ ਆਪਣੇ ਅੱਜ ਕੱਲ੍ਹ ਜਿਹੜੇ ਬੰਦੇ ਆਪਣੇ ਕਰਦੇ ਆ ਰੀਅਲ ਸਟੇਟ 'ਚ ਇਹ ਕਰਦੇ ਕੀ ਆ ਯੂ ਨੋ ਹਾਊ ਆਰ ਦੇ ਮਾਰਕੀਟਿੰਗ ਆਪਣੇ ਆਪਣੇ ਜੋ ਵੀ ਲਿਸਟਿੰਗਸ ਆ ਉਹ ਆਪਣੇ ਕਿੱਥੇ ਕਿੱਦਾਂ ਬੰਦੇ ਨੂੰ ਪਹੁੰਚ ਆਪਣੇ ਕਿੱਦਾਂ ਆਉਂਦੀ ਆ ਰਾਈਟ ਸੋ ਮੈਂ ਉਦੋਂ ਫਿਰ ਸੋਚਿਆ ਕਿ ਆਪਣਾ ਹੁਣ ਸੋਸ਼ਲ ਮੀਡੀਆ ਵੀ ਹਾਲੇ ਸ਼ੁਰੂ ਹੀ ਹੁੰਦਾ ਸੀ ਮਤਲਬ ਹੈਗਾ ਸੀ ਪਰ ਮਾਰਕੀਟਿੰਗ ਦੇ ਵਿੱਚ ਉਹ ਵਾਲਾ ਉਹਨੇ ਹਾਲੇ ਕੀਤਾ ਨਹੀਂ ਸੀ ਰਾਈਟ ਉਹ ਤਾਂ ਆਪਣਾ ਹੈਲੋ ਸ਼ੈਲੋ ਦਾ ਸੀਗਾ ਸੋ ਅਸੀਂ ਉਦੋਂ ਫਿਰ ਮੈਂ ਕੀ ਕਿਹਾ ਕਿ ਮੈਂ ਕਿਹਾ ਹੁਣ ਆਪਣਾ ਜਿਹੜਾ ਸੋਸ਼ਲ ਮੀਡੀਆ ਪਲੈਟਫਾਰਮ ਆ ਇਹਦੇ ਉੱਤੇ ਮੈਂ ਆਪਣਾ ਵੀਡੀਓਆਂ ਸ਼ੁਰੂ ਕਰਨੀ ਆ ਉਹ ਤੋਂ ਮੈਂ ਫਿਰ ਆਪਣਾ ਪਹਿਲਾਂ ਤਾਂ ਆਪਣਾ ਸੀਗਾ ਵੈਰੀ ਲੋ ਬਜਟ ਮਤਲਬ ਫੋਨ ਚੱਕਣਾ ਹੈਲੋ ਸ਼ੈਲੋ ਗੈਟ ਰੈਂਡੀ ਗੈਟ ਸੋ ਕਰਨਾ ਆਪਣਾ ਟੱਪਣਾ ਯੂਨੋ ਨੱਚਣਾ ਵੀਡੀਓ ਮੋਹਰੇ ਉਹਦੇ ਨਾਲ ਬੰਦਾ ਆਪਣਾ ਮੇਰੇ ਵੀਡੀਓ ਦਾ ਕਾਫੀ ਅਟਰੈਕਸ਼ਨ ਹੋਣ ਲੱਗ ਪਈ ਆ ਉਹਦੇ ਨਾਲ ਨਾਲ ਹੀ ਨਾਲ ਆਪਣੇ ਵੀਡੀਓ ਮਸ਼ਹੂਰ ਹੋਣ ਜਿਹੜੇ ਮੇਰੇ ਆਪਣੇ ਲਿਸਟਿੰਗ ਸੀ ਨਾ ਉਹਨਾਂ ਦੇ ਉੱਤੇ ਵਿਊਜ਼ ਜ਼ਿਆਦਾ ਆਉਣਾ ਪਿਆ ਆਮ ਰੀਅਲਟਰ ਨਾਲੋਂ ਸੋ ਜਿਹੜਾ ਸਾਡਾ ਆਪਣਾ ਕਨੈਕਸ਼ਨ ਸੀ ਬੰਦਿਆਂ ਦਾ ਸੀਗਾ ਜੇ ਬਾਇਰਸ ਆਉਂਦੇ ਸੀਗੇ ਆਮ ਰੀਅਲਟਰ ਨਾਲ ਦੇ ਉਹਦੇ ਕਨੈਕਸ਼ਨ ਦੇ ਨਾਲ ਆਪਣੇ ਸਾਡੇ ਆਪਣੇ ਜਿਹੜੇ ਆਪਣੇ ਬਾਇਰ ਪਲੈਟਫਾਰਮ 'ਚ ਉਹ ਵੱਧ ਗਿਆ ਸੀਗਾ ਸੋ ਉਹਦੇ ਨਾਲ ਅਸੀਂ ਮੈਂ ਕੀ ਕਿਹਾ ਮੈਂ ਕਿਹਾ ਹੁਣ ਆਹ ਆਪਣਾ ਐਂਗਲ ਜਿਹੜਾ ਆਪਾਂ ਹੈਗਾ ਆ ਇਹ ਹੈਗਾ ਨਿਊ ਵੇਵ ਹੈ ਨਾ ਉੱਥੋਂ ਮੈਂ ਸ਼ੁਰੂ ਕੀਤਾ ਉੱਥੋਂ ਮੈਂ ਆਪਣਾ ਆਪਣਾ ਜੋ ਵੀ ਨਾਮ ਵੀ ਉੱਥੋਂ ਸ਼ੁਰੂ ਕੀਤਾ ਮਾਰਕੀਟਿੰਗ ਦਾ ਹੁਣ ਤੁਸੀਂ ਦੇਖ ਲਓ ਕਿ ਹਰੇਕ ਬੰਦਾ ਵੀਡੀਓ ਬਣਾ ਹਰੇਕ ਬੰਦਾ ਹੁਣ ਵੀਡੀਓ ਬਣਾਉਂਦਾ ਆ ਅਤੇ ਉਹਦੇ ਕਰਕੇ ਹੁਣ ਜਿਹੜਾ ਤੁਸੀਂ ਗੱਲ ਕਰਦੇ ਆ ਆਪਣੇ ਪੈਨੋਰਾਮਾ ਰਿਜ ਦੀ ਅਸੀਂ ਹੁਣ ਵੀਡੀਓ ਬਣਾਈ ਆ ਸੋ ਸਾਨੂੰ ਵੀ ਹੁਣ ਉਹਦੇ ਹਿਸਾਬ ਨਾਲ ਲੈਵਲ ਅਪ ਕਰਨਾ ਪੈਣਾ ਸੋ ਜਿਹੜੇ ਹਿਸਾਬ ਨਾਲ ਹੁਣ ਜਿੰਨੇ ਮਸ਼ਹੂਰ ਆਪਾਂ ਪਹਿਲਾਂ ਸੀਗੇ ਲੋ ਬਜਟ ਵੀਡੀਓਜ਼ ਨਾਲ ਹੁਣ ਸਾਡੇ ਜਿਹੜੇ ਵੀਡੀਓ ਹੈਗੇ ਉਹ ਹੈਗੇ ਹਾਈ ਬਜਟ ਵੀਡੀਓ ਬਿਲਕੁਲ ਰਾਈਟ ਸੋ ਆਪਣਾ ਕੋਸਟ ਅਤੇ ਮਾਰਕੀਟਿੰਗ ਦੇ ਡਰੋਨਸ ਹਰੇਕ ਚੀਜ਼ ਅਸੀਂ ਵਰਤੀ ਦੀ ਆ ਵੈਰੀ ਗੁੱਡ ਯਾ ਅੱਛਾ ਰੰਡੀ ਇੱਕ ਹੋਰ ਦੱਸਿਓ ਜਿਹੜੀ ਜਿਹੜੀ ਗਾਰੰਟੀ ਕਰਨੀ ਹੈ ਹਾਂਜੀ ਬਈ ਵੇਚਦੇ ਆਗੇ ਘਰ ਤੁਹਾਡਾ 3 ਮਹੀਨੇ 100% ਹਾਂਜੀ ਉਹ ਉਹਦਾ ਉਹਦਾ ਹੁਣ ਤੱਕ ਤਜਰਬਾ ਦੱਸੋ ਪਿਛਲੇ 10 ਸਾਲਾਂ ਦਾ ਜਿਹੜਾ ਕਰਦੇ ਹੋ ਗਾਰੰਟੀ ਕਰਦੇ ਹੋ ਵਿਕ ਜਾਂਦਾ ਸਾਰਾ ਵਿਕ ਜਾਂਦੀ ਹਾਂਜੀ ਸਾਡੇ ਹਰੇਕ ਲਿਸਟਿੰਗ ਵਿਕਦੀ ਆ ਸਾਡੇ ਜਿਹੜੀ ਗਾਰੰਟੀ ਹੈ ਇਹ ਗਾਰੰਟੀ ਐਕਚੁਅਲੀ ਮੈਂ ਸ਼ੁਰੂ ਕੀਤੀ ਸੀ ਜਦੋਂ ਆਪਣੇ ਮਾਰਕੀਟ ਮਰਜੀ ਸਲੋ ਹੋਈ ਸੀ ਜਦੋਂ ਸਲੋ ਹੋਈ ਸੀ ਮਾਰਕੀਟ ਉਦੋਂ ਆਪਣੇ ਤਕਰੀਬਨ ਘਰ 6-7-8 ਮਹੀਨੇ ਖੜੇ ਰਹੇ ਸੀਗੇ ਤਕਰੀਬਨ 2018 ਦੇ ਵਿੱਚ 2017-2018 ਉਦੋਂ ਮੈਂ ਇਹ ਆਪਣਾ ਕੀਤਾ ਸੀਗਾ ਸ਼ੁਰੂ ਸੋਲਡ ਇਨ 3 ਜਾਂ ਸੋਲਡ ਫੋਰ ਫ੍ਰੀ ਮੇਰਾ ਮਤਲਬ ਕਹਿਣ ਦਾ ਕਿ 3 ਮਹੀਨਿਆਂ ਦੇ ਵਿੱਚ 90 ਦਿਨਾਂ ਦੇ ਵਿੱਚ ਜੇ ਮੈਂ ਤੁਹਾਡਾ ਘਰ ਨਾ ਵੇਚੂੰ ਤਾਂ ਜਿਹੜੀ ਮੇਰੀ ਲਿਸਟਿੰਗ ਦੀ ਆਪਣੀ ਕਮਿਸ਼ਨ ਆ ਹੈ ਨਾ ਉਹ ਐਬਸੋਲੂਟਲੀ ਮੁਕਤ ਫ੍ਰੀ ਮੈਂ ਕੋਈ ਨਾ ਚਾਰਜ ਕਰੂੰ ਕੋਸਟ ਮੇਰਾ ਉਨਾ ਹੀ ਰਹੂਗਾ ਮਾਰਕੀਟਿੰਗ ਤੁਹਾਡਾ ਐਕਸਪੈਂਸ ਉਨਾ ਹੀ ਕਰੀ ਜਾਊਂਗਾ ਮਤਲਬ ਜਿਹੜਾ ਆਮ ਹੁੰਦਾ ਹੀ ਆ ਰਾਈਟ ਪਰ ਜਿਹੜਾ ਤੁਹਾਡਾ ਆਪਣਾ ਫੀਸ ਆ ਉਹ ਆਪਣੇ ਬਿਲਕੁਲ ਹੀ ਫ੍ਰੀ ਕਿਉਂਕਿ ਮੈਨੂੰ ਪਤਾ ਸੀਗਾ ਕਿ ਸਾਡਾ ਜਿਹੜਾ ਆਪਣਾ ਮਾਰਕੀਟਿੰਗ ਦਾ ਲੈਵਲ ਹੈਗਾ ਜੋ ਅਸੀਂ ਕਰਦੇ ਹਾਂ ਅੱਜ ਕੱਲ੍ਹ ਜਿੱਥੇ ਤਾਈਂ ਸਾਡਾ ਆਪਣਾ ਪਹੁੰਚ ਹੈਗਾ ਆ ਹੈ ਨਾ ਮੈਨੂੰ ਪਤਾ ਸੀ ਕਿ ਗਾਰੰਟੀ ਮੈਂ ਤੁਹਾਡਾ ਘਰ 90 ਦਿਨ ਦੇ ਵਿੱਚ 3 ਮਹੀਨੇ ਦੇ ਵਿੱਚ ਵੇਚ ਹੀ ਦੇਣਾ ਵਿਕ ਜਾਂਦਾ ਸੋ ਰਿਸਕ ਥੋੜ੍ਹਾ ਸੀ ਹਾਲੇ ਤਾਈਂ ਤਾਂ ਮੈਂ ਕਿਸੇ ਨੂੰ ਕੋਈ ਫ੍ਰੀ ਦਿੱਤਾ ਨਹੀਂ ਕਿਉਂਕਿ ਸਾਡੇ ਘਰ ਆਲਵੇਜ਼ ਵਿਦ ਇਨ 90 ਦਿਨ ਉਹਨੂੰ ਵਿਕ ਜਾਂਦਾ ਅੱਛਾ ਇੱਕ ਪ੍ਰੀ ਸੈਲ ਦੇ ਬਾਰੇ ਅੱਜ ਮੈਂ ਗੱਲ ਕਰਨੀ ਹੈ ਤੁਹਾਨੂੰ ਡਾਊਨ ਟਾਊਨ ਦੇ ਵਿੱਚ ਬਹੁਤ ਟਾਵਰ ਆ ਰਹੇ ਨੇ ਰੈਂਡੀ ਹਾਂਜੀ ਸਾਰੇ ਵੇਚ ਰਹੇ ਨੇ ਪ੍ਰੀ ਸੈਲ ਤੇ ਕਿਤੇ ਕਿਤੇ ਜਿਹੜਾ ਬਾਇਰ ਹੈ ਉਹਦੇ ਮਨ 'ਚ ਇਹ ਆ ਵੀ ਜੇ 15 ਟਾਵਰ ਇਕੱਠੇ ਆ ਗਏ ਤੇ ਸੇ 5000 ਯੂਨਿਟਸ ਇਕੱਠੇ ਆ ਗਏ
ਤੇ ਕਈ ਜਿਹੜੇ ਅਸਾਈਨਮੈਂਟ ਵਾਲੇ ਨੇ ਉਹ ਕਿਵੇਂ ਹੋ ਗਈ? ਹੁਣ ਜਿਹੜਾ ਤੁਸੀਂ ਮੈਲਰੋਜ਼ ਦੀ ਗੱਲ ਕਰ ਰਹੇ ਹੋ, ਇਸ ਦੇ ਬਾਰੇ ਦੱਸੋ, ਇਹ ਪ੍ਰੋਜੈਕਟ ਦੇ ਬਾਰੇ, ਅਤੇ ਪ੍ਰੀ ਸੈੱਲ ਜਿਹੜੀ ਕਰਦੇ ਹੋ ਉਹਦੇ ਬਾਰੇ ਦੱਸੋ। ਸੋ ਜੇ ਪ੍ਰੀ ਸੈੱਲ, ਹੁਣ ਤੁਹਾਨੂੰ ਵੀ ਪਤਾ ਕਿ ਪ੍ਰੀ ਸੈੱਲ ਹੁਣ ਕਾਫੀ ਮਸ਼ਹੂਰ ਹੋਣ ਪਿਆ ਕਰਕੇ ਜਿਹੜੇ ਆਪਣੇ ਆਮ ਬੰਦਿਆਂ ਦਾ ਇਨਵੈਸਟਮੈਂਟ ਓਪਰਚੁਨਿਟੀ ਇਨ ਦ ਰੀਅਲ ਸਟੇਟ ਮਾਰਕੀਟ ਹੁਣ ਕਾਫੀ ਘੱਟ ਗਈ ਆ। ਮੈਂ ਕਿਹਾ ਕਿ ਹੁਣ ਪ੍ਰਾਈਸ ਤੁਸੀਂ ਦੇਖ ਲਓ, ਆਮ ਜਿਹੜੇ ਢੋਣ ਵਾਲੇ ਘਰ ਤਾਂ ਤਕਰੀਬਨ 11-12 lakh ਤੇ ਹੋ ਗਏ ਆ, ਰਾਈਟ? ਸੋ ਜਿਹੜਾ ਆਮ ਬੰਦਾ ਇਨਵੈਸਟਮੈਂਟ ਵਾਲਾ ਹੈਗਾ ਆ, ਉਹਨਾਂ ਤੋਂ ਉਹ ਪਹੁੰਚ ਹੁਣ ਹੈ ਨਹੀਂ, ਰਾਈਟ? ਜਿਹੜੇ ਪ੍ਰੀ ਸੇਲ ਦੇ ਵਿੱਚ ਆ, ਉਹ 'ਚ ਤੁਹਾਨੂੰ ਪਤਾ ਆ ਕਿ ਕੋਈ ਆਪਣੀ ਸਾਨੂੰ ਮੋਰਗੇਜ ਦੀ ਲੋੜ ਨਹੀਂ ਹੈਗੀ, ਰਾਈਟ? ਮੋਰਗੇਜ ਵੀ ਜਿਸ ਤੁਸੀਂ ਲੈਣਾ ਉਹ ਹੈਗਾ ਤਕਰੀਬਨ 2-3-4 ਸਾਲ ਬਾਅਦ, ਰਾਈਟ? ਜਦੋਂ ਆਪਣੀ ਕੰਪਲੀਸ਼ਨ ਹੋਣੀ ਆ। ਹੁਣ ਜੇ ਤੁਹਾਡੇ ਕੋਲ ਆਪਣਾ ਹੋਰ ਜਿਹੜਾ ਡਿਪੋਜ਼ਿਟ ਡਾਊਨ ਪੇਮੈਂਟ ਹੈਗਾ ਆ, ਉਹੀ ਇਨਵੈਸਟਮੈਂਟ ਕਰ ਲਓ, ਅਤੇ ਉਸ ਤੋਂ ਬਾਅਦ ਜੇ ਜਾਂ ਆਪਣਾ ਅਸਾਈਨਮੈਂਟ ਕਰ ਲਓ, ਜਾਂ ਇਹਦੇ ਉੱਤੇ ਕੰਪਲੀਟ ਕਰ ਲਓ। ਐਂਡ ਦਾ ਡੇ ਤੁਹਾਡਾ ਆਪਣਾ ਪੈਸੇ ਬਣਨੇ ਬਣਨੇ ਆ। 2-3 saal ਡਿਪੈਂਡ ਕਰਦਾ ਪ੍ਰੋਜੈਕਟ ਦਾ, ਹਰੇਕ ਪ੍ਰੋਜੈਕਟ ਡਿਫਰੈਂਟ ਹੁੰਦਾ ਆ, ਡਿਪੈਂਡ ਕਰਦਾ ਕਿ ਉਹ ਪ੍ਰੋਜੈਕਟ ਦੇ ਆਪਣਾ ਟਾਈਮ ਲਾਈਨ ਕੀ ਆ, ਰਾਈਟ? ਸੋ ਉਹਦੇ ਵਿੱਚ ਇੱਦਾਂ ਆ ਕਿ ਜੋ ਬੰਦਾ ਆਪਣਾ ਇਨਵੈਸਟਮੈਂਟ ਕਰ ਲੈਂਦਾ, ਹੁਣ ਆਪਣੇ 5,000 ਘਰ ਜੇ ਆ ਵੀ ਗਏ ਕੌਂਡੋ, ਜਿਹੜੇ ਹਿਸਾਬ ਨਾਲ ਸਾਡਾ ਜਿਹੜਾ ਡਿਮੈਂਡ ਚੱਲਦਾ ਆ, ਬਿਲਕੁਲ ਓਕੇ, ਜਿਹੜੇ ਹਿਸਾਬ ਨਾਲ ਹੁਣ ਡਿਮੈਂਡ ਚੱਲਦਾ, ਜਿਹੜੇ ਹਿਸਾਬ ਨਾਲ ਇਮੀਗ੍ਰੇਸ਼ਨ ਇੱਥੇ ਆਉਣੀ ਆ, ਜਿਹੜੇ ਹਿਸਾਬ ਨਾਲ ਬੰਦਿਆਂ ਨੂੰ ਹੁਣ ਘਰ ਚਾਹੀਦੇ ਆ, ਰਾਈਟ? ਉਹ ਜਿਹੜਾ ਡਿਮਾਂਡ ਆ ਨਾ, ਉਹ ਹਾਲੇ ਤੇ ਉੱਤੇ ਹੀ ਵਿਨਿੰਗ ਫਿਲ ਹੋਣੇ। ਜੇ 5,000 ਘਰ ਵੀ ਤੁਸੀਂ ਆਪਣੇ ਭਾ ਦੋ, 5,000 ਟੋਟਲ ਯੂਨਿਟ, ਜੇ 15 ਡਾਲ ਨਹੀਂ ਬਣਨੀ ਆਪਣੇ, ਜਿਸ ਹਿਸਾਬ ਨਾਲ ਆਪਣਾ ਡਿਮਾਂਡ ਆ ਹੁਣ, ਅੱਜ ਕੱਲ੍ਹ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਆਪਣਾ ਪ੍ਰੋਡਕਟ ਆਉਂਦਾ ਆ, ਆਪਣੇ ਜਿਹੜਾ ਆਪਣਾ ਸਪਲਾਈ ਆ, ਉਹ ਆਪਣਾ ਬਰਾਬਰ ਨਹੀਂ ਹੈਗਾ। ਮਤਲਬ ਕਹਿੰਦਾ ਸਪਲਾਈ ਹਾਲੇ ਵੀ ਸ਼ੋਰਟ ਆ, ਗਾਂ ਵੀ ਸ਼ੋਰਟ ਹੋਣੀ ਆ, ਫਿਊਚਰ 'ਚ ਵੀ ਸ਼ੋਰਟ ਹੋਊਗਾ, ਕਿਉਂਕਿ ਜਿਹੜੇ ਆਪਣੇ ਇਮੀਗ੍ਰੇਸ਼ਨ ਅਤੇ ਆਪਣੇ ਬੰਦਿਆਂ ਦਾ ਆਪਣਾ ਅਬਿਲਿਟੀ ਟੂ ਬਾਏ ਇਨਵੈਸਟਰਸ ਉਹਨਾਂ ਵੱਲੋਂ ਜੋ ਵੀ ਹੈਗਾ, ਉਹਦਾ ਡਿਮਾਂਡ ਹਾਲੇ ਆਪਣਾ ਵੈਰੀ ਹਾਈ ਆ। ਸੋ ਐਮਐਲ ਐਮਪੋਰੀਓ ਦੇ ਆ, ਮੈਲਰੋਜ਼ ਦੀ ਜਿਹੜੀ ਲਿਵਿੰਗ ਹੈ, ਮੈਲਰੋਜ਼ ਤਾਂ ਹੋ ਗਿਆ ਆਪਣਾ, ਹੁਣ ਹੈਗਾ ਵਿਕਟਰ, ਵਿਕਟਰ ਲਿਵਿੰਗ। ਹਾਂਜੀ, ਵਿਕਟਰ, ਵਿਕਟਰ ਦਾ ਚੱਲਦਾ ਹੋਣਾ। ਹਾਂ ਹਾਂ, ਓਕੇ, ਵਿਕਟਰ ਦੇ ਬਾਰੇ ਦੱਸਿਓ। ਤਕਰੀਬਨ ਹੈਗੇ 250 homes, ਠੀਕ ਹੈ? ਤੇ ਇਹ ਆਪਣੇ ਇਹਦੇ ਵਿੱਚੋਂ ਆਪਣੇ ਤੁਹਾਡੇ ਕੋਲ ਤਕਰੀਬਨ 120 ਘਰ ਹੈਗੇ ਆ, ਜਿਹੜੇ 4 lakh ਤੋਂ ਥੱਲੇ ਥੱਲੇ ਹੋ ਗਏ, ਰਾਈਟ? ਇਹਨਾਂ ਦਾ ਡਿਪੋਜ਼ਿਟ ਸਟਰਕਚਰ ਵੀ ਤੁਸੀਂ ਆਪਣੇ ਤਕਰੀਬਨ ਸਿਕਿਓਰ ਕਰ ਸਕਦੇ ਹੋ ਵਿਦ ਓਨਲੀ 20,000 ਡਾਊਨ। ਓਕੇ, ਰਾਈਟ? ਸੋ ਉਹਦੇ ਨਾਲ ਇਹ ਆ ਕਿ ਹੁਣ ਤੁਹਾਨੂੰ ਪਤਾ ਹੀ ਆ ਕਿ ਇਟਸ ਅ ਵੈਰੀ ਹਾਈ ਕੁਆਲਿਟੀ ਪ੍ਰੋਡਕਟ, ਹੈ ਨਾ? ਹੁਣ ਇਹਨੇ ਕੀ ਕੀਤਾ ਆ ਕਿ ਜਿਹੜਾ ਲੋਅ ਰਾਈਜ਼ ਨਹੀਂ ਕੀਤਾ ਆ, ਮੇਡ ਇਟ ਅ ਲੋਟ ਮੋਰ ਅਫੋਰਡੇਬਲ, ਰਾਈਟ? ਸੋ ਆਮ ਬੰਦਾ ਜਿਹੜਾ ਹੁਣ ਇਨਵੈਸਟਰ ਤਾਂ ਠੀਕ ਹੈ, ਪਰ ਜਿਹੜੇ ਬੰਦੇ ਨੇ ਆਪਣਾ ਘਰ ਵੀ ਸਿਕਿਓਰ ਕਰਨਾ ਆ, ਉਹਨਾਂ ਨੂੰ ਪਤਾ ਕਿ ਆਪਣੇ ਇਸ ਪ੍ਰੋਡਕਟ ਦੇ ਵਿੱਚ, ਇਸ ਬਾਇਰ ਦੀ ਸਿਚੁਏਸ਼ਨ ਦੇ ਵਿੱਚ ਆਹ ਬੰਦੇ ਹੈਗੇ ਆ ਜਿਹਨਾਂ ਨੂੰ ਆਪਣੇ ਤਕਰੀਬਨ 4 lakh ਔਰ ਬਲੋ ਦੀ ਲੋੜ ਹੈਗੀ ਆ। ਸੋ ਤਾਂ ਹੀ ਉਹਨੇ ਆਪਣੇ ਤਕਰੀਬਨ 120 ਘਰ ਆਪਣੇ ਪਾਏ ਵਾ ਇਨ ਦੈਟ ਬਜਟ। ਸੋ ਆਮ ਬੰਦਾ ਵੀ ਆਪਣਾ ਘਰ ਐਟਲੀਸਟ ਸਮ ਟਾਈਪ ਆਫ ਇਨਵੈਸਟਮੈਂਟ ਜਾਂ ਆਪਣਾ ਹੋਮ ਓਨਰਸ਼ਿਪ ਉਹ ਸਿਕਿਓਰ ਕਰ ਸਕਦੇ। ਜੇ ਕੌਂਡੋ ਜੇ ਹਾਈ ਰਾਈਜ਼ 'ਚ ਜਾਂਦੇ ਹੋ ਤਾਂ 70-80 ਹਜ਼ਾਰ ਹੁੰਦਾ, ਇਹਦੇ 'ਚ 10-20 ਹਜ਼ਾਰ ਦੇ ਨਾਲ ਤੁਸੀਂ ਬੁੱਕ ਕਰਦੇ ਹੋ। ਅਖੀਰ ਦਾ ਮੈਸੇਜ ਕੀ ਆ ਅਤੇ ਫੋਨ ਨੰਬਰ? ਸੋ ਅਖੀਰ ਦਾ ਮੈਸੇਜ ਇਹੀ ਆਪਾਂ, ਜੇ ਤਾਂ ਤੁਸੀਂ ਆਪਣਾ ਘਰ ਵੇਚਣਾ, ਐਕਸਪੈਸ਼ਲੀ ਇਨ ਦੀਸ ਟਾਈਮਸ, ਹੈ ਨਾ, ਸਾਡਾ ਗਰੰਟੀ ਹੈਗਾ ਸੋਲਡ ਇਨ 3 ਐਂਡ ਸੋਲਡ ਫੋਰ ਫ੍ਰੀ, ਠੀਕ ਹੈ? ਇਟਸ ਆਲਵੇਜ਼ ਬੀਨ ਦੇਅਰ। ਸੋ ਜਦੋਂ ਵੀ ਮਰਜ਼ੀ ਹਾਈ ਮਾਰਕੀਟ ਲੋਅ ਮਾਰਕੀਟ ਆਪਾਂ ਗਰੰਟੀ ਤੋਂ ਕਰਦੇ ਹਾਂ, 3 ਮਹੀਨੇ 'ਚ ਵੇਚਦੇ ਹਾਂ। ਅੱਜ ਕੱਲ੍ਹ ਤਾਂ ਜੇ 3 ਨੂੰ ਤੁਸੀਂ ਬਣਾ ਦਿਓ 30, ਮਤਲਬ ਕਹਿੰਦੇ ਉਹ ਗਰੰਟੀ ਹੈਗੀ ਆ। ਇਹ ਦੂਜੀ ਆਪਣੇ ਵਿਕਟਰ ਦਾ, ਜੇ ਤੁਸੀਂ ਆਪਣਾ ਕਰਨਾ ਬੁੱਕ, ਪਲੀਜ਼ ਗੋ ਟੂ liveatvictor.ca, ਠੀਕ ਆ? ਸੋ ਲਿਵ ਐਟ ਵਿਕਟਰ VIKTOR, ਰਾਈਟ, .ca, ਉੱਥੋਂ ਆਪਣਾ ਬੁੱਕ ਕਰੋ। ਪ੍ਰੀ ਸੇਲ ਹੁਣ ਆਪਣੇ ਸ਼ੁਰੂ ਹੋਣ ਲੱਗੇ ਆ, ਅਤੇ ਜਿਹੜੇ ਵੀ ਸਾਡੇ VIP ਫਸਟ ਬਾਇਰਸ ਹੋ ਗਿਆ, ਉਹਨਾਂ ਨੂੰ ਆਪਣਾ ਅਸੀਂ ਟਾਈਮ ਦਊਂਗੇ, ਦਿਖਾ ਲਉਂਗੇ, ਅਤੇ ਉਹਨਾਂ ਨੂੰ ਪਹਿਲਾਂ ਸਭ ਪਬਲਿਕ ਤੋਂ ਪਹਿਲਾਂ ਉਹਨੂੰ ਆਪਾਂ ਓਪਰਚੁਨਿਟੀ ਦਊਂਗੇ ਕਿ ਤੁਸੀਂ ਆਪਣਾ ਬੁੱਕ ਕਰ ਲਓ, ਠੀਕ ਆ? ਫੋਨ ਨੰਬਰ ਸਾਨੂੰ ਕਰੋ 604-839-6266, 604-839-MANN, ਸਵੇਰੇ ਜਦ ਜਾਂਦਾ ਮੈਂ ਵੇਖਦਾ 4 ਡੌਗ ਲੈ ਕੇ ਰੈਂਡੀ ਮਾਨ ਲੰਘਦਾ ਸਵੇਰੇ, ਮੈਂ ਵੇਖਦਾ ਹਰ ਰੋਜ਼। ਅਮੇਜ਼ਿੰਗ, ਥੈਂਕ ਯੂ ਭਾਜੀ, ਥੈਂਕ ਯੂ, ਥੈਂਕ ਯੂ। ਹੁਣ ਇੱਕ ਗੱਲਬਾਤ ਜਿਹੜੀ ਕਰਨੀ ਹੈ ਮੈਂ, ਉਹ ਕਰਨੀ ਹੈ ਯੂਥ ਹੈਲਪਿੰਗ ਯੂਥ। ਇੱਥੇ ਦੇ ਸਾਡੇ ਜਿਹੜੇ ਬੱਚੇ ਨੇ ਉਹ ਕਮਿਊਨਿਟੀ ਦੇ ਵਿੱਚ ਜਾਂ ਸਾਂਝੇ ਕੰਮਾਂ ਦੇ ਵਿੱਚ ਕਿੰਨਾ ਕੁ ਕੰਮ ਕਰਦੇ ਹੈ, ਇਸ ਦੇ ਲਈ ਇਹ ਔਰਗੇਨਾਈਜੇਸ਼ਨ ਇੱਕ ਬਣੀ ਜਿਹੜੀ ਜਵਾਕਾਂ ਨੇ ਬਣਾਈ ਸਾਡਿਆਂ ਨੇ, ਯੂਥ ਹੈਲਪਿੰਗ ਯੂਥ। ਅਤੇ
ਇਹ 5 ਵਲੰਟੀਅਰਸ ਦੇ ਨਾਲ ਸ਼ੁਰੂ ਹੋਇਆ, ਹਾਈ ਸਕੂਲ ਸਟੂਡੈਂਟਸ ਨੇ, ਅਤੇ ਇਹ ਹੁਣ BC ਚਿਲਡਰਨ ਹੋਸਪਿਟਲ ਨੂੰ ਫੰਡ ਰੇਜ਼ਿੰਗ ਇਹਨਾਂ ਨੇ ਪਿਛਲੇ ਦਿਨੀਂ ਕੀਤਾ, ਅਤੇ ਜਿਹਦੇ ਵਿੱਚ $31,000 ਇਕੱਠਾ ਕੀਤਾ, ਹੁਣ ਤੱਕ $2,00,000 ਇਕੱਠਾ ਕਰ ਚੁੱਕੇ ਨੇ। ਸੋ ਯੂਥ ਹੈਲਪਿੰਗ ਯੂਥ ਸੁਸਾਇਟੀ ਤੋਂ ਅਰਸ਼ ਪਟਾਰੀਆ ਗੱਲਬਾਤ ਕਰਨਗੇ, ਅਤੇ BC ਚਿਲਡਰਨ ਹੋਸਪਿਟਲ ਤੋਂ ਰਵੀ ਸ਼ਾਰਦਾ ਗੱਲਬਾਤ ਕਰਨਗੇ। ਅਰਸ਼ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਛਾ, ਮੈਂ ਤੁਹਾਡੀ ਇਸ ਔਰਗੇਨਾਈਜੇਸ਼ਨ ਬਾਰੇ ਪੜ੍ਹ ਰਿਹਾ ਸੀ ਅਰਸ਼, ਇਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ, ਇਹ ਕਿਸ ਤਰ੍ਹਾਂ ਸ਼ੁਰੂ ਕੀਤੀ, ਕਦ ਸ਼ੁਰੂ ਕੀਤੀ, ਹੁਣ ਤੱਕ ਕੀ ਕੰਮ ਕੀਤਾ? ਅਸੀਂ 2012 ਦੇ ਵਿੱਚ ਸ਼ੁਰੂ ਹੋਏ ਸੀ, ਜਦੋਂ 5 ਹਾਈ ਸਕੂਲ ਦੇ ਫਰੈਂਡ ਇਕੱਠੇ ਹੋਏ ਤਾਂ ਉਹਨਾਂ ਨੇ ਡਿਸਾਈਡ ਕੀਤਾ ਵੀ ਉਹਨਾਂ ਨੇ ਇੱਕ ਔਰਗੇਨਾਈਜੇਸ਼ਨ ਸ਼ੁਰੂ ਕਰਨਾ, ਜੇ ਯੂਥ ਨੇ ਰਨ ਕਰਨਾ ਤੇ ਯੂਥ ਨੇ ਬੈਨੀਫਿਟ ਕਰਨਾ ਆ। ਤਾਂ ਅਸੀਂ ਹੁਣ 10 ਸਾਲ ਹੋ ਗਏ, ਹਰੇਕ ਸਾਲ ਅਸੀਂ ਚਿਲਡਰਨ ਹੋਸਪਿਟਲ ਦੀ ਇੱਕ ਫੰਡ ਰੇਜ਼ਰ ਕਰਦੇ ਹਾਂ। ਟੋਟਲ ਹੁਣ $2,00,000 ਹੋ ਗਏ ਇਕੱਠੇ ਚਿਲਡਰਨ ਹੋਸਪਿਟਲ ਲਈ। ਤਾਂ ਸਾਡਾ ਗੋਲ ਆਹ ਹੀ ਹੈ ਵੀ ਆਪਾਂ ਕਮਿਊਨਿਟੀ ਨੂੰ ਇੰਪਰੂਵ ਕਰੀਏ, ਤਾਂ ਆਪਾਂ ਦਿਖਾਈਏ ਸਾਨੂੰ ਜਿਹੜੇ ਸਰੀ ਦੀ ਯੂਥ ਆ, ਸਾਡੀ ਕਮਿਊਨਿਟੀ ਦੀ ਯੂਥ ਆ, ਕੁਛ ਚੰਗਾ ਕਰ ਸਕਦੇ ਆ। ਵੈਰੀ ਗੁੱਡ ਅਰਸ਼, ਤੇ ਹੁਣ ਔਰਗੇਨਾਈਜੇਸ਼ਨ ਇਹ ਸੁਸਾਇਟੀ ਕਿੱਡੀ ਵੱਡੀ ਹੋ ਗਈ, ਕਿੰਨੇ ਵਾਲੰਟੀਅਰ ਨੇ ਜੇ ਹੁਣ? ਹੁਣ ਤਾਂ ਮੈਨੂੰ ਲੱਗਦਾ ਐਟਲੀਸਟ 50 ਤਾਂ ਹੋਣੇ ਆ। ਹਰੇਕ ਸਾਲ ਹੋਰ ਲੋਕੀ ਆਏ ਜਾਂਦੇ ਆ, ਹੋਰ ਕਰਨਾ ਚਾਹੁੰਦੇ ਵਾਲੰਟੀਅਰ ਸਾਡੇ ਨਾਲ। ਵੈਰੀ ਗੁੱਡ। ਤੇ ਤੁਸੀਂ ਹੁਣ ਤੁਸੀਂ ਆਬਵੀਅਸਲੀ ਸਕੂਲ ਤੋਂ ਤਾਂ ਹੁਣ ਹਾਈ ਸਕੂਲ ਚੋਂ ਨਿਕਲ ਗਏ, ਤੇ ਹੁਣ ਕੀ ਕਰ ਰਹੇ ਹੋ ਤੁਸੀਂ? ਮੈਂ ਫੁੱਲ ਟਾਈਮ ਅਕਾਊਂਟਿੰਗ ਦਾ ਸਟੂਡੈਂਟ ਤੇ ਫੁੱਲ ਟਾਈਮ ਮੋਰਗੇਜ ਕੰਸਲਟੈਂਟ। ਵੈਰੀ ਗੁੱਡ, ਵੈਰੀ ਗੁੱਡ। ਹੋਲਡ ਕਰੋ, ਤੇ ਨਾਲ ਹੀ ਰਵੀ ਸ਼ਾਰਦਾ ਨਾਲ ਵੀ ਆਪਾਂ ਗੱਲ ਕਰੀਏ। ਸ਼ਾਰਦਾ ਜੀ, ਸਵਾਗਤ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਿਸਟਰ ਗਿੱਲ। ਅੱਛਾ, ਮੈਂ ਅਰਸ਼ ਨਾਲ ਗੱਲ ਕਰ ਰਿਹਾ ਸੀ। ਬਹੁਤ ਵਧੀਆ ਇਨੀਸ਼ੀਏਟਿਵ ਸਾਡੇ ਇਹਨਾਂ ਜਵਾਕਾਂ ਨੇ ਲਿਆ 10 ਸਾਲ ਪਹਿਲਾਂ, ਯੂਥ ਹੈਲਪਿੰਗ ਯੂਥ, ਅਤੇ ਬਹੁਤ ਵਧੀਆ ਇੱਕ ਔਰਗੇਨਾਈਜੇਸ਼ਨ ਬਣਾ ਲਈ। ਅਰਸ਼, ਹੁਣ ਇਹ 10 ਸਾਲ ਦੇ ਪਹਿਲਾਂ ਜਿਹੜੇ ਹਾਈ ਸਕੂਲ ਦੇ ਬੱਚੇ ਸੀ, ਹੁਣ ਪ੍ਰੋਫੈਸ਼ਨਲ ਡਿਗਰੀਜ਼ ਨਾਲ ਕਰ ਰਹੇ ਨੇ, ਨਾਲ ਤੁਹਾਡੇ ਇਸ ਜਿਹੜਾ ਬੱਚਿਆਂ ਦਾ ਇੱਕੋ ਇੱਕ ਸਾਡੇ BC ਦਾ ਚਿਲਡਰਨ ਹੋਸਪਿਟਲ ਫਾਊਂਡੇਸ਼ਨ ਹੈ, ਉਹਦੇ ਲਈ ਕੰਮ ਕਰ ਰਹੇ ਨੇ, ਤੁਸੀਂ ਵੀ ਆਪਣਾ ਤਜ਼ਰਬਾ ਇਹਨਾਂ ਨਾਲ ਸਾਂਝਾ ਕਰੋ। ਐਬਸੋਲੂਟਲੀ ਮਿਸਟਰ ਗਿੱਲ। ਮਿਸਟਰ ਗਿੱਲ, ਮੈਂ ਔਰਗੇਨਾਈਜੇਸ਼ਨ BC ਚਿਲਡਰਨ ਹੋਸਪਿਟਲ ਜੁਆਇਨ ਕੀਤਾ ਸੀਗਾ, ਅਬਾਊਟ 2.5 ਸਾਲ ਹੋ ਗਏ ਮੈਨੂੰ ਜੀ। ਤੇ ਜਦੋਂ ਮੈਂ ਹੋਸਪਿਟਲ ਜੁਆਇਨ ਕੀਤਾ, ਮੈਨੂੰ ਪਤਾ ਲੱਗਿਆ ਸੀਗਾ ਕਿ ਬੱਚੇ ਨੇ ਜਿਹੜੇ ਸਰੀ ਦੇ, ਉਹ ਇਕੱਠੇ ਹੋ ਕੇ ਇੱਕ ਗਾਲਾ ਕਰਦੇ ਨੇ, ਜਿਹੜੇ ਫੰਡ ਰੇਜ਼ ਕਰਦੇ ਨੇ। ਤੇ ਮੈਨੇ ਕਿਹਾ ਚਲੋ ਠੀਕ ਆ, ਕਾਫੀ ਲੋਕੀ ਹੈਲਪ ਕਰਦੇ ਹੋਸਪਿਟਲ ਦੀ, ਇਹ ਵੀ ਇੱਕ ਹੋਰ ਗਰੁੱਪ ਹੈਗਾ। ਲੇਕਿਨ ਜਦੋਂ ਮੈਂ ਇਸ ਗਰੁੱਪ ਬਾਰੇ ਜਾਣਨਾ ਸ਼ੁਰੂ ਕੀਤਾ, ਪਤਾ ਲੱਗਣਾ ਸ਼ੁਰੂ ਹੋਇਆ ਕਿ ਬੱਚੇ ਐਕਚੁਅਲ ਦੇ ਵਿੱਚ ਕਰਦੇ ਕੀ ਨੇ, ਇਹ ਕਿਵੇਂ ਫੰਡ ਰੇਜ਼ ਕਰਦੇ ਨੇ। ਆਈ ਵਾਸ ਸੋ ਇੰਪ੍ਰੈਸਡ ਐਂਡ ਆਈ ਐਮ ਐਕਚੁਅਲੀ ਇੰਸਪਾਇਰਡ। ਇੰਪ੍ਰੈਸ ਇਜ਼ ਅ ਰੋਂਗ ਵਰਡ, ਆਈ ਥਿੰਕ ਆਈ ਐਮ ਇੰਸਪਾਇਰਡ। ਉਹਦਾ ਰੀਜ਼ਨ ਇਹ ਹੈਗਾ ਕਿ ਇਹ ਬੱਚੇ ਨੇ ਮਿਸਟਰ ਗਿੱਲ ਘਰਾਂ ਦੇ ਉੱਤੇ ਕੋਵਿਡ ਤੋਂ ਪਹਿਲਾਂ ਘਰਾਂ ਦੇ ਵਿੱਚ ਜਾ ਕੇ ਆਪਣੀ ਨੇਬਰਹੁੱਡ ਦੇ ਵਿੱਚ ਡੋਰ ਨੌਕਿੰਗ ਕਰਨੀ, ਲੋਕਾਂ ਕੋਲੋਂ ਪੈਸੇ ਮੰਗਣੇ, ਕਿਸੇ ਨੇ $1 ਦੇਣਾ, ਕਿਸੇ ਨੇ $5 ਦੇਣੇ, ਆਪਣੇ ਫਰੈਂਡਸ ਫੈਮਿਲੀਜ਼ ਦੇ ਕੋਲ ਜਾ ਕੇ BC ਚਿਲਡਰਨਸ ਦੇ ਵਿੱਚ ਜਿਹੜੀ ਹੈਲਥ ਦੀ ਪੈਸੇ ਇਕੱਠੇ ਕਰਨੇ, ਉਹਨਾਂ ਤੋਂ ਸਪੋਂਸਰਸ਼ਿਪਸ ਲੈਣੀਆਂ, ਉਹਨਾਂ ਨੂੰ ਟਿਕਟਸ ਵੇਚਣੀਆਂ, ਆਪਣੇ ਸਕੂਲ ਦੇ ਫਰੈਂਡਸ ਦੇ ਅੱਗੇ ਸੋਸ਼ਲ ਸਰਕਲ ਨੂੰ ਜਾ ਕੇ ਕੰਟੈਕਟ ਕਰਨਾ। ਐਂਡ ਇਸੇ ਰੀਜ਼ਨ ਕਰਕੇ ਮੈਂ ਕਹਿ ਰਿਹਾ, ਕਿਉਂਕਿ ਬੱਚੇ ਇਹ ਕੰਮ ਨਹੀਂ ਕਰ ਰਹੇ ਹੈਗੇ, ਵਾਲੰਟੀਅਰਿੰਗ ਕਰ ਰਹੇ ਆਪਣੀ ਸੋਸਾਇਟੀ ਨੂੰ ਬੈਟਰ ਕਰਨ ਲਈ। ਤੇ ਈਚ ਟਾਈਮ ਮੈਂ ਇਹਨਾਂ ਦਾ ਕੰਮ ਦੇਖਦਾ ਹੈਗਾ, ਮੈਂ ਇਹਨਾਂ ਤੋਂ ਇੰਸਪਾਇਰ ਹੁੰਦਾ, ਮੈਂ ਇਹਨਾਂ ਦੀ ਐਗਜ਼ਾਮਪਲ ਹੋਰਾਂ ਬੱਚਿਆਂ ਨੂੰ ਕਮਿਊਨਿਟੀ ਦੇ ਵਿੱਚ, ਹੋਰਾਂ ਬੱਚਿਆਂ ਨੂੰ ਜਿਹੜੇ ਵਾਲੰਟੀਅਰ ਕਰਦੇ ਆ ਉਹਨਾਂ ਨੂੰ ਦਿੰਦਾ। ਇਟਸ ਵੈਰੀ ਇੰਸਪਾਇਰਿੰਗ, ਜੋ ਕੰਮ ਕਰ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਬੱਚੇ। ਅੱਛਾ ਸ਼ਾਰਦਾ ਜੀ, ਇਸ ਸਾਲ ਦੇ ਜਿਹੜੇ ਤੁਹਾਡੇ ਫੰਡ ਰੇਜ਼ਿੰਗ ਹੋ ਰਹੇ ਨੇ ਫਾਊਂਡੇਸ਼ਨ ਵੱਲੋਂ, ਉਹ ਸਪੈਸੀਫਿਕਲੀ Type 1 ਡਾਇਬੀਟੀਜ਼ ਲਈ ਨੇ ਜੀ? ਹਾਂਜੀ, ਐਵੇਂ ਹੈਗਾ ਮਿਸਟਰ ਗਿੱਲ ਕਿ ਹੋਸਪਿਟਲ ਨੂੰ ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਹੁੰਦੀ ਹੈ, ਲੇਕਿਨ ਐਵਰੀ ਈਅਰ ਅਸੀਂ ਜਿਹੜੇ ਏਰੀਆਜ਼ ਆਫ ਕੇਅਰ ਨੇ ਜਿੱਥੇ ਜ਼ਿਆਦਾ ਸਾਨੂੰ ਸਪੋਰਟ ਦੀ ਲੋੜ ਆ, ਉੱਥੇ ਉਹ ਏਰੀਆਜ਼ ਨੂੰ ਹਾਈਲਾਈਟ ਕਰਦੇ ਹਾਂ। ਸੋ Type 1 ਡਾਇਬੀਟੀਜ਼ ਦੇ ਨਾਲ ਨਾਲ ਹੋਰ ਬਹੁਤ ਸਾਰੀ ਚੀਜ਼ਾਂ ਨੇ ਜਿੱਥੇ ਹੈਲਪ ਆਊਟ ਹੋ ਸਕਦੀ ਹੈਗੀ ਹੈ, ਮੈਂਟਲ ਹੈਲਥ ਹੈਗੀ ਹੈ, ਕੈਂਸਰ ਹੈਗੀ ਹੈ, ਹਾਰਟ ਹੈਗਾ, ਬਰੋਕਨ ਬੋਨਸ ਲਈ ਆਰਥੋਪੀਡਿਕਸ ਹੈਗਾ, ਰੇਅਰ ਡਿਜ਼ੀਜ਼ ਨੇ, ਬਹੁਤ ਕੁਛ ਇਹੋ ਜਿਹਾ ਚੱਲ ਰਿਹਾ। ਲੇਕਿਨ ਇਸ ਟਾਈਮ ਦੇ ਉੱਤੇ ਜਿਹੜੇ 3 ਮੇਨ ਏਰੀਆਜ਼ ਨੇ ਉਹ ਹੈਗੇ ਕੈਂਸਰ, ਮੈਂਟਲ ਹੈਲਥ, ਡਾਇਬੀਟੀਜ਼। ਤੇ ਡਾਇਬੀਟੀਜ਼ ਇੱਕ Type 1 ਡਾਇਬੀਟੀਜ਼ ਇੱਕ ਇਹੋ ਜਿਹਾ ਏਰੀਆ ਜਿਹੜਾ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ
ਆਪਾਂ ਲੱਗਦਾ ਕਿ ਡਾਇਬਟੀਜ਼ ਐਵੇਂ ਹੋ ਜਾਂਦੀ ਆ, ਆਪਣੀ ਤੁਸੀਂ ਹੈਲਥ ਨੂੰ ਸੋਰਟ ਆਊਟ ਕਰ ਲਓ, ਆਪਣਾ ਖਾਣ ਪੀਣ ਵਧੀਆ ਕਰ ਲਓ ਤੇ ਠੀਕ ਹੋ ਜਾਓਗੇ। ਲੇਕਿਨ ਟਾਈਪ 1 ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਤੁਹਾਨੂੰ ਕਦੇ ਵੀ ਹੋ ਸਕਦੀ ਹੈ, ਕਿਸੇ ਉਮਰ ਤੇ ਵੀ ਹੋ ਸਕਦੀ ਆ, ਤੇ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ। ਉਸ ਬਿਮਾਰੀ ਦਾ ਇਲਾਜ ਲੱਭਣ ਲਈ, ਉਹਦੇ ਲਈ ਰਿਸਰਚ ਕਰਨ ਲਈ, ਪੇਰੈਂਟਸ ਨੂੰ, ਫੈਮਿਲੀਜ਼ ਨੂੰ, ਕਿਡਸ ਨੂੰ ਸਪੋਰਟ ਕਰਨ ਲਈ ਇਹ ਫੰਡਿੰਗ ਇਨੀਸ਼ੀਏਟਿਵ ਸ਼ੁਰੂ ਕੀਤਾ ਗਿਆ ਸੀਗਾ। ਤੇ ਇਹ ਜਿਹੜਾ $31,000 ਇਸ ਵਾਰੀ ਯੂਥ ਹੈਲਪਿੰਗ ਯੂਥ ਨੇ ਰੇਜ਼ ਕੀਤਾ ਹੈਗਾ, ਇਹ ਪੈਸੇ ਵੀ ਡਾਇਬਟੀਜ਼ ਵੱਲ ਹੀ ਜਾਣਗੇ। ਮੈਂ ਛੋਟਾ ਜਿਹਾ ਫੈਕਟ ਸ਼ੇਅਰ ਕਰਨਾ ਚਾਹੁੰਦਾ ਹਾਂ ਮਿਸਟਰ ਗਿੱਲ ਉੱਤੇ ਕਿ ਇਹ ਜਿਹੜੀ ਬਿਮਾਰੀ ਹੈ ਇਹ ਨੈਕਸਟ 10 ਈਅਰਸ ਦੇ ਵਿੱਚ ਅਬਾਊਟ 35-40% ਵੱਧ ਜਾਣੀ ਹੈ। ਜਸਟ ਬਿਕੋਜ਼ ਦਾ ਵੇ ਜੋ ਆਪਣਾ ਜਿਵੇਂ ਹੈਰੇਡਿਟੀ ਚੱਲ ਰਹੀ ਹੈਗੀ ਆ, ਜੋ ਅਸੀਂ ਸਟੈਟਿਸਟਿਕਸ ਦੇਖ ਰਹੇ ਹੈਗੇ, ਸੋ ਉਸ ਚੀਜ਼ ਨੂੰ ਕਿਓਰ ਕਰਨ ਲਈ, ਟ੍ਰੀਟ ਕਰਨ ਲਈ ਬਹੁਤ ਜ਼ਿਆਦਾ ਰਿਸਰਚ ਦੀ ਲੋੜ ਆ, ਫੈਮਿਲੀ ਨੂੰ ਸਪੋਰਟ ਦੀ ਲੋੜ ਆ, ਉਹ ਇਹ ਪੈਸੇ ਪੂਰੇ ਕਰਨ ਦੀ ਕੋਸ਼ਿਸ਼ ਕਰਨਗੇ। ਅੱਛਾ ਸ਼ਾਰਦਾ ਜੀ, ਜਿਹੜੀਆਂ ਇਹ ਫਾਊਂਡੇਸ਼ਨਸ ਬਣੀਆਂ ਹੁੰਦੀਆਂ ਨੇ, ਬੀਸੀ ਚਿਲਡਰਨ ਹੌਸਪੀਟਲ ਦੀ ਫਾਊਂਡੇਸ਼ਨ ਹੈ, ਸਾਡੇ ਸਰੀ ਹੌਸਪੀਟਲ ਦੀ ਫਾਊਂਡੇਸ਼ਨ ਹੈ, ਸਰਕਾਰੀ ਸਰਕਾਰ ਤੋਂ ਫੈਡਰਲ ਪ੍ਰੋਵਿੰਸ਼ੀਅਲ ਜਿਹੜੀ ਫੰਡਿੰਗ ਆਉਂਦੀ ਹੈ, ਹੋ ਸਕਦਾ ਮਿਊਨਸਪੈਲਿਟੀ ਦੀ ਵੀ ਕੁਝ ਹੋਵੇ, ਪਰ ਜਿਹੜੀਆਂ ਇਹ ਫਾਊਂਡੇਸ਼ਨਸ ਹੁੰਦੀਆਂ ਨੇ ਜਿਹੜੀਆਂ ਇਹ ਫੰਡ ਰੇਜ਼ਿੰਗ 'ਤੇ ਹੀ ਕੰਮ ਕਰਦੀਆਂ ਨੇ, ਇਹ ਫਾਊਂਡੇਸ਼ਨਸ ਨੂੰ ਮਦਦ ਕਰਨਾ ਕਿਉਂ ਜ਼ਰੂਰੀ ਹੈ ਜੀ? ਮਿਸਟਰ ਗਿੱਲ, ਆਪਾਂ ਇੱਕ ਇਹੋ ਜਿਹੇ ਪ੍ਰੋਵਿੰਸ ਦੇ ਵਿੱਚ ਰਹਿੰਦੇ ਹਾਂ, ਆਪਾਂ ਇਹੋ ਜਿਹੀ ਕੰਟਰੀ ਦੇ ਵਿੱਚ ਰਹਿੰਦੇ ਹਾਂ ਜਿੱਥੇ ਹੈਲਥ ਕੇਅਰ ਗਵਰਨਮੈਂਟ ਪ੍ਰੋਵਾਈਡ ਕਰਦੀ ਹੈ, ਐਂਡ ਵੀ ਸ਼ੁੱਡ ਬੀ ਪ੍ਰਾਊਡ ਆਫ ਦੈਟ, ਐਂਡ ਵੀ ਸ਼ੁੱਡ ਬੀ ਥੈਂਕਫੁਲ ਗਵਰਨਮੈਂਟ ਲਈ। ਲੇਕਿਨ ਗਵਰਨਮੈਂਟ ਕਿੰਨਾ ਕੁਛ ਹੀ ਕਰ ਸਕਦੀ ਹੈ, ਉਹਨਾਂ ਤੇ ਇੰਨਾ ਭਾਰ ਹੈਗਾ ਆਪਣਾ, ਉਹ ਇੱਕ ਬੇਸਿਕ ਸਰਵਿਸਿਜ਼ ਆਪਾਂ ਨੂੰ ਪ੍ਰੋਵਾਈਡ ਕਰਦੇ ਨੇ, ਲੇਕਿਨ ਜਿਹੜੀਆਂ ਐਡ ਆਨ ਸਰਵਿਸਿਜ਼ ਹੈਗੀਆਂ ਨੇ ਉਹ ਸਿਰਫ ਡੋਨਰਸ ਡਾਲਰਸ ਤੋਂ ਹੀ ਪੋਸੀਬਲ ਹੋ ਪਾਉਂਦੀਆਂ ਨੇ। ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਜਿਹੜੀ ਰਿਸਰਚ ਦੀ ਗੱਲ ਕਰ ਰਿਹਾ, ਉਹ 100% ਜਦੋਂ ਕਿੱਕ ਸਟਾਰਟ ਹੁੰਦੀ ਹੈ ਉਹ ਡੋਨਰਸ ਡਾਲਰਸ ਤੋਂ ਹੀ ਕਿੱਕ ਸਟਾਰਟ ਹੁੰਦੀ ਹੈ। ਜੇ ਇਹ ਡੋਨਰ ਫੰਡਿੰਗ ਨਾ ਹੋਵੇ ਤਾਂ ਇਹ ਰਿਸਰਚ ਪੋਸੀਬਲ ਹੀ ਨਾ ਹੋਣ। ਤੇ ਬੀਸੀ ਚਿਲਡਰਨਸ ਹੋਸਪਿਟਲ ਆਪਾਂ ਲੱਕੀ ਹੈਗੇ ਹਾਂ ਕਿ ਆਪਣੇ ਹੋਸਪਿਟਲ ਦੇ ਵਿੱਚ ਹੀ ਰਿਸਰਚ ਇੰਸਟੀਟਿਊਟ ਹੈ ਜਿਹੜੀ ਸਾਰੀ ਰਿਸਰਚ ਖੁਦ ਕਰ ਰਹੇ ਆ। ਇਹ ਰਿਸਰਚ ਨਾ ਕਿ ਬੀਸੀ ਦੇ ਬੱਚਿਆਂ ਨੂੰ ਬਟ ਕੈਨੇਡਾ ਦੇ ਬੱਚਿਆਂ ਨੂੰ, ਈਵਨ ਇੰਟਰਨੈਸ਼ਨਲ ਬੱਚਿਆਂ ਲਈ ਇਹ ਹੋ ਪਾ ਰਹੀ ਹੈ। ਸੋ ਜਿਹੜੀ ਤਾਂ ਆਪਾਂ ਨੋਰਮਲ ਬੇਸਿਕ ਕੇਅਰ ਹੈ ਉਹ ਗਵਰਨਮੈਂਟ ਆਪਾਂ ਨੂੰ ਪੂਰਾ ਸਪੋਰਟ ਦਿੰਦੀ ਹੈ, ਲੇਕਿਨ ਜਿੱਥੇ ਆਪਾਂ ਬੱਚਿਆਂ ਲਈ ਸਪੈਸ਼ਲਾਈਜ਼ਡ ਇਕਵਿਪਮੈਂਟਸ ਦੀ ਗੱਲ ਕਰਦੇ ਹਾਂ, ਸਪੈਸ਼ਲਾਈਜ਼ਡ ਰਿਸਰਚ ਦੀ ਗੱਲ ਕਰਦੇ ਹਾਂ, ਉਹ ਸਿਰਫ ਡੋਨਰਸ ਦੇ ਜਿਹੜੇ ਡਾਲਰਸ ਨੇ ਫਾਊਂਡੇਸ਼ਨ ਦੇ ਥਰੂ ਜਿਹੜੇ ਆਉਂਦੇ ਨੇ, ਇਹ ਤਾਂ ਹੀ ਪੋਸੀਬਲ ਹੋ ਪਾ ਰਹੀ ਹੈ। ਅਰਸ਼, ਤੁਸੀਂ ਜਦ ਇਹ ਗਾਲਾ ਦੇ ਲਈ ਜਾਂ ਇਹ ਫੰਡ ਰੇਜ਼ਿੰਗ ਦੀ ਗੱਲ ਕਰਦੇ ਹੋ, ਕਮਿਊਨਿਟੀ ਦੇ ਵਿੱਚ ਬਹੁਤ ਸਾਨੂੰ ਹਰ ਵਕਤ ਅਸੀਂ ਟਾਕ ਸ਼ੋਅ ਦੇ ਵਿੱਚ ਗੱਲ ਕਰਦੇ ਹਾਂ, ਸਾਡੇ ਬੱਚੇ, ਸਾਡੇ ਰਿਲੀਜੀਅਸ, ਸਾਡੇ ਪੋਲੀਟੀਕਲ ਜਿਹੜਾ ਸਿਸਟਮ ਦੇ ਵਿੱਚ ਐਨਰਿਚ ਨਹੀਂ ਹੋ ਰਹੇ ਅਤੇ ਇਨਵੋਲਵ ਨਹੀਂ ਹੁੰਦੇ, ਪਰ ਜਿਸ ਤਰ੍ਹਾਂ ਤੁਹਾਡੀ ਇਸ ਸੁਸਾਇਟੀ ਯੂਥ ਹੈਲਪਿੰਗ ਯੂਥ ਦੀ ਤੁਸੀਂ ਸ਼ੁਰੂ ਕੀਤਾ ਅਤੇ 10 ਸਾਲਾਂ 'ਚ ਤੁਸੀਂ ਇੱਥੇ ਪਹੁੰਚ ਗਏ ਅਤੇ 50 ਜਣੇ ਹੈ, ਸੋ ਇਹ ਬਹੁਤ ਕੁਝ ਕਮਿਊਨਿਟੀ 'ਚ ਹੁੰਦਾ ਹੁੰਦਾ, ਕਈ ਵਾਰ ਕਮਿਊਨਿਟੀ ਨੂੰ ਪਤਾ ਨਹੀਂ ਲੱਗਦਾ। ਹੋਰ ਤੁਸੀਂ ਆਪਣੇ ਤੁਹਾਡੇ ਉਮਰ ਦੇ ਹੋਰ ਸੁਣਨ ਵਾਲੇ ਗੱਲਬਾਤ ਕਰ ਸੁਣਦੇ ਨੇ ਪ੍ਰੋਗਰਾਮ, ਅਤੇ ਸੁਨੇਹਾ ਅਰਸ਼ ਕੀ ਦੇਣਾ ਚਾਹੁੰਦੇ ਹੋ, ਤੁਹਾਡੇ ਨਾਲ ਕਿਵੇਂ ਬੱਚੇ ਇਨਵੋਲਵ ਹੋ ਸਕਣ? ਮੈਂ ਵੀ ਉਸ ਏਜ ਦੇ ਵਿੱਚ ਮੈਨੂੰ ਲੱਗਦਾ ਸੀਗਾ ਵੀ ਇਨਵੋਲਵ ਕੀ ਕਰਨਾ, ਸਕੂਲ ਦੇ ਵਿੱਚ ਫੋਕਸ ਕਰਨਾ ਆ। ਪਰ ਤੁਹਾਨੂੰ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਤੁਹਾਨੂੰ ਪਤਾ ਲੱਗਦਾ ਵੀ ਆਹ ਚੀਜ਼ਾਂ ਤੁਹਾਨੂੰ ਲਾਈਫ ਦੇ ਵਿੱਚ ਇੰਪਰੂਵ ਕਰਦੇ ਆ, ਨਾ ਤੁਹਾਡੇ ਕਮਿਊਨਿਟੀ ਨੂੰ ਹੈਲਪ ਕਰਦੇ ਆ। ਸੋ ਜੇ ਤੁਹਾਨੂੰ ਲੱਗਦਾ ਵੀ ਆ ਵੀ ਇਸ ਕਰਨ ਦੀ ਸਾਨੂੰ ਲੋੜ ਹੈ ਨਹੀਂ, ਟਰਾਈ ਕਰ ਲਓ। ਮੈਨੂੰ ਲੱਗਦਾ ਤੁਸੀਂ ਆਪ ਇੰਜੋਏ ਕਰੋਗੇ ਜਦੋਂ ਤੁਸੀਂ ਆਪਣੇ ਆਪ ਦੀ ਕਮਿਊਨਿਟੀ ਨੂੰ ਕਮਿਊਨਿਟੀ ਵਿੱਚ ਇਨਵੋਲਵ ਹੁੰਦੇ ਆ, ਤੇ ਇੱਕ ਤਾਂ ਜਦੋਂ ਤੁਸੀਂ ਵਾਲੰਟੀਅਰ ਕਰਦੇ ਆ ਤੁਹਾਨੂੰ ਆਪ ਵਧੀਆ ਲੱਗਦਾ ਆ। ਅਰਸ਼, ਕੋਈ ਅਖੀਰ 'ਚ ਕੰਟੈਕਟ ਦੇਣਾ ਚਾਹੋ ਜਾਂ ਕੋਈ ਈਮੇਲ ਦੇਣਾ ਚਾਹੋ ਆਪਣੀ ਇਸ ਯੂਥ ਹੈਲਪਿੰਗ ਯੂਥ ਸੁਸਾਇਟੀ ਦੇ? ਹਾਂਜੀ, ਸਾਡਾ ਵੈਬਸਾਈਟ yhysociety.ca, ਤੇ ਕੰਟੈਕਟ ਨੰਬਰ 604-374-5409। ਤੇ ਅਰਸ਼, ਧੰਨਵਾਦ ਤੇ ਸ਼ੁਭ ਸ਼ਾਮਾਂ। ਕਦੇ ਵੀ ਕੋਈ ਵੀ ਮੈਸੇਜ ਕਨਵੇ ਕਰਨਾ, ਕਦੇ ਕੋਈ ਤੁਹਾਡਾ ਗਾਲਾ ਆ ਰਿਹਾ, ਕੋਈ ਫੰਡ ਰੇਜ਼ਿੰਗ ਜਾਂ ਕੋਈ ਅਵੇਅਰਨੈਸ ਦੀ ਗੱਲ ਹੈ, ਪਲੀਜ਼ ਕਦੇ ਵੀ ਤੁਸੀਂ ਸਟੂਡੀਓ 'ਤੇ ਤੁਸੀਂ ਆਪਣਾ ਸੁਨੇਹਾ ਦੇਣਾ ਅਤੇ ਪਲੀਜ਼ ਫੀਲ ਫਰੀ, ਅਤੇ ਤੁਹਾਨੂੰ ਸਦਾ ਅਸੀਂ ਪ੍ਰਾਇਓਰਟੀ 'ਤੇ ਸਮਾਂ ਦੇਵਾਂਗੇ। ਸ਼ੁਭ ਸ਼ਾਮਾਂ। ਥੈਂਕ ਯੂ। ਅਰਸ਼ ਪਟਾਰੀਆ ਜੀ ਗੱਲ ਕਰ ਰਹੇ। ਸ਼ਾਰਦਾ ਜੀ, ਅਖੀਰ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
मिस्टर गिल, मैं ही लास्ट विच कहना चाहना कि फंडरेजिंग अपनी जगह है, बच्चों की जी वॉलंटियरिंग है वो अपनी जगह है, लेकिन जी पॉजिटिवनेस अपनी कम्यूनिटी के बच्चे लैके आ रहे हैं इस टाइम के उत्ते, खास करके जो आप मीडिया के गल्ला सुनते हैं हमेशा यूथ नेगेटिव न्यूज ज्यादा बहर आदि ने, तो एक गोल सगा कि जो बच्चे इन्ना वधिया काम कर रहे हैं हाईलाइट हो गए कम्यूनिटी के प्राउड होना चाहिए इन्होंने बच्चों के उत्ते जिहड़े वॉलंटियरिंग कर रहे हैं जिहड़े अपनी कम्यूनिटी नूं हेल्प करन लई डिफरेंट डिफरेंट इनिशिएटिव लैके आ रहे हैं। एंड मैं तुहाडा वी ते शेरे पंजाब रेडियो दा सारयां दा थैंक यू करना चाहुंदा जिन्हां ने स्टोरी हाईलाइट की, क्योंकि बच्चे इन्नी मेहनत करके अपना टाइम दिंदे ने ऑर्गेनाइजेशन नूं पॉजिटिवनेस लैके आउंदे ने फैमिलीज दे विच कम्यूनिटीज दे विच, आई थिंक सारयां नूं इकट्ठे होकर आपां नूं अप्रीशिएट करना चाहिए ते सपोर्ट करनी चाहिए बच्चों नूं। बिल्कुल मिस्टर शारदा जी, तुहाडा धन्नवाद बहुत बहुत फिर। थैंक यू सो मच मिस्टर गिल। थैंक यू जी। रवि शारदा जी गलबात कर रहे थे, अर्श पटारिया। व्यापारक संदेशों तो बाद पहला विशा जिहड़ा टिकटां क्यों महंगीआं होईआं ने, ते फिर झात ट्रूडो उन्हां दे नवें मंत्रीमंडल ते। पंज साल दा $300 दिता होया, दसां सालां दा 250 ते 400 जिन्ना भी दिता होया वी इकट्ठे वीजे लवाए हुए, वह कहिंदे वी उह वीजे भी नहीं है, वह वीजे नहीं, उन्हां वीजिआं ते नहीं तुसीं जा सकते, नवें लॉ एंट्री वीजे। उस तो बाद हुण टिकटां $2400 दीआं, इहदा मतलब अपनी जन्म भूमि ते जाणा, अपने देश जाणा, वह तो महंगा हो गया। होर वीज़े वाली गल नहीं समझ लगी भी वीज़े जिहड़े सी जिहड़े पहलां लगे हुए ने सिस्टम दे विच ने, वह वीज़िआं नूं की हो गया, क्यों पंज साल ते दस साल दे वीज़िआं ते तुसीं जा नहीं सकते। टिकटां $2400 $2200 इकोनमी दे फेयर चल रहे ने, बजुर्ग जिहड़े जाना चाहुंदे आ औखे ने, टुटमियां फ्लाइट्स ते वो जाना नहीं चाहुंदे, राह दे विच पता नहीं कित्थे कित्थे टैसट होने ने। एक बंदा इंग्लैंड च ही गया, इत्थों टैसट इंग्लैंड उतर के टैसट, इंग्लैंड तो चढ़न वेले टैसट, दिल्ली तो टैसट, चार टैसट सीधी जाना, इत्थों टैसट कराउणा ते उत्थे वापस बाहर आउण वेले कराउणा टैसट तुसीं, वह भी उत्थे एयरपोर्ट ते होणा ते इत्थे। सो ये टिकट्स जिहड़ियां ने, एयरफेयर आ जिहड़ा इह, इह क्यों इन्ना महंगा, खास तौर ते साडा नैशनल कैरियर जिहनूं साडी सरकार फंडिंग करदी आ, जे उह गरीबी चाहुण, जे औखा हजबे सवा कहे चक्को इन्ने लओ आ, चक्को मिलियन जां बिलियन किन्ने क दित्ते ने, मैनूं एग्जैक्ट फिगर नहीं मेरे कोल, पर दित्ते ने जिवें बाकी हम दित्ते ने। सो इह एयरफेयर जिहड़ा सी जान, पहलां वो 1200-1400 की टिकट किवें सी ते हुण 2400 की क्यों आ, कारण की है, सप्लाई डिमांड की गल होगी, फिर तो काला बाजारी होगी, होर तो कुछ नहीं है। फिर तो यह गल हुई कि भी हुण मंग बहुत है तो चक दो कीमत, बस जे तो घाटे च गए होवो, घाटे च तो गए नहीं, COVID-19 दे समय जब रेस्क्यू फ्लाइट्स कीतियां तां एयर कनेडा नूं हायर करके सरकार लैके आई है बंदे दुनिया दे विच्चों, भारत नूं छड्ड के, पंजाब नूं छड्ड के, ते बाकी जिहड़ियां हुण दीआं हुण जिहड़े एयरफेयर ने उह तुहाडे फोन आउंदे ने, इहदा की कारण है, 604-204-0600 इस ते जे तुसीं कुछ गलबात करनी चाहो, नहीं तो मैं तुहानूं फिर जिहड़े नवां मंत्रीमंडल है उहदे बारे गल कर सकते हैं, उहदे बारे तो आपां करांगे। खैर नवें चेहरे ते क्रिस्टिया फ्रीलैंड दा जिहड़ा डिप्टी प्राइम मिनिस्टर ते मिनिस्टर ऑफ फाइनेंस बनना, ते इस ते मैं अज तुहाडे पहले हिस्से दे विच जिहड़ियां एयरफेयर दी गल मैं तुहाडे नाल कुछ समां करनी चाहुंदा जे तुसीं शामिल होणा। जगसीर सिंह धालीवाल जी, तुसी एयर ते हो। ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਵੀਜ਼ਾ ਡਾਕਟਰ ਆਪਣਾ ਕਿਰਸਾ, ਮੈਂ ਪੁੱਛਣਾ ਵੀ ਮੈਂ ਅੱਗੇ ਇੰਡੀਆ ਨੂੰ ਗਿਆ ਸੀ, 6 ਜਨਵਰੀ ਨੂੰ ਗਿਆ ਸੀ ਤੇ ਉਦੋਂ 28 ਮਾਰਚ ਨੂੰ ਵਾਪਸ ਆਉਣਾ ਸੀ ਤੇ ਉਹ ਕੈਂਸਲ ਹੋ ਗਈ ਸੀ ਟਿਕਟ, ਤੇ ਆਪਣਾ ਉਹ ਪੈਸੇ ਮੈਨੂੰ ਦੇ ਨਹੀਂ ਰਹੀ ਆਪਣੇ ਗੁਰੂ ਕਿਰਪਾ ਵਾਲੇ। ਕਿਹੜੀ ਏਅਰਲਾਈਨ 'ਚ ਆਏ ਸੀ ਤੁਸੀਂ? ਏਅਰ ਕਨੇਡਾ ਗਿਆ ਸੀ। ਉਹ ਫਿਰ ਹੁਣ ਤੁਸੀਂ ਜਦ ਉਹਦੇ 'ਚ ਜਾ, ਉਹ ਕੀ ਕਹਿੰਦੇ ਨੇ ਤੁਹਾਨੂੰ ਹੁਣ ਤੁਸੀਂ ਜਾਣਾ ਦੁਬਾਰਾ? ਹਾਂ ਦੁਬਾਰਾ ਜਾਣਾ। ਤੇ ਕੀ ਆਂਦੇ ਨੇ?
बिलकुल ठीक है गल। लाइन नंबर टू 011 आखरी नंबर जी। लाइन नंबर टू जी सत श्री अकाल चढ़दी कला जी जी गल जी कर रहे हैं ਇਹਦੇ ਵਿੱਚ ਤਾਂ ਤੁਸੀਂ ਕਹਿੰਦੇ ਵੀ ਸਰਕਾਰਾਂ ਨੇ ਦਿੱਤੀ ਪੈਸਾ ਕਿਸੇ ਨੂੰ ਨਹੀਂ, ਜਿਹੜਾ ਕਿਰਤੀ ਮਨੁੱਖ ਆ ਜਿਹੜੇ ਲੁੱਟ ਹੋਏ ਉਹਨਾਂ ਨੂੰ ਕੋਈ ਰੁਪਈਆ ਵੀ ਨਹੀਂ ਮਿਲਿਆ। ਇਹ ਵਹਿਮ ਆ ਲੋਕਾਂ ਨੂੰ ਜਿਹੜੇ ਰੌਲਾ ਪਾ ਰਹੇ ਮਨੀ ਮਿਲੀ, ਜਿੰਨੇ ਲੋਕ ਜਿਹੜੇ ਸ਼ੈਤਾਨੀਆਂ ਕਰਕੇ ਕਰਪਸ਼ਨ ਕਰਕੇ ਮਨੀ ਲੈ ਗਏ, ਜਿਹੜੇ ਹਾਰਡ ਵਰਕਰ ਆ ਉਹਨਾਂ ਨੂੰ ਪੁੱਛ ਕੇ ਦੇਖੋ ਤਾਂ ਉਹਨਾਂ ਦੇ ਤਾਂ ਉਹੀ ਚੱਕਰ 'ਚ ਜੀ ਰਹੇ ਆ। ਉਹਨਾਂ ਨੂੰ ਈਮੇਲ ਵੀ ਕਰੋ ਰਿਹਾ ਲੀਡਰ ਗੱਪਾਂ ਮਾਰ ਰਹੇ ਤਾਂ ਤੁਸੀਂ ਕਰਦੇ ਆ ਕੇ ਇੱਥੇ ਆਹ ਕਰ ਦਿਆਂਗੇ ਜੇ ਕਰ ਦਿਆਂਗੇ, ਇਹ ਮੁੜ ਕੇ ਕਾਲ ਨਹੀਂ ਕੋਈ ਚੱਕਦਾ। ਤੋ ਮਨੀ ਜਿਹੜੀ ਉਹ ਜਾਂਦੀ ਆ ਉਹ ਜਿਹੜੇ ਕਰਪਟ ਲੋਕਾਂ ਨੇ ਮੋਹਰੇ ਹੋ ਕੇ ਬੈਠੇ ਆ ਸਾਰਾ ਕੁਝ, ਜਿੱਦਾਂ ਉਹਦੀਆਂ LMI ਦਾ ਸਾਰਾ ਚੱਕਰ ਚੱਲ ਰਿਹਾ ਆਲਰੇਡੀ। ਸੋ ਕੀ ਕੀ ਇਹਦਾ ਨਹੀਂ ਗੱਲਾਂ ਆ, ਸਾਰੇ ਚੌਧਰਾਂ ਮਿਲ ਜਾਂਦੀਆਂ ਹਰੇਕ ਨੂੰ, ਉਹਨੂੰ ਇਨਕਮ ਆਉਣ ਲੱਗ ਜਾਂਦੀ ਆ। ਸੋ ਇਹ ਗੱਲਾਂ ਨਾ ਕਰਿਆ ਕਰਨ, ਇੱਦਾਂ ਦੇ ਇਹਨੂੰ ਲੀਡਰ ਨਾ ਬਣਾਇਆ ਕਰੋ ਸਾਡੀ ਕੌਮ ਦੇ ਲਈ। ਮੈਂ ਗੱਲ ਕਰਦਾ ਬਾਕੀ ਜਿਹੜੇ ਗੋਰੇ ਆ ਉਹ ਤਾਂ ਜੋ ਮਰਜ਼ੀ ਕਰਨ ਉਹਨਾਂ ਦੀ ਮਰਜ਼ੀ, ਜਿਹੜੀ ਸਾਡੀ ਕੌਮ ਦੇ ਮਨੁੱਖ ਘੱਟੋ ਘੱਟ ਉਹ ਕਹਿਣੀ ਕਰਨੀ ਦੇ ਤਾਂ ਖੜਨ, ਕੇਸ ਕੀ ਵੀ ਅੱਡੀ ਬੰਨਦੇ, ਦਸਤਾਰਾਂ ਵੀ ਅੱਡੜੀਆਂ ਸਜਾਉਂਦੇ ਆ, ਕੋਈ ਹੋਰ ਧਰਮ ਦੇ ਮੁਸਲਮਾਨ ਦਾ ਕੋਈ ਹਿੰਦੂ ਧਰਮ ਦਾ ਕਹਿੰਦਾ ਮੈਂ ਆਪਣੇ ਆਪ ਨੂੰ, ਆਪਣਾ ਜ਼ਮੀਰ ਕਾਹਦੇ ਵੇਚਦੇ ਹੁੰਦੇ ਜਿਹੜੇ ਵਾਅਦੇ ਲੋਕਾਂ ਨਾਲ ਕਰਦੇ। ਉਹ ਜਿਹੜਾ ਕਿਰਤੀ ਮਨੁੱਖ ਆ ਉਹਦਾ ਹੱਕ ਕਿੱਥੇ ਚਲ ਗਿਆ? ਕਾਰਪੋਰੇਸ਼ਨ ਇਕੱਠਾ ਕਰਕੇ ਪੈਸਾ ਲੈ ਗਈ ਸਾਰਾ, ਇਹਦੇ ਉੱਤੇ ਕੋਈ ਲੀਡਰ ਨਹੀਂ ਆਉਂਦਾ। ਸੁੱਖ ਧਾਲੀਵਾਲ ਨੂੰ ਫੋਨ ਕਰ ਲਓ, ਸਾਰਿਆਂ ਨੂੰ ਕਰ ਲਓ, ਨੀ ਜਿਹੜੇ ਮੋਹਰੇ ਰੱਖੇ ਹੋਏ ਆ $10,000 ਉਹਨਾਂ ਨੂੰ ਦੇ ਰਹੇ ਆ। ਸੋ ਉਹ ਮੈਟਰ ਲੈ ਕੇ ਵੋਟਾਂ ਲੈ ਕੇ ਮੁੜ ਕੇ ਚਲੋ ਜੀ, ਤੂੰ ਕੌਣ ਦੇ ਮੈਂ ਕੌਣ। ਉਦੋਂ ਜਦੋਂ ਵੋਟਾਂ ਲੈਣੀਆਂ ਉਦੋਂ ਸਾਰੇ ਆਪਣੀ ਦਸਤਾਰ ਦਾ ਕੋਈ ਡਰਾਮਾ ਕਰਦਾ, ਕੋਈ ਕਿਸੇ ਗੱਲ ਦਾ ਡਰਾਮਾ ਕਰਦਾ। ਸੋ ਇਹ ਇਹਨੂੰ ਇਹਦੀ ਇਹਦਾ ਸਤਿਕਾਰ ਰੱਖਿਆ ਕਰੋ, ਜੇ ਬੰਨਣੀ ਹੁੰਦੀ ਹੈ ਨਹੀਂ ਅਗਲੇ ਨਾਲ ਵਾਅਦੇ ਨਾ ਕਰਿਆ ਕਰੋ। ਚੜ੍ਹਦੀ ਕਲਾ ਦੇ ਵਿੱਚ ਕਹਿਣਾ ਸੌਖਾ, ਰਹਿਣਾ ਬਹੁਤ ਔਖਾ। ਧੰਨਵਾਦ ਜੀ, ਥੈਂਕ ਯੂ। ਕੁਲਵੀਰ ਸਿੰਘ ਲੇਲ ਜੀ ਲਾਈਨ ਨੰਬਰ 3। ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਜਿਵੇਂ ਆਪਾਂ ਤੁਸੀਂ ਬੀਜੇ ਦੀ ਗੱਲ ਕਰਦੇ ਆ, ਜਿਹੜਾ ਬੀਜਾ ਆ ਆਪਾਂ ਨੂੰ ਉਹਨਾਂ ਦਾ ਜਿਹੜਾ ਸੰਘਰਸ਼ ਦੇ ਵਿੱਚ ਉਹਨਾਂ ਦੇ ਮਨ ਵਿੱਚ ਇਹ ਆ ਵੀ ਲੋਕ ਉੱਥੇ ਨੂੰ ਜਾਂਦੇ, ਉੱਥੇ ਬਾਹਲਾ ਜਾਂਦੇ, ਪਰ ਜਿਹੜਾ ਇਹ ਸਾਡੀ ਜਨਮ ਭੂਮੀ ਆ, ਅਸੀਂ ਤੁਹਾਨੂੰ ਪੈਸੇ ਦਿੱਤੇ ਆ, ਬੀਜਾ ਲਵਾਇਆ 10 ਸਾਲ ਦਾ ਜਾਂ 5 ਸਾਲ ਦਾ, 6 ਸਾਲ ਦਾ, 2 ਸਾਲ ਦਾ, ਪਰ ਉਹਦੇ ਵਿੱਚ ਉਹਨੂੰ ਕਰੋਨਾ ਹੋ ਗਿਆ, ਹੁਣ ਉਹਦਾ ਸਟੈਂਪ ਲੱਗੀ ਆ, ਜੇ ਫਿਰ ਤਾਂ ਪਾਸਪੋਰਟ ਵੀ ਸਾਡੇ ਰੱਦ ਕਰ ਦੇਣਗੇ ਵੀ ਆਹ ਚੀਜ਼ਾਂ ਤੁਹਾਨੂੰ ਛੱਡ ਆ ਨਵੇਂ ਲੈ ਗਿਆ ਉਹ ਨਾ। ਇਹ ਕੋਈ ਗੌਰ ਹੋਣਾ ਚਾਹੀਦਾ ਪ੍ਰੋਪਰ ਇਹ ਸਾਰਿਆਂ ਨੂੰ, ਕਿਉਂ ਅਸੀਂ ਇੰਡੀਆ ਜਾਣਾ, ਸਾਡਾ ਜਿਹੜਾ ਵੀਜ਼ਾ 10 ਸਾਲ ਦਾ ਲੱਗਾ ਆ, ਜਾਂ ਉਹਨੂੰ ਕੀ ਬਿਮਾਰੀ ਪੈ ਗਈ ਆ, ਉਹਨੂੰ ਕੀ ਜ਼ਿਆਦਾ ਕਰੋਨਾ ਹੋ ਗਿਆ, ਉਹ ਤੁਹਾਡੇ ਯਾਨੀ ਫਿੱਟ ਨਹੀਂ ਆਉਂਦਾ ਉਹਦਾ, ਕਿਉਂ ਨਵਾਂ ਲੋ ਨਵੇਂ ਦੇ ਜਾਣੀ ਦੁਬਾਰਾ ਪੈਸੇ ਬਣਾਉਣ ਦੀ ਢਾਂਚ ਬਣਾ ਲਿਆ ਨਾ। ਹੁਣ ਜਿਹੜੀਆਂ ਟਿਕਟਾਂ ਆ ਏਅਰ ਲੈਣ ਵਾਲੇ ਪੱਚੀ ਸੌ $2,600 ਡਾਲਰ ਦੀਆਂ ਇੱਕ ਪਾਸੇ ਦੀਆਂ ਮਿਲਦੀਆਂ, ਦੇ ਲਓ ਇੱਕ ਪਾਸੇ ਦੀਆਂ ਦੇ ਲਓ ਮਿਲਦੀਆਂ ਜਿਹੜੀਆਂ ਵੀ ਸਿੰਗਲ ਆਉਣਾ ਹੋਵੇ। ਬਹੁਤ ਲੁੱਟ ਮਚ ਰਹੀ ਆ, ਕਰੋਨਾ ਨੇ ਇੰਨਾ, ਕਰੋਨਾ ਦੇ ਆਰ ਦੇ ਵਿੱਚ ਅਸੀਂ ਜਿਹੜੇ ਆਮ ਲੋਕ ਆ ਬਹੁਤ ਵਿਚਾਲੇ, ਦੋ ਪੜਾਂ ਦੇ ਵਿਚਾਲੇ ਪੀਸ ਹੋ ਗਏ ਆ, ਕਿਉਂ ਉਧਰੋਂ ਕੰਮ ਘੱਟ ਗਏ, ਉਧਰੋਂ ਸਮਾਨ ਯੋਗ ਜਿਹੜੀ ਚੀਜ਼ ਖਰੀਦਣ ਜਾ ਉਹ ਨਹੀਂ ਮਿਲਦੀ, ਉਧਰੋਂ ਲੇਬਰ ਦੀ ਸ਼ੋਰਟੇਜ ਹੋ ਗਈ। ਜਿਹੜਾ ਆਮ ਵਰਕਰ ਆ ਉਹ ਤਾਂ ਤੁਹਾਨੂੰ ਦੱਸਿਆ ਵੀ ਜਿੱਦਾਂ ਕਾਰਪੋਰੇਸ਼ਨ ਵਾਲੇ ਇੰਡੀਆ ਦੇ ਵਿੱਚ ਆ, ਉਹ ਹਾਲਾਤ ਇੱਥੇ ਬਣਾ ਦਿੱਤੇ ਆ, ਇੱਥੇ ਵੀ ਬਣ ਜਾਣੇ ਆ, ਹੋਰ 4 ਸਾਲ ਠਹਿਰ ਜਾਓ, 5 ਸਾਲ ਠਹਿਰ ਜਾਓ, ਇੱਥੇ ਵੀ ਉਹੀ ਹਾਲਾਤ ਹੋਣੇ ਆ। ਜਿੱਦਾਂ ਘਰ ਮਹਿੰਗੇ ਆ, ਜਿੱਦਾਂ ਮਹਿੰਗਾਈ ਹੋਣੀ ਆ, ਭਾਵੇਂ $20 ਵੀ ਇਹ ਤੁਹਾਨੂੰ ਜੋਬ ਤੇ ਰੱਖੋ, ਤੁਹਾਨੂੰ ਸਰਵਾਈਵ ਨਹੀਂ ਹੋਣਾ। ਸਾਨੂੰ ਬਾਕੀ ਚੀਜ਼ਾਂ ਦੇ ਨਾਲ ਤੁਹਾਨੂੰ ਸਾਨੂੰ $20 ਦਾ ਚਾਅ ਨਾ ਕਰੋ ਵੀ ਸਾਨੂੰ 20 ਮਿਲ ਰਹੇ ਆ, ਪਰ ਸਾਨੂੰ ਉਹ ਦੇਖਣਾ ਚਾਹੀਦਾ ਵੀ ਸਾਡੀ ਜਿਹੜੀ ਨਿੱਜੀ ਜ਼ਿੰਦਗੀ ਦੇ ਵਿੱਚ ਸਾਡੇ ਆਉਣ ਵਾਲੀਆਂ ਸਹੂਲਤਾਂ ਉਹ ਕਿੰਨੀਆਂ ਅੱਪ ਜਾ ਰਹੀਆਂ ਆ। ਸਾਨੂੰ $20 ਨਾਲ ਸਾਡੇ ਕੋਲ ਬੇਸਮੈਂਟ ਵੀ ਅਫੋਰਡ ਨਹੀਂ ਹੋਣੀ, ਜੇ ਮੰਨ ਲਓ ਇੱਕ ਬੰਦਾ ਰਹਿਣਾ। ਇਹ ਚੀਜ਼ਾਂ ਦੇਖਣ ਯੋਗ ਆ, ਅਸੀਂ ਇੱਕ ਸਿਰਫ $20 ਮਿਲਦੇ, 25 ਮਿਲਦੇ, 40 ਮਿਲਦੇ, ਉਹ ਉਧਰੋਂ ਗਰੋਸ ਉਧਰੋਂ ਵਧਾਈ ਜਾਂਦੇ ਆ, ਉਹ ਤੁਹਾਨੂੰ ਉਧਰੋਂ ਪੈਸਾ ਵਧੀ ਜਾਂਦਾ ਆ ਉਹਨਾਂ ਦਾ, ਉਹਨਾਂ ਦੇ ਜਿੱਦਾਂ ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋਈ ਜਾਂਦੀਆਂ ਨਾ, ਉਹ ਫਿਰ ਭਾਅ ਸਾਤੇ ਪਈ ਜਾਂਦਾ ਆ। ਜਿਹੜਾ ਪੈਸਾ ਗੌਰਮੈਂਟ ਨੇ ਵੰਡਿਆ ਉਹ ਵੀ ਸਾਤੇ ਪੈ ਗਿਆ, ਜਿਹੜਾ ਹੁਣ ਟੈਕਸ ਪੈਣਾ ਆ ਘਰਾਂ ਦੇ ਵਿੱਚ ਉਹ ਵੀ ਸਾਤੇ ਪੈਣਾ ਆ। ਅਸੀਂ ਵਿਚਾਲੇ ਘੁੱਟ ਹੋਣਾ, ਜਿਹਨੇ ਘਰ ਨਹੀਂ ਵੀ ਲਿਆ ਉਹ ਵੀ ਪੀਸਿਆ ਜਾਣਾ ਆ। ਸੋਚਣ ਦੀ ਲੋੜ ਆ, ਬਹੁਤ ਵੱਡੀ ਗੱਲ, ਆਪਾਂ ਨੂੰ ਸੋਚਣ ਦੀ ਲੋੜ ਆ। ਐਵੇਂ ਖੁਸ਼ੀ ਜੀ ਮਨਾ ਕੇ ਮਾਈ ਜੇ ਸਾਡਾ MP ਜਿੱਤ ਗਿਆ ਤਾੜੀਆਂ ਮਾਰਦੇ ਜੀ ਵਾਹ ਕਰਤਾ, ਉਹ ਕਰ, ਸਾਨੂੰ ਜਿੱਥੇ ਖੁਸ਼ੀ ਮਨਾਉਣ ਦੀ ਲੋੜ ਨਹੀਂ, ਸਾਨੂੰ ਆਪਣੇ ਸਿਹਤ ਸਹੂਲਤਾਂ ਤੇ ਆਪਣੀਆਂ ਚੀਜ਼ਾਂ ਲੈਣ ਦੀ ਜ਼ਰੂਰਤ ਹੈ ਜਿਹੜੀ ਸਾਡੇ ਆਉਣ ਵਾਲੇ ਫਿਊਚਰ ਦੇ ਕੰਮ ਆਉਣਗੀਆਂ। ਥੈਂਕ ਯੂ ਲੇਲ ਸਾਹਿਬ, ਧੰਨਵਾਦ। ਸਾ ਗੁਰਮੀਤ ਸਿੰਘ ਜੀ ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਜਿਹੜੇ
ਦੇਖੋ ਜਦੋਂ ਕਿਸੇ ਕੰਟਰੀ ਦੇ ਵਿੱਚ ਕੋਈ ਵੀ ਕੰਫਲਿਕਟ ਹੁੰਦਾ ਨਾ, ਸਭ ਤੋਂ ਪਹਿਲਾਂ ਜਿਹੜੇ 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 ਇੰਟਰਨੈਸ਼ਨਲ ਸਿਟੀਜ਼ਨ ਹੁੰਦੇ ਆ ਉਹਨਾਂ ਤੇ ਦਬਾਅ ਪੈਂਦਾ ਕੰਟਰੀ ਤੇ, ਵੀ ਜਿੱਦਾਂ ਅਮੈਰੀਕਨ ਹੈ, ਕੈਨੇਡੀਅਨ ਹੈ, ਕੁਛ ਵੀ ਹੈ, ਠੀਕ ਹੈ ਜੀ। ਜਦੋਂ ਕੋਈ ਵੀ ਕੰਫਲਿਕਟ ਹੋਣਾ ਕੰਟਰੀ ਦੇ ਵਿੱਚ, ਕੈਨੇਡਾ ਅਮਰੀਕਾ ਜਾਂ ਇੰਗਲੈਂਡ ਵਾਲਿਆਂ ਨੇ ਕਹਿਣਾ ਵੀ ਹਾਂਜੀ ਵੀ ਸਾਡੇ ਬੰਦੇ ਪਹਿਲਾਂ ਕੱਢੋ ਇੱਥੋਂ, ਫਿਰ ਅਸੀਂ ਗੱਲ ਕਰਾਂਗੇ, ਜਿੱਦਾਂ ਅਫਗਾਨਿਸਤਾਨ 'ਚ ਹੋਇਆ, ਠੀਕ ਹੈ ਜੀ। ਹੁਣ ਜਿਹੜੇ ਇਹ ਮੈਂ ਬਹੁਤ ਅਰਲੀ ਤੁਹਾਨੂੰ ਮੈਂ ਕਹਿ ਰਿਹਾ ਇਹ ਗੱਲ, ਠੀਕ ਹੈ, ਜਿੱਦਾਂ ਪਿਛਲੀਆਂ ਸਟੈਪ ਬਾਈ ਸਟੈਪ ਸਿਚੁਏਸ਼ਨ ਗਈਆਂ ਨਾ, ਜਿਹੜੀਆਂ ਪਿਛਲੇ 7 ਜਾਂ 8 ਸਾਲਾਂ 'ਚ ਇੰਡੀਆ ਦੇ ਵਿੱਚ ਮਾਹੌਲ ਬਦਲਿਆ, ਇਹ ਸਭ ਉਸੇ ਵੱਲ ਨੂੰ ਜਾ ਰਿਹਾ ਕੰਮ। ਜਿਹੜੇ ਵੀਜ਼ੇ ਕੈਂਸਲ ਕੀਤੇ ਗਏ ਆ, ਇਹ ਬਹੁਤ ਵੱਡੀ ਚੌੜੀ ਗੱਲਬਾਤ ਦੇ ਅੰਡਰ 'ਚ ਵੀਜ਼ੇ ਕੈਂਸਲ ਕੀਤੇ ਗਏ ਆ, ਠੀਕ ਹੈ ਜੀ। ਜਦੋਂ ਤੁਹਾਡੇ ਵੀਜ਼ੇ ਕੈਂਸਲ ਹੈ, ਜਦੋਂ ਤੁਸੀਂ ਸਟਰਗਲ ਦੇ ਵਿੱਚ ਆ, ਤੁਸੀਂ ਜਿਹੜਾ ਤੁਹਾਨੂੰ ਨੈਕਸਟ ਸਟੈਪ ਆ ਨਾ, ਸਭ ਤੋਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਅੱਜ ਮੇਰੀ ਗੱਲ ਤੁਸੀਂ ਭਾਵੇਂ ਜਿਹੜੀ ਯੂਪੀ ਇਲੈਕਸ਼ਨ ਹੈ ਨਾ ਜਿਹੜੇ, ਉਹ ਤੁਹਾਨੂੰ ਦੱਸਣਗੇ ਵੀ 2024 'ਚ ਵੋਟਾਂ ਪੈਣਗੀਆਂ ਜਾਂ ਉੱਥੇ ਐਮਰਜੈਂਸੀ ਲੱਗੂਗੀ, ਠੀਕ ਹੈ ਜੀ। ਮੈਂ ਬਹੁਤ ਅਰਲੀ ਇਹ ਗੱਲ ਤੁਹਾਨੂੰ ਕਹਿ ਰਿਹਾ, ਬਟ ਜਿਹੜੇ ਤੁਸੀਂ ਪਿੱਛੇ ਆ ਜਿਹੜੀਆਂ ਚੀਜ਼ਾਂ ਦੇਖਦੇ ਹੋ ਨਾ ਤੁਸੀਂ, ਜਿਵੇਂ ਹੁਣ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਦਾ ਚੱਕਮਾ ਵਿਰੋਧ ਹੈ ਉੱਥੇ ਉੱਥੇ ਸਾਰਾ ਕੁਛ BSF ਨੇ ਨੱਪ ਲਿਆ ਜੀ, ਠੀਕ ਹੈ ਜੀ। ਜਿੱਥੋਂ ਜਿੱਥੋਂ ਇਹਨਾਂ ਨੂੰ ਹੱਥ ਪੈਂਦੇ ਆ ਉੱਥੇ ਸਭ, ਨਾਲੇ ਉਹ ਸਟੇਟਾਂ ਨੇ ਜਿੱਥੇ ਜਿੱਥੇ BJP ਦੀ ਗਵਰਨਮੈਂਟ ਨਹੀਂ ਹੈਗੀ, ਠੀਕ ਹੈ। ਇਹ ਸਭ ਉਹਦਾ ਇੱਕ ਨਿੱਕਾ ਜਿਹਾ ਸਟੈਪ ਹੈ ਵੀ ਇਹ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਣਾ ਵੀ ਹਾਂਜੀ ਵੀ ਆ ਕੇ ਐਵੇਂ ਬੋਲੀ ਜਾਂਦਾ, ਪਰ ਜਿਹੜੀਆਂ ਤੁਸੀਂ ਪਿਛਲੀਆਂ ਚੀਜ਼ਾਂ ਜਦੋਂ ਇੱਕ ਨੂੰ ਇੱਕ ਨਾਲ ਜੋੜਦੇ ਹੋ ਨਾ, ਜਦੋਂ ਤੁਸੀਂ ਤੇ ਫਿਰ ਤੁਹਾਡੇ ਸਾਹਮਣੇ ਜਦੋਂ ਕਹਿੰਦੇ ਨਾ ਇੱਕ ਡੋਟ ਡੋਟ ਆਪਾਂ ਕਰਕੇ ਇੱਕ ਪਿਕਚਰ ਬਣਾਉਂਦੇ ਹੁੰਦੇ ਜੀ, ਫਿਰ ਤੁਹਾਡੇ ਸਾਹਮਣੇ ਪਿਕਚਰ ਬਣਦੀ ਹੈ ਵੀ ਕੀ ਪਿਕਚਰ ਬਣ ਗਈ। ਔਜਲਾ ਸਾਹਿਬ ਲਾਈਨ ਨੰਬਰ 2 ਸਰ ਭੁਪਿੰਦਰ ਸਿੰਘ ਔਜਲਾ ਜੀ। ਅਜੀ ਭਾਈ ਸਤਿ ਸ੍ਰੀ ਅਕਾਲ, ਮੈਂ ਪ੍ਰੋਗਰਾਮ ਹੁਣੇ ਆਨ ਕੀਤਾ, ਮੈਂ ਇੱਕੋ ਰਿਕੁਐਸਟ ਤੁਹਾਨੂੰ ਕਰਨੀ ਆ ਵੀਜ਼ੇ ਦੀ ਜਿਹੜੀ ਗੱਲ ਕਰਦੇ, ਮੈਨੂੰ ਪਤਾ ਨੀ ਕਿੱਥੇ ਦੇ ਕਰਦੇ, ਪਰ ਮੈਂ ਅੱਜੇ ਹੁਣੇ BL ਵਾਲਿਆਂ ਦੇ ਗਿਆ ਸੀ, ਉੱਥੇ ਆਪਣੇ ਬੰਦੇ 10 ਰਾਤ ਦੇ ਬੈਠੇ ਆ ਤੇ ਜਿਹਨਾਂ ਦਾ ਨੰਬਰ ਨੀ ਲੱਗ ਰਿਹਾ, ਰਾਤ ਦੇ 10 ਦੇ ਉੱਥੇ ਬਜ਼ੁਰਗ ਬੈਠੇ ਚਿਹਰਾ ਲੈ ਕੇ, ਤਾਂ ਉਹਨਾਂ ਉਹਦਾ 25 ਨੰਬਰ ਸੀਗਾ ਹਜੇ ਅੰਦਰ ਜਾਣ ਲਈ। ਸੋ ਮੈਂ ਤੁਹਾਨੂੰ ਉੱਦਾਂ ਵੀ ਅੱਜ ਦਿਨੇ ਫੋਨ ਕਰਕੇ ਰਿਕੁਐਸਟ ਕਰਨੀ ਸੀ, ਕੋਈ ਨਾ ਜੀ ਪਲੀਜ਼ ਪਲੀਜ਼ ਇਸ ਕੰਮ ਲਈ ਥੋੜਾ ਜਿਹਾ ਕੁਛ ਕਰੋ ਕਿ ਹੁਣ ਜਿਹੜਾ ਰਾਤ ਦਾ ਬੰਦਾ ਬੈਠਾ ਜਾਂ ਕੰਮ ਵਾਲਾ ਬੰਦਾ ਕਿੱਦਾਂ ਉਹ ਵੀਜ਼ੇ ਲੈ ਸਕਦਾ ਜਾ ਕੇ ਕੈਂਸਲ ਦਾ, ਜਿਹੜੇ ਕਰਨੇ ਕਰਦੇ ਕੱਲ ਨੂੰ ਹੀ ਪਤਾ ਕਰਦੇ ਆ ਜੀ, ਕੱਲ ਨੂੰ ਹੀ ਪਤਾ ਕਰ। ਹਾਂਜੀ ਹਾਂਜੀ ਪਲੀਜ਼ ਕਹਿੰਦੇ ਨੇ ਰਾਤ ਦੇ 10 ਤੋਂ ਬੰਦੇ ਕੀ ਕੱਲ ਤਕਾਲਾਂ ਦੇ ਬੰਦੇ ਉੱਥੇ ਸ਼ਾਮ ਦੇ ਬੈਠੇ ਜਾ ਕੇ, ਤੇ ਬੰਦਿਆਂ ਦੀ ਹਜੇ ਵਾਰੀ ਨਹੀਂ ਆਈ ਹੈ। ਧੰਨਵਾਦ ਔਜਲਾ ਸਾਹਿਬ, ਥੈਂਕ ਯੂ। ਸ਼ਾਹ ਅਮਰੀਕ ਸਿੰਘ ਰਿਹਲ ਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਰਿਹਲ ਸਾਹਿਬ। ਗਿੱਲ ਸਾਹਿਬ, ਤੁਸੀਂ ਆਪਣੀ ਏਅਰਲਾਈਨ ਦੀ ਟਿਕਟਾਂ ਦੀ ਗੱਲ ਕਰਦੇ ਹੋ ਜੀ ਜੀ, ਇਹੀ ਟਿਕਟ ਉਹੀ ਸੇਮ ਡੇਟ ਅੱਜ ਤੋਂ ਇੱਕ ਮਹੀਨਾ ਪਹਿਲਾਂ ਖਰੀਦੀ ਆ 1450 ਦੀ, ਜੇ ਤੁਸੀਂ ਅੱਜ ਖਰੀਦ ਰਹੇ ਹੋ 2450 ਦੀ, 2500 ਦੀ, ਇਹੀ ਗੱਲ ਕਹਿ ਰਿਹਾ ਜੀ ਮੈਂ। ਇਹ ਸੇਮ ਡੇਟ ਆ ਜੀ, ਸੇਮ ਚੇਅਰ ਵੱਲੋਂ ਉਹੀ ਕਲਾਸ ਆ, ਸਾਰਾ ਕੁਛ ਉਹ ਆ, ਇਹ ਚ ਫਰਕ ਇੰਨਾ ਡਿਫਰੈਂਸ ਕਿਉਂ ਪੈ ਗਿਆ ਇੰਨਾ ਲੰਬਾ ਜੀ? ਉਹ ਸਪਲਾਈ ਤੇ ਡਿਮਾਂਡ ਦਾ ਜੀ, ਉਹਨਾਂ ਦੀ ਉਹਨਾਂ ਕੋਲ ਜਿਹੜੀਆਂ ਇਨਕੁਆਇਰੀਆਂ ਵੱਧ ਆ ਗਈਆਂ, ਉਹਨਾਂ ਨੇ 1000 ਵਿੱਚ ਪਾਤਾ ਬਸ। ਨਹੀਂ ਵੀ ਇਹ ਏਅਰਲਾਈਨ ਨੇ ਪਾਤਾ ਜਾਂ ਆਪਣੇ ਏਜੰਟ ਨੇ? ਏਅਰਲਾਈਨ ਨੇ ਪਾਉਂਦੀ ਹੈ ਜੀ, ਏਅਰਲਾਈਨ ਨੇ ਪਾਉਗੀ, ਏਜੰਟ ਕਿੰਨਾ ਕੁ ਖਾ ਲੈਣਗੇ ਵਿੱਚੋਂ, ਏਜੰਟ ਨਹੀਂ ਉਹਨਾਂ ਦਾ ਕਮਿਸ਼ਨ ਥੋੜ੍ਹਾ ਹੁੰਦਾ, ਪਰ ਇਹ ਗੱਲ ਇਹੀ ਆ ਵੀ ਉਹੀ ਚੱਕਦੇ ਨੇ। ਉਹ ਹੁਣ ਮੈਂ ਅਮਰੀਕਾ ਤੋਂ ਜਾਣਾ ਤੁਸੀਂ ਸ਼ਿਕਾਗੋ ਤੋਂ, $800 ਦੀ ਰਿਟਰਨ ਟਿਕਟ ਆ ਦਿੱਲੀ ਦੀ, ਤੁਸੀਂ ਕੀ ਕਰੋਗੇ ਯਾਰ? ਕਿਵੇਂ ਕਰੋਗੇ? ਅਸੀਂ ਜਾਣਾ ਬੇਟੇ ਦੀ ਮੈਰਿਜ ਕਰ ਲਈ, ਕੰਜੂਬਰ ਕੱਢਦਾ ਥੱਲੇ ਟਿਕਟਾਂ ਟਿਕਟਾਂ ਨੇ, ਬਿਲਕੁਲ ਬਾਕੀ ਬਣਨਾ ਕੀ ਆ? ਬਿਲਕੁਲ ਠੀਕ ਆ ਜੀ ਰੇਲ ਜੀ, ਇਹ ਇਹਦੇ ਕਰਕੇ ਹੀ ਮੈਂ ਗੱਲ ਕਰ ਰਿਹਾ। ਸ਼ਰਨ ਸਿੰਘ ਜੀ, ਤੁਸੀਂ ਏਅਰ ਤੇ ਹੋ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਐਕਚੁਅਲੀ ਹੁਣੇ ਸ਼ੋਅ ਆਇਆ ਸੀਗਾ, ਮੈਂ ਮੈਨੂੰ ਪਤਾ ਲੱਗਾ ਵੀ ਫਲਾਈਟਾਂ ਬਾਰੇ ਗੱਲ ਕਰਦੇ, ਮੈਂ ਇੱਕ ਗੱਲ ਨਹੀਂ ਜੀ ਐਡ ਕਰਦਾ, ਹੋ ਸਕਦਾ ਉਹਦੇ ਨਾਲ ਕਿਸੇ ਦੇ ਪੈਸੇ ਵੱਧ ਜਾਣ। ਕਰ ਦਿਓ। ਮਤਲਬ ਜਿਹੜੇ ਤੇ ਕਿਸੇ ਕੋਲੋਂ ਬੁੱਕ ਕਰਵਾਉਂਦੇ ਨੇ, ਜਿੱਦਾਂ ਮਤਲਬ ਜਿਹੜੇ ਟਿਕਟਾਂ ਵੇਚ ਰਹੇ ਉਹਨਾਂ ਕੋਲ ਬੁੱਕ ਕਰਵਾਉਂਦੇ ਆ, ਉਹਨਾਂ ਦੇ ਬਾਰੇ ਮੈਂ ਕੋਈ ਕਹਿ ਨਹੀਂ ਸਕਦਾ, ਜਿਹੜੇ ਖੁਦ ਆਨਲਾਈਨ ਬੁੱਕ ਕਰਾਉਂਦੇ ਆ ਟਿਕਟਾਂ। ਤੇ ਮੈਂ ਖੁਦ ਪਰਸਨਲ ਐਕਸਪੀਰੀਅੰਸ ਕੀਤੀ ਚੀਜ਼, ਜਦੋਂ ਤੁਸੀਂ ਇੱਕ ਵਾਈਫਾਈ ਤੋਂ ਜਿਹੜੇ ਕਿੰਨੇ ਡਿਵਾਈਸ ਕਨੈਕਟਡ ਹੁੰਦੇ ਆ, ਕੋਈ ਫੋਨ, ਟੈਬਲੇਟ ਜਾਂ ਲੈਪਟਾਪ, ਉਹਨਾਂ ਤੋਂ ਜਦੋਂ ਤੁਸੀਂ ਬਾਰ ਬਾਰ ਟਿਕਟ ਸਰਚ ਕਰਦੇ ਆ ਨਾ ਇੱਕੇ ਥਾਂ ਦੀ, ਉਹ ਤੁਹਾਨੂੰ ਜਿਹੜਾ ਹੈਗਾ ਵਾ ਟਾਈਮ ਦੇ ਨਾਲ ਉਹ ਤੁਹਾਨੂੰ ਐਕਸਪੈਂਸਿਵ ਕਰ ਦਿੰਦਾ ਟਿਕਟ। ਪਰ ਜੇ ਤੁਸੀਂ ਖੁਦ ਇਸ ਚੀਜ਼ ਨੂੰ ਚੈੱਕ ਕਰਕੇ ਵੇਖਣਾ ਆ, ਤੇ ਆਪਣੇ ਵਾਈਫਾਈ ਦੇ ਉੱਤੇ ਇੱਕ ਵਾਰੀ ਸਰਚ ਕਰਕੇ ਵੇਖੋ ਸੇਮ ਟਿਕਟ, ਤੇ ਇੱਕ ਵਾਰੀ ਉਹ ਸੇਮ ਟਿਕਟ ਦੂਜੇ ਡਿਵਾਈਸ ਤੋਂ ਮੋਬਾਈਲ ਡਾਟੇ ਦੇ ਉੱਤੇ ਆਨ ਕਰਕੇ ਤੇ ਸਰਚ ਕਰਕੇ ਵੇਖੋ, ਜਿਹੜਾ IP ਐਡਰੈਸ ਆ ਉਹਦੇ ਨਾਲ ਵੀ ਜਿਹੜਾ ਹੈਗਾ ਵਾ ਤੁਹਾਡਾ ਇਹਦਾ ਕਨੈਕਸ਼ਨ ਹੁੰਦਾ ਕੋਈ ਨਾ ਕੋਈ, ਇਹਦਾ ਕਰਕੇ ਜੇ ਅਸੀਂ ਬਾਰ ਬਾਰ ਸਰਚ ਕਰਦੇ ਹਾਂ ਸੇਮ, ਉਹ ਸਾਨੂੰ ਐਕਸਪੈਂਸਿਵ ਸ਼ੋਅ ਕਰਦਾ ਹੈ ਹਰ ਵਾਰ। ਬਿਲਕੁਲ, ਜਦ ਇੱਕ ਵਾਰ ਜਿਹੜਾ ਰੇਟ ਆ ਦੂਸਰੀ ਵਾਰ ਨਹੀਂ ਮਿਲਦਾ। ਹਾਂਜੀ, ਉਹ ਇਸ ਕਰਕੇ ਉਹਦਾ ਤਰੀਕਾ ਉਹਨੂੰ ਥੋੜਾ ਜਿਹਾ
ਵੇਖਣ ਦਾ ਇਹ ਹੈ ਕਿ ਮੋਬਾਈਲ ਡੇਟਾ ਆਨ ਕਰਕੇ ਆਪਣੇ ਡਿਫਰੈਂਟ ਡਿਵਾਈਸ ਦੇ ਉੱਤੇ ਜਿਹੜਾ ਹੈਗਾ ਵਾ ਡਿਫਰੈਂਟ ਬਰਾਊਜ਼ਰ ਦੇ ਉੱਤੇ ਉਹਨੂੰ ਸਰਚ ਕਰਕੇ ਵੇਖੋ ਤੇ ਤੁਹਾਨੂੰ ਪ੍ਰਾਈਜ਼ ਹੋਰ ਮਿਲੂਗਾ ਤੇ ਹੋ ਸਕਦਾ ਇਹਦੇ ਨਾਲ ਕਿਸੇ ਦੀ ਹੈਲਪ ਹੋ ਜਾਏ ਓਕੇ ਜੀ ਥੈਂਕ ਯੂ ਧੰਨਵਾਦ ਜੀ ਕਰਨ ਬਸਰਾਂ ਜੀ ਲਾਈਨ ਨੰਬਰ 2 ਹਾਂਜੀ ਗਿੱਲ ਸਾਹਿਬ ਧੰਨਵਾਦ ਪਹਿਲਾਂ ਦਾ ਦੇਖੋ ਆਪਣੇ ਬਹੁਤ ਸਾਰੇ ਕਾਲਰ ਸਾਹਿਬ ਕਹਿ ਰਹੇ ਹੈਗੇ ਮੇਰੇ ਸਮਝ ਦੇ ਮੁਤਾਬਕ ਕਈ ਵਾਰੀ ਲੈਕ ਆਫ ਇਨਫੋਰਮੇਸ਼ਨ ਹੈ ਨਾ ਜਿਹੜੀ ਉਹਦੇ ਕਰਕੇ ਵੀ ਅਸੀਂ ਬਾਤ ਦਾ ਪਤੰਗੜ ਬਣਾ ਲੈਂਦੇ ਹਾਂ ਜਿਸ ਵੇਲੇ ਪੈਨਡੈਮਿਕ ਸ਼ੁਰੂ ਹੋਇਆ ਉਸ ਵੇਲੇ ਅਨਾਊਂਸਮੈਂਟ ਕੀਤੀ ਗਈ ਸੀਗੀ ਸਾਰੀਆਂ ਗਵਰਨਮੈਂਟਾਂ ਵੱਲੋਂ ਉਹਦੇ ਵਿੱਚ ਇੰਡੀਆ ਗਵਰਨਮੈਂਟ ਵੀ ਹੈਗੀ ਆ ਕਿ ਬੀਜੇ ਆ ਜਿਹੜੇ ਉਹ ਡਿਸਮਿਸ ਨਹੀਂ ਹੋਏ ਉਹ ਸਸਪੈਂਡ ਕੀਤੇ ਹੋਏ ਆ ਹੁਣ ਜੇ ਕਿਸੇ ਨੇ ਜਾਣਾ ਆ ਉਹ ਸਪੈਸ਼ਲ ਕੈਟਾਗਰੀ ਵਿੱਚ ਇੱਕ ਅਸੈਸ਼ਨਲ ਸਰਵਿਸ ਆ ਜਿਹੜੀ ਉਹਨੂੰ ਜਿਹਨੂੰ ਕਿਹਾ ਜਾਂਦਾ ਹੈਗਾ ਉਹਦੇ ਲਈ ਵੀਜ਼ਾ ਲੈਣਾ ਪੈਂਦਾ ਹੈਗਾ ਤੁਹਾਨੂੰ ਸਪੈਸ਼ਲ ਉਹ ਵੀਜ਼ੇ ਜਦੋਂ ਹਰੇ ਦੇਖੋ ਪੈਨਾਡੈਮਿਕ ਦਾ ਗਿੱਲ ਸਾਹਿਬ ਓਵਰ ਹੋਇਆ ਨਹੀਂ ਹੈਗਾ ਸਾਨੂੰ ਵੀ ਬਹੁਤ ਛੇਤੀ ਕਾਹਲੀ ਪੈ ਜਾਂਦੀ ਆ ਫਿਰ ਇੰਡੀਆ ਜਾ ਕੇ ਡਾਡਾ ਮਾਰਦੇ ਆ ਉੱਥੇ ਪਈ ਜੀ ਗਿੱਲ ਸਾਹਿਬ ਸਾਨੂੰ ਕਰ ਲਓ ਇੱਥੇ ਜਿਹੜੇ ਚੌਧਰੀ ਹੈਗੇ ਆ ਉਹਨਾਂ ਦੀਆਂ ਮਿਹਨਤਾਂ ਕਰਦੇ ਆ ਉਹਨਾਂ ਤੋਂ ਸੁਣਦੇ ਆ ਖਰੀਆਂ ਖੋਟੀਆਂ ਉਹ ਮੈਨੂੰ ਲੱਗਦਾ ਜੀ ਇਹ ਤਾਂ ਇੱਕ ਸਪੈਸ਼ਲ ਵੀਜ਼ਾ ਲੈਣਾ ਪੈਂਦਾ ਉਹਦੇ ਲਈ ਫੀਸ ਲੱਗਦੀ ਹੈਗੀ ਇਸ ਤਰ੍ਹਾਂ ਨਹੀਂ ਕੋਈ ਕੰਟਰੀ ਕਰ ਸਕਦੀ ਈਵਨ USA ਦੇ ਜਿਹਨਾਂ ਦੇ ਵੀਜ਼ੇ ਲੱਗੇ ਉਹ 10-10 ਸਾਲਾਂ ਦੇ ਹਾਲੇ ਉੱਥੇ ਵਿਜ਼ਟਰ ਆ ਹੀ ਨਹੀਂ ਸਕਦਾ ਹੈਗਾ ਜੇ ਕਿਸੇ ਨੂੰ ਕੋਈ ਸਪੈਸ਼ਲ ਕੈਟਾਗਰੀ ਵਿੱਚ ਆਉਣਾ ਹੈਗਾ ਆ ਉਹਦੇ ਲਈ ਕੋਈ ਵੱਖਰੀ ਪ੍ਰੋਵੀਜ਼ਨ ਹੈਗੀ ਆ ਈਵਨ ਆਪਣੇ ਜਿਹੜਾ ਹੁਣ ਲੈਂਡ ਬਾਰਡਰ ਵੀ ਆ ਇੱਥੋਂ ਟਰੱਕਾਂ ਵਾਲੇ ਕਾਰਾਂ ਵਾਲੇ ਸਾਰੇ ਹੀ ਜਾਂਦੇ ਆ ਬਟ ਉਹ ਕੈਟਾਗਰੀ ਡਿਫਰੈਂਟ ਆ ਤੁਸੀਂ ਆਮ ਘੁੰਮਣ ਫਿਰਨੇ ਲਈ ਨਹੀਂ ਜਾ ਸਕਦੇ ਹੈਗੇ ਔਰ ਰਹੀ ਗੱਲ ਕਿ ਹੁਣ ਟਿਕਟਾਂ ਮਹਿੰਗੀਆਂ ਹੋ ਗਈਆਂ ਜਾਂ ਹੋਰ ਹੋ ਗਈਆਂ ਜਾਂ ਏਅਰਲਾਈਨਾਂ ਦੇਖੋ ਇਹਨਾਂ ਨੇ ਤਾਂ ਬਿਜ਼ਨਸ ਕਰਨਾ ਜੀ ਅਸੀਂ ਆਪਣਾ ਸਾਡਾ ਕਿਰਦਾਰ ਕੀ ਹੈ ਇੱਥੇ ਵੀ ਤਾਂ ਅਸੀਂ ਦੇਖਦੇ ਹਾਂ ਨਾ ਵੀ ਜੇ ਕੋਈ 1500 ਨੂੰ ਬੇਸਮੈਂਟ ਚੜੀ ਹੋਆ ਜੇ ਕੋਈ ਕੱਲ੍ਹ ਨੂੰ 1800 ਦੇਣ ਵਾਲਾ ਤਿਆਰ ਆ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਨਿਕਲ ਜਾਣ ਇੱਥੋਂ ਸਾਡਾ ਵੀ ਜਿਹੜਾ ਕਿਰਦਾਰ ਹੈਗਾ ਆ ਉਹਨੂੰ ਵੀ ਵਧੀਆ ਬਣਾਉਣਾ ਚਾਹੀਦਾ LMI ਹੋਰ ਜੇ ਬਹੁਤ ਜਿੰਨੇ ਵੀ ਇੱਥੇ ਹੇਰਾ ਫੇਰੀਆਂ ਆਉਂਦੀਆਂ ਸਾਡੇ ਬਜ਼ੁਰਗ ਇੱਥੋਂ ਅਨਪਲਾਈਮੈਂਟ ਅਪਲਾਈ ਕਰਕੇ ਇੰਡੀਆ ਜਾ ਬਹਿੰਦੇ ਹੁੰਦੇ ਸੀਗੇ ਅਨਪਲਾਈਮੈਂਟ ਪਿੱਛੇ ਆਉਂਦੀ ਰਹਿੰਦੀ ਹੁੰਦੀ ਸੀਗੀ ਜਦਕਿ ਅਨਪਲਾਈਡ ਦਾ ਮਤਲਬ ਤਾਂ ਇਹ ਆ ਕਿ ਤੁਹਾਨੂੰ ਜੇ ਤੁਸੀਂ ਇਸ ਕੰਟਰੀ ਵਿੱਚ ਰਹਿੰਦੇ ਆ ਤੁਸੀਂ ਅਨਪਲਾਈਡ ਆ ਇੱਥੇ ਫਾਰਮਾਂ ਵਾਲੇ ਐਡ ਦੇਣਗੇ ਜੀ ਤੁਹਾਨੂੰ ਬੀਕਾਂ ਦਿੱਤੀਆਂ ਜਾਣਗੀਆਂ ਜਦਕਿ ਉਹ ਸਾਡੇ ਜਿਹਨਾਂ ਨੂੰ ਬੀਕਾਂ ਉਹਨਾਂ ਨੇ ਅਨਪਲਾਈਮੈਂਟ ਦੇਣੀ ਆ ਉਹਨਾਂ ਉੱਤੇ ਕੋਈ ਆਸਾਨ ਥੋੜ੍ਹਾ ਕਰਨਾ ਉਹ ਤਾਂ ਕਿਸੇ ਦਾ ਹੱਕ ਬਣਦਾ ਹੈਗਾ ਆ ਸੋ ਇਹ ਜਗਤਰ ਵੀਰ ਇੱਦਾਂ ਦਾ ਸਾਨੂੰ ਆਪਣੇ ਆਪ ਨੂੰ ਸਹੀ ਕਰਨਾ ਪੈਣਾ ਗਿੱਲ ਸਾਹਿਬ ਇਹ ਦੂਸਰੇ ਉੱਤੇ ਤੁਮਤ ਲਾਉਣੇ ਤੋਂ ਪਹਿਲਾਂ ਹੁਣ ਰਹੀ ਗੱਲ ਇੰਡੀਆ ਗਵਰਨਮੈਂਟ ਦੀ ਆਪਾਂ ਕਰਦੇ ਹਾਂ ਉਹ ਤਾਂ ਚੌੜ ਚਾਨਣ ਸਾਨੂੰ ਪਹਿਲਾਂ ਹੀ ਪਤਾ ਸਾਰਾ ਕੁਛ ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ ਹੁਣ ਇੱਥੇ ਦੇਖੋ ਜਿੱਦਾਂ ਦੱਸ ਰਹੇ ਹੈਗੇ ਜੀ ਉੱਥੇ ਲਾਈਨਾਂ ਲੱਗੀਆਂ ਆ ਹੁਣ ਜੇ ਲਾਈਨਾਂ ਲੱਗੀਆਂ ਤਾਂ ਹੁਣ ਰਾਸ਼ਨ ਡਿਪੂ ਦੇ ਉੱਤੇ ਉੱਤੇ ਖੰਡ ਵਾਲੇ ਡਿਪੂ ਤੇ ਅਸੀਂ ਲਾਈਨਾਂ ਲਾ ਦਿੰਦੇ ਹੁੰਦੇ ਸੀਗੇ ਇਹਦਾ ਵੀਜ਼ਾ ਲੈਣਾ ਹੈ ਮੈਨੂੰ ਸਮਝ ਨਹੀਂ ਆਉਂਦੀ ਵੀ ਉੱਥੇ ਜਾ ਕੇ ਕਰਨਾ ਕੀ ਹੈ ਹਾਲੇ ਕੋਈ ਪੈਨਾਡੈਮਿਕ ਓਵਰ ਨਹੀਂ ਹੋਇਆ ਹੈਗਾ ਇੰਡੀਆ ਵਿੱਚ ਕਿੰਨੇ ਹਾਲਾਤ ਮਾੜੇ ਆ ਕਿੰਨੇ ਕੇਸ ਉੱਥੇ ਆਉਂਦੇ ਆ ਕੱਲ੍ਹ ਨੂੰ ਕੋਈ ਹੋਰ ਇਸ ਤਰ੍ਹਾਂ ਦੀ ਮਹਾਮਾਰੀ ਦੁਬਾਰਾ ਕਿਤੇ ਫੈਲ ਗਈ ਫਿਰ ਉੱਥੇ ਜਾ ਕੇ ਪਛਤਾਉਣਗੇ ਜੇ ਕਿਸੇ ਨੂੰ ਕੋਈ ਜ਼ਰੂਰੀ ਕੰਮ ਆ ਉਹੀ ਜਾਵੇ ਮੈਂ ਕਿਸੇ ਨੂੰ ਵਰਜਦਾ ਨਹੀਂ ਹੈਗਾ ਕਿਸੇ ਨੂੰ ਰੋਕਦਾ ਨਹੀਂ ਹੈਗਾ ਬਟ ਆਪਣੇ ਆਪਣੀ ਸਮਝ ਆ ਸਾਰਿਆਂ ਦੀ ਫਿਰ ਨਹੀਂ ਤਾਂ ਹੁਣ ਓਪਨ ਮਾਈਕ ਜਿਸ ਵੇਲੇ ਤੁਸੀਂ ਇੱਥੇ ਅਲਾਓ ਕਰ ਦਿੰਦੇ ਆ ਹਰੇਕ ਬੰਦਾ ਆ ਕੇ ਵਿਦਵਾਨ ਬਣ ਕੇ ਇੱਥੇ ਆਪਣੇ ਆਪਣੀ ਵਿਆਖਿਆ ਕਰਨ ਲੱਗ ਪੈਂਦਾ ਆ ਸੋ ਬੈਟਰ ਤਾਂ ਇਹ ਹੈਗਾ ਕਿ ਸਹੀ ਜਾਣਕਾਰੀ ਰੱਖੋ ਪੂਰੀ ਆਪਣੇ ਕੋਲ ਔਰ ਹੋਸਟ ਆ ਜਿਹੜਾ ਉਹਨੂੰ ਵੀ ਇਹਨਾਂ ਦੁਬਿਧਾ ਵਿੱਚ ਪਾਓ ਔਰ ਸਹੀ ਜਾਣਕਾਰੀ ਦਿਓ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਵਾਰ ਦੱਸਿਆ ਜੀ ਉਹ ਕਿ ਜਿਹੜਾ ਟੂਰਿਸਟ ਵੀਜ਼ਾ 10 ਸਾਲ ਦਾ ਉਹ ਬੰਦ ਹੈ ਉਹ ਪੈਨਡੈਮਿਕ ਦਾ ਹੀ ਉਹ ਬੇਸ ਕਰ ਰਹੇ ਨੇ ਕਿ ਇਸ ਸਮੇਂ ਬੰਦ ਹੈ ਜਿਹੜਾ ਮਲਟੀਪਲ ਐਂਟਰੀ ਵਾਲਾ ਕ੍ਰੋਸ ਵਾਲਾ ਜਿਹਦੇ 'ਤੇ ਲੱਗਿਆ ਹੋਇਆ ਇੱਕ ਮਾਰਕ ਤਾਂ ਉਹ ਉਹਨਾਂ ਨੂੰ ਨਹੀਂ ਰੋਕਦੇ ਉਹ ਆਖਰੀ ਕਾਲਰ ਮਨਦੀਪ ਸਿੰਘ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਜੀ ਸਤਿ ਸ਼੍ਰੀ ਅਕਾਲ ਹਾਂਜੀ ਭਾਈ ਮੈਂ ਗੱਲ ਕਰਨੀ ਸੀ BLS ਵੀਜ਼ੇ ਬਾਰੇ ਮੈਂ ਆਪਣੀ ਬੇਟੀ ਦੀ ਉਸ ਤੇ ਹੀ ਅਪਲਾਈ ਕੀਤੀ ਸੀਗੀ ਤੇ ਮੈਂ ਅਪਾਇੰਟਮੈਂਟ ਦੇਖ ਰਿਹਾ ਸੀਗਾ BLS ਤੇ ਯਾਨੀ ਕਿ ਮੈਨੂੰ ਪੂਰਾ ਇੱਕ ਮੰਥ ਹੋ ਗਿਆ ਸੀਗਾ ਤੇ ਮੈਂ ਉਹਨਾਂ ਨੂੰ ਕਹਿੰਦਾ ਮੈਂ ਕਿਹਾ ਮੈਂ ਫੋਨ ਕੀਤਾ ਮੈਂ ਕਿਹਾ ਅਪਾਇੰਟਮੈਂਟ ਮੈਂ ਫਾਈਲ ਜਮ੍ਹਾਂ ਕਰਾਉਣੀ ਆ ਕਹਿੰਦੇ ਵੀ ਅਪਾਇੰਟਮੈਂਟ ਤੁਸੀਂ ਚੈੱਕ ਕਰੋ ਵੀ ਸਾਰੀ ਆਫਿਸ ਆਨਲਾਈਨ ਹੀ ਦੇਖਣੀ ਪੈਣੀ ਹੈ ਮੈਂ ਕਿਹਾ ਆਨਲਾਈਨ ਮਿਲਦੀ ਨਹੀਂ ਪਈ ਚਲੋ ਜੀ ਮੈਂ ਫਿਰ 2 ਵੀਕ ਬਾਅਦ ਕੀਤਾ ਕਹਿੰਦੇ ਵੀ ਤੁਸੀਂ ਪੂਰੇ ਲੈਟਰ ਤੇ ਕੋਰੀਅਰ ਕਰ ਦਿਓ ਵੀ $76 ਤੁਹਾਡੇ ਤੋਂ ਲਵਾਂਗੇ ਮੈਂ ਕਿਹਾ ਮੈਂ ਵਾਕਿੰਗ ਡਿਸਟੈਂਸ ਤੇ ਰਹਿੰਦਾ ਮੈਂ 8124 ਤੇ ਰਹਿੰਦਾ ਮੈਂ ਕਿਹਾ ਵਾਕਿੰਗ ਡਿਸਟੈਂਸ $76 ਕਹਤੇ ਦਵਾਂ ਮੈਂ ਕਿਹਾ ਮੈਂ ਜਾ ਕੇ ਜਮ੍ਹਾਂ ਕਰਾਉਣਾ ਕਹਿੰਦੇ ਨਹੀਂ ਏਦਾਂ ਨਹੀਂ ਸਾਡੀ ਪਾਲਿਸੀ ਦਾ ਅਗੇਂਸਟ ਤੁਸੀਂ ਏਦਾਂ ਨਹੀਂ ਜਾ ਸਕਦੇ ਹਾਰ ਕੇ ਮੈਨੂੰ ਜੀ ਮੈਂ ਜਨਵਰੀ ਚ ਇੰਡੀਆ ਜਾਣਾ ਹਾਰ ਕੇ ਮੈਨੂੰ $76 ਸਿਰਫ ਪਿਓਰ ਲੇਟਰ ਦੀ ਉਹ ਡਿਲੀਵਰੀ ਵਾਸਤੇ ਮੈਨੂੰ ਦੇਣੇ ਪਏ ਆ ਸਿਰਫ ਸਲੋਟ ਇੱਕ ਮੰਥ ਹੋ ਗਿਆ ਜੀ ਮੈਨੂੰ ਜੇ ਅਪੁਆਇੰਟਮੈਂਟ ਲਈ ਆ ਉੱਥੇ ਕਨਫਰਮ ਹੋ ਗਈ ਆ ਪਰ ਕਹਿੰਦੇ ਮੈਂ ਕਿਹਾ ਕਨਫਰਮ ਹੋ ਗਈ ਮੈਨੂੰ ਈਮੇਲ ਨਹੀਂ ਆਈ ਕਿਉਂਕਿ ਜਦੋਂ ਕਨਫਰਮ ਕਰਦੇ ਉੱਥੇ ਆਉਂਦਾ ਵੀ ਤੁਹਾਨੂੰ ਜੰਕ 'ਚ ਆਊਗੀ ਈਮੇਲ ਡਿਊ ਟੂ ਸਕਿਉਰਿਟੀ ਰੀਜ਼ਨ ਮੈਂ ਫੋਨ ਕੀਤਾ ਕਹਿੰਦੇ ਜਿੰਨਾ ਚਿਰ ਤੁਹਾਨੂੰ ਈਮੇਲ ਨਹੀਂ ਆਉਂਦੀ ਓਨਾ ਚਿਰ ਤੁਹਾਡੀ ਅਪੁਆਇੰਟਮੈਂਟ ਕਨਫਰਮ ਨਹੀਂ ਗਈ ਤੁਸੀਂ ਜਾ ਨਹੀਂ ਸਕਦੇ ਇੱਦਾਂ ਬਿਲਕੁਲ ਇਸ ਤਰ੍ਹਾਂ ਹੀ ਆ ਜੀ ਕਰਦੇ ਆ ਪਤਾ BLS ਦਾ ਵੀ ਪਹਿਲਾਂ ਵੀ ਔਜਲਾ ਜੀ ਦੱਸ ਕੇ ਗਏ ਨੇ ਕਿ
वैसे वह कौंसल जनरल ने इंडिया के ने तो उत्थे दी फॉरन मिनिस्ट्री ने फैसिलिटेट करन लई एक कंपनी प्राइवेट कंपनी हायर की है जी BLS है जिहड़ी है सर्विसिज दे अपनी दे $8-10 जिहड़े ने पर एप्लीकेशन लैंदी है पर हुण ये फैसिलिटेट तो ये इदों दा तां सौखा तुसीं हाउस स्ट्रीट ते जाके उन्हां दे कोल चले जाने हो हुणे दफ्तर तां खुल गए वैनकूवर च खरे सरी ते इधर ते उधर पर उत्थे थ्रू हो नहीं रहा सो ये लोगों की बड़ी मुश्किल है। ट्रूडो उन्हां दा नवां मंत्री मंडल जी क्रिस्टिया फ्रीलैंड फिर डिप्टी प्राइम मिनिस्टर ओमर अलगैबरा मिनिस्टर ऑफ ट्रांसपोर्ट फिर अनीता आनंद होनी मिनिस्टर ऑफ नैशनल डिफेंस बनाए ने रक्षा मंत्री बना दिता। अनीता आनंद होनी इत्थे दे जंपल ने 53 वरिया ने 4 डिग्रियां ने उन्होंने को दो भैन ने उन्हों एक डॉक्टर है तो एक लोयर है माता तो पिता दोनों ही डॉक्टर तो लोयर माता तो पिता दे विच्चों पिता है शायद माता स्वर्गवास हो गए है तो पिता उन्होंने पंजाबी ने माता शायद तमिलनाडु तो ने उस तो बाद मिनिस्टर ऑफ हेल्थ जिहड़े ने कैरोलिन बेनेट बनाए ने ते बड़ी डिफरेंट परसनैलिटी ने जिहड़े मिनिस्टर ऑफ एग्रीकल्चर एंड एग्री फूड मैरी क्लॉड बिबो वो सेम उत्थे ही बिल ब्लेयर ते जिहड़ा प्रेजिडेंट क्वीन्स प्रिवी कौंसल फॉर कैनेडा मिनिस्टर ऑफ एमरजेंसी प्रिपेयरनेस ते मने उस तो बाद वड्डियां जिहड़ियां फ्रांसुआ फिलीप शैंपेन जिहड़ा मिनिस्टर ऑफ इनोवेशन साइंस बनाया मिनिस्टर ऑफ हेल्थ बनाए ने जीन वी डोकलस ते मोना फॉर्चिए जिहड़े प्रेजिडेंट ऑफ ट्रेजरी बोर्ड ने सीन फ्रेजर मिनिस्टर ऑफ इमीग्रेशन ने कमल खहरा उन्होंने जिहड़े दो बारे 15 ते 19 दोने बार बने पहली बारे उन्होंने पार्लीमेंटरी सैक्रेटरी पार्लीमेंटेरी जिहड़ी सैक्रेटरी बनाया गया तो इस बार मिनिस्टर ऑफ सीनियर ते जिहड़े 20-20 सालां दे 4-4 बार 5-5 बार जित्ते हुए MP ने बहुत होने ने उन्हां दी लाइन नहीं लगी सो उत्थे जद सही पैंदी है सही उहदी पैंदी है जिहदे नाल जिहड़ा वड्डी सिफारश है इस तरह ही हुंदा काम सो बाकी पेटी हैडू जिहड़े मिनिस्टर ऑफ इंडिजनस सर्विस ला दिते ने मार्क हॉलैंड नवें 7 चेहरे ने 7 दे विचों 5 इस्त्रियां ने ते 2 मर्द ने। ए सी जी अज दा प्रोग्राम कल नूं मुड़दे आ कल नूं अपनी खास गल्लबात जिहड़ी बुधवार दी हुंदी है जिंदगी दा रंग ते कल नूं इक नवां अगली उस दी कड़ी तुहाडे सामने होएगी। रब रखा।